शेरे पंजाब 600 AM ते निघा हार्दिक स्वागत है। मैं तुहाडा मेजबान हरजीत सिंह गिल, हरजीत सिंह गिल शो लैके तुहाडी सेवा दे विच हाजिर हैं। 9:11 होए है ते 11 जनवरी है वरा 2021 दा। 29 पो नानक शे संमत 552 निघा हार्दिक स्वागत है जी। हरजीत सिंह गिल शो दे विच अज पहलां तां बहिंदे ही कुंडली तो नवकिरण सिंह पत्ती संघू ते कुंडली बॉर्डर तो गलबात करनगे की हो रहा है, सुप्रीम कोर्ट की कह रही है। उधर पंजाब दे विच ताज रिजोर्ट्स वाले कंपनी के मालक जिहड़े ऑर्बिट के भी मालक ने, उन्होंने भागू पिंड दे कोल 7 कनाला जगह जिहड़ी दित्ती वालमार्ट नूं, उहदा किराया 7.25 करोड़ आउंदा है साल का, 7 कनाल का 2.25 लाख दिहाड़ी का बोझ पैंदा है। ये ने बड़े हाकम कहिंदे तुसीं सानूं रोकियो ना, ते तुसीं जिन्ना चूंडी जाना चूंडी चलो। हुण गां 6-7 उह जे वालमार्ट होर खुलणे ने जिहदे लई कैप्टन सरकार जगह लभ रही है, ये अपनी लभ लैणगे, इहनां दी अपनी कंपनी बण जू, 2 लाख इह कमाउण लग जाणगे। पर हुण पंजाब उह नहीं रिहा, इहनां नूं कमाउण वालिआं नूं औखा हो जाणा, किरतियां दा पंजाब बणू हुण किरतियां दा। मैं तां इहनां किरतियां दे नाल मिसल ला के देस पंजाब दे नाल नाल ला के कोई सेवा वाली इह जी जगह, सेवा वाली कोई इहो जी संस्था बड़े जिहड़ी किरती देस पंजाब दा नौ होवे ते सेवा होवे उहदे विच, वध तो वध मिसल भी ला लो नाल, सियाणे इस ते गौर करियो। दूसरे हिस्से दे विच इंसाफ आ जिहड़ा, जदों एक जगह नहीं मिलदा तां तुसीं जिहड़े घरां च आपां सारे बैठे आ, ये ना सोचियो कदे साडी वारी च इंसाफ मिल जाणा। साल हो गया स्नेहपाल सिंह रंधावा येलो कैब अपने कैब का ड्राइवर सवेरे 3 बजे रनफ्री उत्ते फस्ट एवन्यू नूं टप रहा था, कार टू गो रेंटे कार, दो सीटां वाली एक आयरलैंड दे बंदे ने लिया के मुंडे दे विच गड्डी मारी, पिछे वैनकूवर पुलिस डिपार्टमेंट परस्यू कर रही सी। बंदा कित्थे है ते परिवार नूं की मिलिया, एक साल हो गया कोई नहीं पुछ रहा। वैनकूवर पुलिस डिपार्टमेंट दूजे ड्राइवर का नाम ही नहीं लै रही जिहड़ी आयरलैंड नूं चाढ़ता, ते भाईचारे लई ये मिहण है कि इस साल गुजर जाण तो बाद असीं सारे चुप करे बैठे हाँ। स्नेहपाल सिंह रंधावा का केस की है, इस दे बारे दूसरे हिस्से 10 तो 11 बजे तक तुहाडे नाल सांझ पवेगी। सरदार रंधावा पंजाब तो मीमसे पिंड तो गलबात करनगे, अमरगढ़ के नाल मीमसा है, ते उस तो बाद पिता की रिटायरमेंट लाइफ जिहड़ी किन्नी औखी गुजर रही है, जवान पुत ने जिन्हें 18 जनवरी नूं घर लैणा सी, ब्याह करवाउणा सी, सारा कुछ ही बर्बाद हो गया। ते नाल ही स्नेहपाल दे वड्डे भाई साहब नूं आस्ट्रेलिया तो ब्रिस्बन तो उन्हां नाल गलबात करांगे। दिन आउणा 15 जनवरी दा जिद्दन हक सच ते पहरा दे के एक मझैल सरदार ने शहीदी दित्ती सी इत्थे 15 जनवरी नूं, भाई साहब भाई मेवा सिंह लोपों के, जे उह भी साडे वांगू सोचदे उन्हां नूं कुछ देण दी लोड़ नहीं सी, ना शहीदी, अज तीजी पीढ़ी मौजां करदी, पैसा धेला सारा कुछ होना सी, पर भाईचारा अपनियां जिम्मेवारियां तो भज रहा है, क्योंकि खड़े दा खालसा जिहड़ा गया गया, हफ्ते तो बाद भुल जाने असीं, कौमां इस तरह नहीं जीउंदियां। शेरे पंजाब radio.ca ते सीधा प्रसारण चल रहा है, जे हले तक ऐप साडा हले तक आउंदा पर ऐप खुणो तुसीं प्रोग्राम नहीं सुन रहे, दूर तां एक सिंपल रेडियो ऐप है उहनूं लोड डाउनलोड कर लिओ, जां साडे वाला ऐप आ गया फिर तुसीं उहदे ते सुन लिओ, क्योंकि ये ना हो भी ऐप खुणो तुसी सुन ना सको। दूर जिहड़े ट्रकर ने वो कहिंदे सानू वैबसाइट ते जाना बहुत औखा है, सो आह एक बटन नप्पे ते ड्राइविंग करदे किथे वैबसाइटा उहनां ते गो जिहड़ा जिहड़ा लाइव वाला बचन बटन दबना है। पर जे घरे हो तां बजुर्गां दूर हो 200 किलोमीटर के घेरे तो तां बजुर्गां नूं ला दिया करो, कंप्यूटर सारा दिन सुनन, वो बैठन उठन ते उहनां दा दिन वधिया लंघे। तो 604-204-0600 ऑन एयर नंबर है, 604-242-2890 ये नंबर है, जब तुम ऑन एयर गलबात करनी है मेरे नाल वट्सएप का नंबर 604-729-1224 है, 6047291224। जो रेत च रच गए ने हड्डां दे टुकड़े, जो बन गए बरोले गुलाबी, जे मुखड़े हो नवें आकारां च ढलदे ही रहने, ये चक्कर अनोखे तो चलते ही रहने। मैं गद्दियां ते बिस्तर पोशाकां तो पुछया, मैं हीरां तो पुछया, मैं चाकां तो पुछया, वह कहें दे के बूटे तां
ਫਲਦੇ ਹੀ ਰਹਿਣੇ ਇਹ ਚੱਕਰ ਅਨੋਖੇ ਤਾਂ ਚੱਲਦੇ ਹੀ ਰਹਿਣੇ ਇਹ ਗੁੰਦੀਆਂ ਜੋ ਗੁੱਤਾਂ ਇਹ ਲਮਕਣ ਪਰਾਂਦੇ ਇਹ ਕਿੱਥੋਂ ਸੀ ਆਏ ਅਤੇ ਕਿੱਧਰ ਨੂੰ ਜਾਂਦੇ ਇਹ ਮੌਸਮ ਨੇ ਮੌਸਮ ਤਾਂ ਟਲਦੇ ਹੀ ਰਹਿਣੇ ਇਹ ਚੱਕਰ ਅਨੋਖੇ ਤਾਂ ਚੱਲਦੇ ਹੀ ਰਹਿਣੇ ਮੈਂ ਲਾਈ ਜਵਾਨੀ ਜਿਨ੍ਹਾਂ ਦੇ ਮੈਂ ਲੇਖੇ ਉਹ ਚਾਦਰ ਦੇ ਤੋਤੇ ਉਡਾ ਕੇ ਨਹੀਂ ਵੇਖੇ ਸੰਦੂਕਾਂ 'ਚ ਪਏ ਐਵੇਂ ਗਲਦੇ ਹੀ ਰਹਿਣੇ ਸੂਟ ਪਾ ਲਿਆ ਕਰੋ ਜਿਹੜੇ ਟੰਗੇ ਹੋਏ ਨੇ ਆਏ ਗਏ ਅਤੇ ਕਦੇ ਨਹੀਂ ਪਾਉਣਾ ਇਹ ਇੱਥੇ ਟੰਗੇ ਰਹਿ ਜਾਣੇ ਨੇ ਪੁਰਾਣਾ ਸਮਾਂ ਜਿਹੜਾ ਸੰਦੂਕਾਂ 'ਚ ਆਪਾਂ ਚਾਦਰਾਂ ਦਾ ਕਰਦੇ ਹਾਂ ਆਪਣੇ ਕੱਪੜੇ ਪਏ ਰਹਿ ਦਿੰਦੇ ਸੰਦੂਕਾਂ 'ਚ ਪਏ ਐਵੇਂ ਗਲਦੇ ਹੀ ਰਹਿਣੇ ਇਹ ਚੱਕਰ ਅਨੋਖੇ ਤਾਂ ਚੱਲਦੇ ਹੀ ਰਹਿਣੇ ਜਿਨ੍ਹਾਂ ਸਿਰ 'ਤੇ ਛੱਤ ਨਹੀਂ ਨਾ ਪੈਰਾਂ 'ਚ ਜੋੜੇ ਜੋ ਫਿਰ ਵੀ ਭਜਾਉਂਦੇ ਨੇ ਉਮਰਾਂ ਦੇ ਘੋੜੇ ਉਹ ਭੁੱਖਾਂ 'ਚ ਤੇਹਾਂ 'ਚ ਪਲਦੇ ਹੀ ਰਹਿਣੇ ਇਹ ਚੱਕਰ ਅਨੋਖੇ ਤਾਂ ਚੱਲਦੇ ਹੀ ਰਹਿਣੇ ਮੈਨੂੰ ਆ ਕੇ ਪੁੱਛਦੀ ਸੀ ਮਜ਼ਹਬ ਦੀ ਟੋਲੀ ਤੂੰ ਲਿਖਣਾ ਕਿਉਂ ਚਾਹੁੰਦਾ ਦਰਖਤਾਂ ਦੀ ਬੋਲੀ ਇਹ ਕਾਸ਼ੀ ਬਨਾਰਸ ਤਾਂ ਬਲਦੇ ਹੀ ਰਹਿਣੇ ਇਹ ਚੱਕਰ ਨੇ ਅਨੋਖੇ ਨੇ ਇਹ ਚੱਲਦੇ ਹੀ ਰਹਿਣੇ ਇਹ ਚੱਕਰ ਅਨੋਖੇ ਤਾਂ ਚੱਲਦੇ ਹੀ ਰਹਿਣੇ ਹਰਮਨਜੀਤ ਕੁਦਰਤ ਦੇ ਗੇੜ ਦੀ ਗੱਲ ਦੱਸਦਾ ਅਤੇ ਕੰਵਰ ਗਰੇਵਾਲ ਕੁਦਰਤ ਏ ਕੁਦਰਤ ਕਰਦਾ ਧੰਨਵਾਦ ਜੀ ਸਾਰਿਆਂ ਦਾ ਹੈਪੀ ਮੰਡੇ ਹਫ਼ਤੇ ਦੀ ਸ਼ੁਰੂਆਤ ਹੈ ਜਿੱਥੇ ਵੀ ਬੈਠੇ ਹੋ ਹਾਰਦਿਕ ਧੰਨਵਾਦ ਅਤੇ ਨਿੱਘੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਅਤੇ ਨਵਕਿਰਨ ਸਿੰਘ ਪੱਤੀ ਕੁੰਡਲੀ ਬਾਰਡਰ ਤੋਂ ਇੱਕ ਦਿਨ ਭੁਲਿੰਦਰ ਪਾਲ ਕਹਿੰਦਾ ਗਿੱਲ ਕਹਿੰਦਾ ਇੱਥੇ ਨਹੀਂ ਗੱਲ ਬਣਦੀ ਪਿੰਡ ਬੈਠੇ ਦੀ ਨਹੀਂ ਗੱਲ ਬਣਦੀ ਸਾਨੂੰ ਤਾਂ ਬਾਰਡਰ ਤੋਂ ਗੱਲ ਕਰੇ ਨਵਕਿਰਨ ਸਿੰਘ ਪੱਤੀ ਕੁੰਡਲੀ ਬਾਰਡਰ ਤੋਂ ਮੇਰੇ ਨਾਲ ਨੇ ਪੱਤੀ ਸਾਹਿਬ ਸਵਾਗਤ ਸਤਿ ਸ਼੍ਰੀ ਅਕਾਲ ਸ਼ੁਕਰੀਆ ਗਿੱਲ ਸਾਹਿਬ ਸਭ ਤੋਂ ਪਹਿਲਾਂ ਤੁਹਾਨੂੰ ਤੇ ਰੇਡੀਓ ਸ਼ੇਰੇ ਪੰਜਾਬ ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਆਸ ਉਮੀਦ ਕਰਦਾ ਸਾਰੇ ਖੁਸ਼ੀਆਂ 'ਚ ਹੋਣਗੇ ਜੀ ਗਿੱਲ ਸਾਹਿਬ ਚਿਰਾਂ ਬਾਅਦ ਸਿੰਘੂ ਬਾਰਡਰ ਕਹਿ ਲਈਏ ਚਿਰਾਂ ਬਾਅਦ ਜਾਂ ਬੰਦਾ ਮਿਲਦਾ ਅਗਲਾ ਕਹਿੰਦਾ ਦੇ ਖਬਰ ਦੌਲਤਖਾਨਿਆਂ ਦੀ ਹੁਣ ਆਪਣੇ ਦੌਲਤਖਾਨੇ ਦੋ ਨੇ ਇੱਕ ਪਿੰਡ ਪੱਤੀ ਤੇ ਇੱਕ ਕੁੰਡਲੀ ਬਾਰਡਰ ਤੇ ਦੋਨਾਂ ਦੀ ਖਬਰ ਦੋ ਕਿਵੇਂ ਆ ਭਾਈਚਾਰਾ ਜੀ ਗੱਲ ਸਾਹਿਬ ਦੋਨੇ ਥਾਂ ਬਹੁਤ ਵਧੀਆ ਮਾਹੌਲ ਆ ਜੀ ਔਰ ਇੱਥੇ ਮੈਂ ਅੱਜ ਆਇਆਂਗਾ ਇੱਥੇ ਬਹੁਤ ਸੋਹਣਾ ਮਾਹੌਲ ਹੈਗਾ ਔਰ ਕਾਫੀ ਜ਼ਿਆਦਾ ਲਹਿਰਾਂ ਬਹਿਰਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ ਔਰ ਸਵੇਰ ਤੋਂ ਹੀ ਮੈਂ ਦੇਖ ਰਿਹਾ ਮੈਂ ਸਵੇਰੇ ਬਹੁਤ ਅਰਲੀ ਮਾਰਨਿੰਗ ਆ ਗਿਆ ਸੀਗਾ ਸਵੇਰ ਤੋਂ ਹੀ ਗੱਲ ਸਾਹਿਬ ਇੱਥੇ ਲੋਹੜੀ ਦਾ ਮਾਹੌਲ ਹੈਗਾ ਜਿਹੜਾ ਉਹ ਬਣਿਆ ਹੋਇਆ ਹੈਗਾ ਔਰ ਚਾਰੇ ਬੰਨੇ ਜਿਹੜਾ ਲੋਕ ਨੇ ਉਹ ਸਾਫ਼ ਸਫਾਈਆਂ ਵੀ ਕਰ ਰਹੇ ਨੇ 26 ਜਨਵਰੀ ਦੀ ਤਿਆਰੀ ਵੀ ਜਿਹੜੀ ਉਹ ਹੋ ਰਹੀ ਹੈ ਤੇ ਇਸ ਤੋਂ ਇਲਾਵਾ ਕਿਸਾਨਾਂ ਦੇ ਵਿੱਚ ਜੋਸ਼ ਹੌਸਲਾ ਬਹੁਤ ਜ਼ਿਆਦਾ ਹੈ ਪਿੰਡਾਂ ਦੇ ਵਿੱਚੋਂ ਕਾਫਲੇ ਆਉਣੇ ਸ਼ੁਰੂ ਹੋ ਰਹੇ ਨੇ ਔਰ ਲੋਕ ਨੇ ਜਿਹੜੇ ਉਹ ਇੰਨੇ ਜ਼ਿਆਦਾ ਹੌਸਲੇ ਦੇ ਵਿੱਚ ਨੇ ਗੱਲ ਸਾਹਿਬ ਕਿ ਉਹਨਾਂ ਨੂੰ ਲੱਗਦਾ ਹੈਗਾ ਕਿ ਜਾਂ ਤਾਂ ਇਹ ਖੇਤੀ ਕਾਨੂੰਨ ਅਸੀਂ ਵਾਪਸ ਕਰਵਾਵਾਂਗੇ ਨਹੀਂ ਫਿਰ ਲੋਹੜੀਆਂ ਦੀਵਾਲੀਆਂ ਵਿਸਾਖੀਆਂ ਇੱਥੇ ਲੰਘਾਵਾਂਗੇ ਔਰ ਦਿੱਲੀ ਕਣੀ ਨੂੰ 26 ਜਨਵਰੀ ਨੂੰ ਹੋਰ ਹੋਣ ਦੀ ਤਿਆਰੀ ਆ ਕਹਿੰਦੇ ਵੀ 5-7 ਇੱਥੇ ਜਿਹੜਾ ਕਿਲੋਮੀਟਰ ਦਾ ਏਰੀਆ ਹੈਗਾ ਇਹ ਹੁਣ ਪ੍ਰਦੂਸ਼ਿਤ ਵੀ ਹੋ ਗਿਆ ਹੈਗਾ ਔਰ ਹੁਣ ਆਪਾਂ ਇੱਥੋਂ ਫਿਰ ਚੱਲੇ ਆ 26 ਜਨਵਰੀ ਨੂੰ ਗਾਹਾਂ ਨੂੰ ਹੋਈਏ ਸੋ ਇਹ ਵੀ ਪੂਰੀ ਤਿਆਰੀ ਆ ਜਿਹੜੀ ਉਹ ਚੱਲ ਰਹੀ ਹੈਗੀ ਅੱਜ ਸਟੇਜ ਦੇ ਉੱਤੇ ਕਾਫੀ ਸਮਾਂ ਜਿਹੜਾ ਕਮਰ ਗਰੇਵਾਲ ਹੋਰਾਂ ਨੇ ਹਰਸ ਚੀਮਾ ਹੋਰਾਂ ਨੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਜਿਹੜੇ ਇਹਨਾਂ ਦੇ ਨਾਲ ਆਏ ਹੋਏ ਗਾਇਕ ਸੀਗੇ ਉਹਨਾਂ ਨੇ ਵੀ ਗੁਜ਼ਾਰਿਆ ਔਰ ਕਮਰ ਗਰੇਵਾਲ ਨੇ ਗੀਤ ਵੀ ਸੁਣਾਏ ਔਰ ਕਮਰ ਗਰੇਵਾਲ ਨੇ ਉੱਥੇ ਕਿਹਾ ਵੀ 26 ਜਨਵਰੀ ਨੂੰ ਆਪਾਂ ਚੱਲਣਾ ਜ਼ਰੂਰ ਹੈ ਔਰ ਤਿਆਰੀਆਂ ਜਿਹੜੀਆਂ ਉਹ ਜੁੱਟ ਜਾਓ ਕਿਸਾਨ ਆਗੂਆਂ ਦਾ ਵੀ ਇਹੀ ਕਹਿਣਾ ਗਾ ਕਿ 26 ਜਨਵਰੀ ਦੀ ਤਿਆਰੀ ਆ ਜਿਹੜੀ ਉਹ ਜੁੱਟ ਜਾਓ ਲੋਹੜੀ ਮਨਾਉਣ ਤੋਂ ਬਾਅਦ ਆਪਾਂ ਸਾਰਾ ਮਤਲਬ ਲਾਮ ਲਸ਼ਕਰ ਲੈ ਕੇ ਉੱਧਰ ਨੂੰ ਚੜ੍ਹਾਈ ਕਰਨੀ ਹੈ ਜੀ ਅੱਛਾ ਸੁਪਰੀਮ ਕੋਰਟ ਨੇ ਦਖਲ ਦਿੱਤਾ ਹੈ ਅਤੇ ਉਹਦੀ ਗੱਲਬਾਤ ਚੱਲਦੀ ਹੈ ਅਤੇ ਸੁਪਰੀਮ ਕੋਰਟ ਵਾਲੀ ਇਸ ਨਾਲ ਗੱਲਬਾਤ ਕਰਨ ਲਈ ਕੋਈ ਆਪਣੀ ਇੱਕ ਗਰੁੱਪ ਵੀ ਬਣਿਆ ਜਿਨ੍ਹਾਂ ਨੇ ਗੱਲ ਕਰਨੀ ਹੈ ਕਹਿੰਦੇ ਸ਼ਾਇਦ ਫੂਲਕਾ ਵੀ ਉਹਨਾਂ ਦੇ ਵਿੱਚੋਂ ਨੇ ਇਹਦੇ ਬਾਰੇ ਸਮਝਾਓ ਹੁਣ ਇਹ ਪੈਂਤੜਾ ਕੀ ਹੈ ਜੀ ਗੱਲ ਸਾਹਿਬ ਦੇਖੋ ਗੱਲ ਇਹ ਹੈਗੀ ਕਿਸਾਨ ਜਥੇਬੰਦੀਆਂ ਦਾ ਸਾਫ਼ ਤੇ ਸਪਸ਼ਟ ਸਟੈਂਡ ਆ ਵੀ ਅਸੀਂ ਸੁਪਰੀਮ ਕੋਰਟ ਦਾ ਰੁੱਖ ਆ ਜਿਹੜਾ ਉਹ ਨਹੀਂ ਕਰਾਂਗੇ ਔਰ ਕਿਸਾਨ ਜਥੇਬੰਦੀਆਂ ਨੇ ਅੱਜ ਬਕਾਇਦਾ ਐਲਾਨ ਕਰ ਦਿੱਤਾ ਦੋ ਗੱਲਾਂ ਦੇ ਉੱਤੇ ਕਿਉਂਕਿ ਕੱਲ ਨੂੰ ਆਸ ਉਮੀਦ ਆ ਕਿ ਸੁਪਰੀਮ ਕੋਰਟ ਕੋਈ ਫੈਸਲਾ ਦੇਣ ਜਾ ਰਹੀ ਆ ਗੱਲ ਸਾਹਿਬ ਇੱਕ ਮੈਂ ਤੁਹਾਨੂੰ ਇਹ ਵੀ ਦੱਸਾਂ ਵੀ ਹੁਣ ਤੋਂ ਤਕਰੀਬਨ ਅੱਧਾ ਘੰਟਾ ਪਹਿਲਾਂ ਦੇਖੋ ਰਾਤ ਹੋਈ ਹੋਈ ਹੈ ਅਦਾਲਤ ਚਲੀ ਗਈ ਸਰਕਾਰ ਹੁਣ ਰਾਤ ਨੂੰ ਵੀ ਨੀ ਟਿੱਕੀ ਵੀ ਕੱਲ ਨੂੰ ਸੁਪਰੀਮ ਕੋਰਟ ਕਿਤੇ ਤੂੰ ਪਹਿਲਾਂ ਫੈਸਲਾ ਨਾ ਦੇ ਦੇ ਹਲਫਨਾਮਾ ਦਾਇਰ ਕਰਕੇ ਆਏ ਆ ਅਜੇ ਅੱਧਾ ਪੌਣਾ ਘੰਟਾ ਹੀ ਹੋਇਆ ਹਲਫਨਾਮਾ ਦਾਇਰ ਕਰਕੇ ਆਇਆ ਨੂੰ ਸੁਣਵਾਈ ਹੋ ਗਈ ਸੀ ਅੱਜ ਦੇ ਦਿਨ ਦੀ ਮੁਕੰਮਲ ਹੋਣ ਤੋਂ ਬਾਅਦ ਉਦੋਂ ਬਾਅਦ ਜਾਬੜੇ ਸੋ ਇਹਦੀ ਆਪਾਂ ਅੱਗੇ ਚੱਲ ਕੇ ਗੱਲ ਕਰਦੇ ਹਾਂ ਕਿਸਾਨ ਜਥੇਬੰਦੀਆਂ ਦਾ ਗੱਲ ਸਾਹਿਬ ਸਾਫ਼ ਤੇ ਸਪਸ਼ਟ ਸਟੈਂਡ ਹੈ ਕਿ ਅਸੀਂ ਅਦਾਲਤ ਦਾ ਰੁੱਖ ਨਹੀਂ ਕਰਾਂਗੇ ਅਸੀਂ ਅਦਾਲਤ ਦੀ ਬਜਾਏ ਸਾਡੇ ਚੁਣੇ ਹੋਏ ਲੀਡਰਾਂ ਨਾਲ ਗੱਲਬਾਤ ਕਰਾਂਗੇ ਅਗਲੀ ਗੱਲ ਕਿਸਾਨ ਆਗੂਆਂ ਨੇ ਇਹ ਵੀ ਸਪਸ਼ਟ ਕਰ ਦਿੱਤਾ ਕਿ ਜੇ ਸੁਪਰੀਮ ਕੋਰਟ ਕਿਸੇ ਕਮੇਟੀ ਦਾ ਗਠਨ ਕਰਦੀ ਹੈ ਤਾਂ ਅਸੀਂ ਉਸ ਕਮੇਟੀ ਦਾ ਹਿੱਸਾ ਸਿੱਧੇ ਤੌਰ ਤੇ ਨਹੀਂ ਬਣਾਂਗੇ ਔਰ ਜਿਹੜੀ ਵਕੀਲਾਂ ਦੀ 4 ਮੈਂਬਰੀ ਟੀਮ ਬਣਾਈ ਹੈ ਉਹ ਟੀਮ ਸਲਾਹ ਮਸ਼ਵਰਾ ਕਰਨ ਦੇ ਲਈ ਬਣਾਈ ਹੈਗੀ ਕਿ ਸੁਪਰੀਮ ਕੋਰਟ ਨੇ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਕਿਸਾਨਾਂ ਨੂੰ
अपील की सी और उस मसले के सलाह मशवरा करने लिए चार मैंबर की टीम ने और उसकी अगवाई है जी बहुत सीनियर वकील ने बार एसोसीएशन के प्रधान ने दवेंद्र दवे वो कर रहे हैं सैकंड प्रशांत भूषण ने तीसरे जेड़े एडवोकेट फूलका ने ते चौथे गंजालवे जेड़े चौथे वकील ने वो ने चार मैंबर की टीम है और अज ये टीम है जी सुप्रीम कोर्ट भी गई सी क्योंकि सुप्रीम कोर्ट के किसानों ने नहीं कुछ पटीशन ने जिहड़ियां इधरों उधरों पईआं होईआं सी कुछ पटीशन तो किसानों के पक्ष च पईआं होईआं सी स्टूडेंटा ने पाई सिख पंजाब यूनिवर्सिटी चंडीगढ़ दे ने कुछ पटीशन ने जिहड़ियां आम लोगों ने पाईआं होईआं सी किसी पटीशन दे विच किस रूप ते किसे ते सो सारीआं इकट्ठीआं करके सुनवाई हो रही सी उत्थे इह वकील गए और उत्थे मेनली जिहड़ी गल्लबात आ ਉਹ ਦਵਿੰਦਰ ਦਵੇ ਜਿਹੜੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਸੁਪਰੀਮ ਕੋਰਟ ਦੇ ਉਹਨਾਂ ਨੇ ਰੱਖੀ ਔਰ ਉਹਨਾਂ ਨੇ ਉੱਥੇ ਕੁਝ ਗੱਲਾਂ ਨੇ ਜਿਹੜੀਆਂ ਗਿੱਲ ਸਾਹਿਬ ਉਹ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਦੇ ਵੱਲੋਂ ਰੱਖੀਆਂ ਗਈਆਂ ਗੱਲ ਤਾਂ ਇਹ ਰੱਖੀ ਗਈ ਵੀ ਵੈਨਕੂਵਰ ਬੇਸਡ ਜਿਹੜੀਆਂ ਕੁਛ ਸੰਸਥਾਵਾਂ ਨੂੰ 10,000 ਰੁਪਇਆ ਦੇ ਕੇ ਕਿਸਾਨਾਂ ਨੂੰ ਭੇਜ ਰਹੀਆਂ ਨੇ ਇੱਥੇ ਇਹ ਗੱਲ ਦਾ ਵੀ ਜ਼ਿਕਰ ਹੋਇਆ ਉੱਥੇ ਇਸ ਤੋਂ ਇਲਾਵਾ ਉੱਥੇ ਇਹ ਵੀ ਗੱਲ ਸਾਹਿਬ ਜ਼ਿਕਰ ਹੋਇਆ ਕਿ ਉੱਥੇ ਜਿਹੜਾ ਕਿਸਾਨ ਐਜੀਟੇਸ਼ਨ ਦੇ ਵਿੱਚ 26 ਜਨਵਰੀ ਨੂੰ ਜਿਹੜਾ ਉਹ ਤਿਆਰੀ ਹੋ ਰਹੀ ਹੈ और दविंदर दवे होर ने साफ तो स्पष्ट किया कि बहुत शांति दे नाल बैठे ने और शांति दे नाल अपना प्रोटेस्ट कर रहे ने और प्रोटेस्ट दे विच किसे भी तरह की हुण तक कोई भी जिही घटना नहीं हुई जिहड़ी घटना नूं असीं इह कहीए कि किसान जान बुझ के कर रहे ने और जिहड़ियां दिल्ली दीआं सड़कां रोकियां होईआं किसानां ने रोकियां होईआं उह तां दिल्ली जाणा चाहुंदे ने वो रोकिया हुई ने पुलिस ने और किसान तां जिथे उन्होंने रोक लिया उत्थे बैठ गए वो पुलिस रोक के बैठी आ तां इह सारी डिस्कशन आ जिहड़ी होई आ और गिल साहब जे दा निचोड़ कढ़ीए तां इह आ कि सुप्रीम कोर्ट सोच रही आ कि इन्हां कानूनां ते स्टे कर दित्ती जावे तां कल नूं फैसला आ सकदा लेकिन उस तो पहला ही फैसले तो पहला किसान जथेबंदियां ने अज बकायदा इह गल कह दित्ती आ कि स्टे मसले दा हल नहीं स्टे दा मतलब आ कुछ समय तक रोक देना असीं कुछ समय तक कानून नहीं रोकना चाहुंदे असीं कानून आ जिहड़े उह बिल्कुल खत्म करवाउणा चाहुंदे आ अगली गल इह आ कि किसानां ने इह वी कहता वी असीं इत्थों उदों ही उठांगे ਜਦੋਂ ਖੇਤੀ ਕਾਨੂੰਨ ਰੱਦ ਕੀਤੇ ਜਾਣਗੇ ਤਾਂ ਸਟੇ ਦਾ ਜਿਹੜਾ ਮਤਲਬ ਹੈਗਾ ਉਹ ਨਹੀਂ ਹੋਣਾ ਚਾਹੀਦਾ ਦੂਸਰੀ ਗੱਲ ਇਹਦੇ 'ਚ ਕੁਛ ਸਵਾਲ ਉੱਠੇ ਸੀਗੇ ਸਰਕਾਰ ਦੀ ਭੂਮਿਕਾ ਦੇ ਉੱਤੇ ਕਾਨੂੰਨ ਲਿਆਉਣ ਦੇ ਉੱਤੇ ਉਹਦਾ ਹੁਣ ਅੱਜ ਰਾਤ ਨੂੰ ਜਿਹੜਾ ਇਹ ਸੁਪਰੀਮ ਕੋਰਟ ਦਾ ਰੁੱਖ ਸਰਕਾਰ ਨੇ ਕੀਤਾ ਉੱਥੇ ਇੱਕ ਹਲਫਨਾਮਾ ਦਾਇਰ ਕੀਤਾ ਜਿਹਦੇ 'ਚ ਉਹਨਾਂ ਨੇ 2-3 ਪੁਆਇੰਟ ਜਿਹੜੇ ਉਹ ਛੂਹੇ ਨੇ ਇੱਕ ਪੁਆਇੰਟ ਵਿੱਚ ਗਿੱਲ ਸਾਹਿਬ ਇਹ ਛੂਹਿਆਗਾ ਕਿ ਸਰਕਾਰ ਨੇ ਇਹ ਰੱਖਿਆ ਗਾ ਕਿ ਅਸੀਂ ਇਹ ਜਿਹੜੇ ਕਾਨੂੰਨ ਲਿਆਉਂਦੇ ਨੇ ਬਹੁਤ ਸੋਚ ਸਮਝ ਕੇ ਲਿਆਉਂਦੇ ਨੇ 2 ਦਹਾਕਿਆਂ ਦੀ ਤਿਆਰੀ ਤੇ ਸੀਗੀ ਔਰ ਅਸੀਂ ਜਿਹੜਾ ਲੈ ਕੇ ਆਏ ਹਾਂ ਉਹ ਬਾਏ ਲਾਅ ਲੈ ਕੇ ਆਏ ਹਾਂ ਔਰ ਇਹ 'ਚ ਪਹਿਲਾਂ ਰਾਇ ਲਈ ਗਈ ਜਾਣਕਾਰੀ ਲਈ ਗਈ ਫਿਰ ਲੈ ਕੇ ਆਏ ਇਸ ਤਰ੍ਹਾਂ ਦਾ ਹਲਫਨਾਮਾ ਹੈਗਾ ਜਿਹੜਾ ਉਹ ਦਾਇਰ ਕਰਕੇ ਆਉਂਦਾ ਇਹਦਾ ਕੀ ਮਤਲਬ ਕਿਉਂ ਇੰਨੀ ਕਾਹਲੀ ਦੇ ਵਿੱਚ ਹਲਫਨਾਮਾ ਦਿੱਤਾ ਗਿਆ ਕੱਲ੍ਹ ਨੂੰ ਵੀ ਦਿਨ ਚੜ੍ਹਨਾ ਇਹ ਕੱਲ੍ਹ ਨੂੰ ਹੀ ਸੰਭਾਵਨਾ ਜਿਹੜੀ ਉਹ ਪ੍ਰਗਟ ਕੀਤੀ ਜਾ ਸਕਦੀ ਆ ਕੱਲ ਨੂੰ ਫਿਰ ਸੁਣਵਾਈ ਜਾਰੀ ਰਹੂ ਆਸਮੀ ਦਾ ਕਿ ਕੱਲ ਨੂੰ ਕੋਈ ਫੈਸਲਾ ਸੁਪਰੀਮ ਕੋਰਟ ਆ ਜਿਹੜੀ ਉਹ ਕਰ ਸਕਦੀ ਆ ਅੱਜ ਸੁਪਰੀਮ ਕੋਰਟ ਨੇ ਮੁੱਖ ਰੂਪ ਦੇ ਵਿੱਚ ਕੇਂਦਰ ਸਰਕਾਰ ਨੂੰ ਝਾੜ ਆ ਜਿਹੜੀ ਉਹ ਪਾਈ ਆ ਜੀ ਅੱਛਾ ਇਹ ਹੁਣ ਪੈਂਤੜੇ ਜਿਹੜੇ ਬਦਲਦੇ ਜਾਂਦੇ ਨੇ ਮੈਨੂੰ ਇਸ ਤੇ ਇਹ ਖੁਸ਼ੀ ਆ ਪਹਿਲੀ ਤਾਂ ਇੱਕ ਗੱਲ ਦਿਲ ਇਸ ਗੱਲ ਤੇ ਗਦਗਦ ਹੈ ਕਿ ਹਲੇ ਤੱਕ ਮੋਢਿਆਂ ਦੇ ਵਿੱਚ ਦੀ ਹਵਾ ਨਹੀਂ ਸਰਕੀ ਸਾਰੇ ਇਕੱਠੇ ਨੇ ਚਾਹੇ ਅੰਦਰਲੀ ਕੋਈ ਰੌਲਾ ਪਵੇ ਨਾ ਪਵੇ ਸਰਾ ਰਾਜੇਵਾਲ ਦੇ ਬਿਆਨ ਉਹਨਾਂ ਦੀ ਗੱਲਬਾਤ ਜਿਹੜੀ ਬੜੀ ਭਾਵਪੂਰਤ ਹੈ ਖੈਰ ਜ਼ਿੰਦਗੀ ਦੇ ਆਖਰੀ ਤੁਸੀਂ ਪੜਾਅ ਦੇ ਵਿੱਚੋਂ ਲੰਘ ਰਹੇ ਹੋ 75 ਤੋਂ 100 ਸਾਲ ਦੇ ਸਮੇਂ ਦੇ ਵਿੱਚ ਜ਼ਿੰਦਗੀ 'ਚ ਉਹਨਾਂ ਨੇ ਜਿੰਨਾ ਵੀ ਸੰਘਰਸ਼ ਕੀਤਾ ਕੋਈ ਵੀ ਧਾਰਨਾ ਰਹੀ ਹੁਣ ਤਕੜਾ ਲੀਡਰ ਬਣ ਕੇ ਉੱਭਰ ਰਹੇ ਨੇ ਇੱਕ ਤਾਂ ਇਹ ਖੁਸ਼ ਦੀ ਗੱਲ ਹੈ ਕਿਸਾਨ ਜਿਹੜਾ ਪੈਂਤੜਾ ਕਿਸਾਨਾਂ ਦਾ ਇਹ ਸੰਘਰਸ਼ ਦਾ ਸਰਕਾਰ ਦੇ ਬਰਾਬਰ ਜਾ ਰਿਹਾ ਅਤੇ ਕਿਤੇ ਕਿਤੇ ਮੈਨੂੰ ਜੋਗਿੰਦਰ ਯਾਦਵ ਵਰਗਿਆਂ ਦਾ ਉਹ ਡਰ ਆਉਂਦਾ ਭੈ ਆਉਂਦਾ ਕਿਉਂਕਿ ਜਦ ਦਾ ਉਹ ਰਾਜੀਵ ਦਾ ਚੇਲਾ ਬਣਿਆ ਅਤੇ ਉਹਦੇ ਬਾਅਦ ਆਮ ਆਦਮੀ ਪਾਰਟੀ 'ਤੇ ਉਹ ਤੁਰਿਆ ਫਿਰਦਾ ਅਤੇ ਇਹ ਬੰਦੇ ਸਾਲਸੀ ਨੇ ਇਹ ਬੰਦੇ ਸੰਘਰਸ਼ ਦੇ ਆਗੂ ਨੇ ਆਗੂ ਨਹੀਂ ਇਹ ਇਹ ਕੋਈ ਕੋਈ ਖਿਲਵਾੜ ਤਾਂ ਨਹੀਂ ਕਰ ਦੇਣਗੇ ਜਿਉਂ ਜਿਉਂ ਕੰਮ ਪੇਚੀਦਾ ਹੁੰਦਾ ਜਾਂਦਾ ਗੱਲ ਸਾਹਿਬ ਗੱਲ ਇਹ ਹੈ ਵੀ ਜੋਗਿੰਦਰ ਯਾਦਵ ਉਸ ਟੀਮ ਦੇ ਵਿੱਚ ਨਹੀਂ ਆ ਜਿਹੜੀ ਸਰਕਾਰ ਨਾਲ ਮੀਟਿੰਗ ਕਰਦੀ ਆ ਜੋਗਿੰਦਰ ਯਾਦਵ ਉਸ ਟੀਮ ਦੇ ਵਿੱਚ ਨਹੀਂ ਆ ਜਿਹੜੀ ਇਸ ਐਜੀਟੇਸ਼ਨ ਨੂੰ ਮੇਨਲੀ ਲੀਡ ਕਰਦੀ ਆ ਜ਼ਰੂਰ ਆ ਕਿ ਜਿਹੜੀਆਂ ਭਾਰਤ ਪੱਧਰ ਦੇ ਉੱਤੇ ਕਿਸਾਨ ਜਥੇਬੰਦੀਆਂ ਦਾ ਇੱਕ ਸਮੂਹ ਆ ਉਹਦੇ ਵਿੱਚੋਂ 7 ਮੈਂਬਰੀ ਕਮੇਟੀ ਚੁਣੀ ਹੋਈ ਆ ਉਹ 7 ਮੈਂਬਰੀ ਕਮੇਟੀ ਦਾ ਜੋਗਿੰਦਰ ਯਾਦਵ ਇੱਕ ਪਾਰਟ ਹੈਗਾ ਗਾ ਉਹਦੇ ਵਿੱਚ ਪੰਜਾਬ ਦੇ 3 ਆਗੂ ਨੇ ਡਾਕਟਰ ਦਰਸ਼ਨਪਾਲ ਡੱਲੇਵਾਲ ਤੇ ਬਲਵੀਰ ਸਿੰਘ ਰਾਜੇਵਾਲ ਉਹਦਾ ਇੱਕ ਪਾਰਟ ਜ਼ਰੂਰ ਹੈਗਾ 7 ਮੈਂਬਰੀ ਟੀਮ ਦਾ ਲੇਕਿਨ ਜਿਹੜੀ ਪੰਜਾਬ ਦੀ ਇਹ ਸਟੇਟ ਨਾਲ ਕੇਂਦਰ ਸਰਕਾਰ ਨਾਲ ਗੱਲਬਾਤ ਕਰਨ ਜਾਂਦੀ 40 ਮੈਂਬਰੀ ਕਮੇਟੀ ਆ ਉਹਦਾ ਪਾਰਟ ਨਹੀਂ ਹੈ ਪੰਜਾਬ ਦੀ 32 ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਉਹਦਾ ਪਾਰਟ ਨਹੀਂ ਆ ਜੋਗਿੰਦਰ ਯਾਦਵ ਕੋ ਖਦਸ਼ੇ ਤੁਹਾਡੇ ਗਿੱਲ ਸਾਹਿਬ ਬਿਲਕੁਲ
ਜਾਇਜ਼ ਨੇ, ਹੋ ਸਕਦੇ ਨੇ, ਪਰ ਉਹ ਇਸ ਪੋਜੀਸ਼ਨ ਦੇ ਵਿੱਚ ਨਹੀਂ ਹੈ ਕਿਸੇ ਕਿਸੇ ਥਾਂ ਵੀ। ਜੋਗਿੰਦਰ ਯਾਦਵ ਜੀ, ਅੱਛਾ ਹੁਣ ਜਿਹੜਾ ਅਗਲਾ ਮੈਨੂੰ ਇਹਦੇ ਵਿੱਚੋਂ ਨਾ ਜਿਹੜਾ ਝਲਕਦਾ ਵੀ ਦੇਸ਼ ਦੇ ਵਿੱਚ ਇਹ ਸਾਰੇ ਸੰਘਰਸ਼ ਫੈਲਣਾ ਚਾਹੀਦਾ। ਇੱਕ ਵਾਰ ਇਹ ਵੀ ਗੱਲ ਆਈ ਸੀ ਕਿ ਗਵਰਨਰ ਘੇਰਨੇ ਨੇ ਅਸੀਂ ਸਾਰੇ, ਪਰ ਹਰਿਆਣੇ ਦੇ ਵਿੱਚ ਜਿਹੜਾ ਕੁਛ ਹੋ ਰਿਹਾ, ਖੱਟਰ ਦਾ ਹੈਲੀਪੈਡ ਹੀ ਉਹਨਾਂ ਨੇ ਉਡਾ ਦਿੱਤਾ। ਉਹ ਜਿਹੜੇ ਜਿਸ ਤਰ੍ਹਾਂ ਤੇਜ਼ੀ ਦੇ ਵਿੱਚ ਨੇ, ਪੰਜਾਬ ਦੇ ਪਿੰਡਾਂ 'ਚ ਹਲੇ ਉੱਨੀ ਤੇਜ਼ੀ ਨਹੀਂ ਆਈ ਜਿੰਨੀ ਹਰਿਆਣੇ ਦੇ ਪਿੰਡਾਂ 'ਚ ਤੇਜ਼ੀ ਹੈ। ਇਹ ਦੱਸੋ ਵੀ ਇਹ ਹਰਿਆਣਾ ਅਤੇ ਪੰਜਾਬ ਦੇ ਪਿੰਡਾਂ 'ਚ ਵੀ ਕੋਈ ਗੱਲ ਚੱਲ ਰਹੀ ਹੈ? ਜਿਹੜੇ ਬਾਰਡਰ 'ਤੇ ਆ ਗਏ ਪਿੰਡਾਂ 'ਚ ਕੀ ਗੱਲ ਚੱਲਦੀ ਹੈ ਹੁਣ ਤੁਸੀਂ ਆਏ ਹੋ ਪਿੰਡੋਂ? ਜੀ ਗੱਲ ਸਾਹਿਬ, ਦੇਖੋ ਮੈਂ ਪੰਜਾਬ ਦੇ ਪਿੰਡਾਂ ਦੇ ਵਿੱਚ ਤਿਆਰੀ ਦੇਖੀ ਆ, ਤਿਆਰੀ ਬਹੁਤ ਆ। ਨੌਜਵਾਨਾਂ ਨੇ ਟਰੈਕਟਰ ਸ਼ਿੰਗਾਰ ਲਏ, ਔਰ ਇਹ ਗੱਲ ਹੋ ਗਈ ਵੀ ਜਿਹੜਾ ਜਿਵੇਂ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾਨ ਵਾਲੀ ਗੱਲ ਵੀ ਜਿਹੜਾ ਪੰਜਾਬ ਦੀ ਧਰਤੀ ਤੇ ਸਾਹ ਲੈਂਦਾ 26 ਜਨਵਰੀ ਨੂੰ ਪੰਜਾਬ 'ਚ ਨਾ ਰਹੇ। ਜਦੋਂ 26 ਨਵੰਬਰ ਦਾ ਗੱਲ ਸਾਹਿਬ ਨਜ਼ਾਰਾ ਵੱਜਿਆ ਸੀ ਨਾ, ਜਦੋਂ ਵੀਡੀਓ ਆਈਆਂ ਸੀ ਵੀ ਮੁੰਡੇ ਭੁੱਖ ਭਰ ਭਰ ਟੋਏ ਭਰੀ ਜਾਂਦੇ ਨੇ, ਜਦੋਂ ਵੀਡੀਓ ਆਈਆਂ ਸੀ ਵੀ ਟਰੈਕਟਰ ਡੱਕਰ ਡੱਕਰ ਜਿਹੜੇ ਬੈਰੀਗੇਟ ਤੋੜਦੇ ਨੇ, ਉਦੋਂ ਜਿਹੜੇ ਕੁਛ ਪੰਜਾਬ 'ਚ ਰਹਿ ਗਏ ਸੀ ਉਹ ਉਹਨਾਂ ਨੂੰ ਇੱਕ ਮਤਲਬ ਗਿਲਾ ਰਹਿ ਗਿਆ ਸੀ ਗੱਲ ਸਾਹਿਬ ਵੀ ਅਸੀਂ ਕਿਉਂ ਨੀ ਗਏ। ਉਹ ਕਿਤੇ ਨਾ ਕਿਤੇ ਮਤਲਬ ਇੱਕ ਜਿਹੜੀ ਉਹਨਾਂ ਨੂੰ, ਕਿਉਂਕਿ ਪ੍ਰਵਾਸੀ ਪੰਜਾਬੀਆਂ ਨੇ ਵੀ ਮਗਰੋਂ ਹੁਲਾਰਾ ਦਿੱਤਾ ਵੀ ਭਾਈ ਤੁਸੀਂ ਕਿਉਂ ਨਹੀਂ ਗਏ। ਔਰ ਹੁਣ ਉਹਨਾਂ ਨੂੰ ਗੱਲ ਸਾਹਿਬ ਇਹ ਲੱਗਦਾ ਵੀ ਜਿਹੜੀ ਉਦੋਂ ਰਹਿ ਗਏ ਸੀ ਚਾਹ ਨਾ ਹੁਣ ਲਾਹਾਂਗੇ, ਤਾਂ ਇਹ ਤਿਆਰੀ ਮਤਲਬ ਜਿਹੜੀ ਉਹ ਜਿਹੜੇ ਰਹਿ ਗਏ ਸੀ ਨੌਜਵਾਨ ਉਹਨਾਂ ਦੀ ਤਿਆਰੀ ਪੂਰੀ ਫੁੱਲ ਹੈ। ਔਰ ਲਗਭਗ 20-21 ਜਨਵਰੀ ਤੋਂ ਬਾਅਦ ਜਿਹੜੇ ਕਾਫਲੇ ਨੇ ਉਹ ਤੁਰਨੇ ਸ਼ੁਰੂ ਹੋਣਗੇ। ਔਰ ਇਹ ਪਤਾ ਸਭ ਨੂੰ ਕਿ ਜੇ 26 ਤੋਂ ਪਹਿਲਾਂ ਮਸਲਾ ਹੱਲ ਨਹੀਂ ਹੁੰਦਾ ਤਾਂ 23-24 ਤਰੀਕ ਤੱਕ ਜਾ ਕੇ ਸਰਕਾਰ ਆ ਜਿਹੜੀ ਬਹੁਤ ਸਖਤੀ ਦੇ ਵਿੱਚ ਆ ਜੂਗੀ। ਔਰ ਗਿੱਲ ਸਾਹਿਬ ਮੈਨੂੰ ਇਹ ਵੀ ਪਤਾ ਲੱਗਿਆ ਪੰਜਾਬ ਨਾਲੋਂ ਹਰਿਆਣੇ ਵਾਲੇ ਵੱਧ ਤਿਆਰੀ ਕਰੀ ਫਿਰਦੇ ਨੇ, ਕਿਉਂਕਿ ਹਰਿਆਣੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਮਨੋਹਰ ਲਾਲ ਖੱਟਰ ਜਿਹੜਾ CM ਹੈ ਮਤਲਬ ਮੁੱਖ ਮੰਤਰੀ ਹੋਵੇ, ਉਹਦਾ ਆਪਦੇ ਹਲਕੇ ਦੇ ਵਿੱਚ ਉਹਦੀ ਰੈਲੀ ਰੱਖੀ ਹੋਵੇ ਜਿੱਥੇ ਹੈਲੀਪੈਡ ਤੇ ਉਤਰਨਾ ਹੋਵੇ ਜਾ ਕੇ ਟੋਏ ਪੱਟਿਆ ਹੋਣ, ਔਰ ਉਸ ਤੋਂ ਬਾਅਦ ਸਿੱਧੇ ਸਟੇਜ ਤੇ ਗਏ, ਸਟੇਜ ਦੀ ਭੰਨ ਤੋੜ ਕੀਤੀ, ਔਰ ਉੱਥੇ ਉਹਨਾਂ ਨੇ ਮਤਲਬ ਪੁਲਿਸ ਨੇ ਅੱਥੂ ਗੈਸ ਦੇ ਗੋਲੇ ਸਿੱਟੇ, ਪਾਣੀ ਦੀਆਂ ਪਿਛਾੜਾਂ ਮਾਰੀਆਂ, ਪਰ ਜਕੇ ਨੀ, ਭੰਨ ਕੇ ਆਏ ਸਟੇਜ। ਉਸ ਤੋਂ ਬਾਅਦ ਜੋ ਗੁਰਨਾਮ ਸਿੰਘ ਚਡੂਨੀ ਨੂੰ BBC ਨੇ ਇੰਟਰਵਿਊ ਕੀਤੀ, BBC ਨੇ ਉਹਨੂੰ ਪੁੱਛਿਆ ਗੁਰਨਾਮ ਸਿੰਘ ਚਡੂਨੀ ਨੂੰ ਕਿ ਤੁਸੀਂ ਕੀ ਸਮਝਦੇ ਹੋ, ਉਹ ਕਹਿੰਦਾ ਮੈਂ ਕੋਈ ਗਲਤ ਨੀ ਸਮਝਦਾ, ਅਸੀਂ ਕਿਹਾ ਸੀ ਤੂੰ ਨਾ ਕਰ, ਕਹਿੰਦਾ ਹਟਿਆ ਨੀ, ਤੇ ਕਹਿੰਦਾ ਮੈਂ ਸਗੋਂ ਦੀ ਗੱਲ ਕਰ ਇੰਨੇ ਕੁ ਜ਼ਰੂਰ ਆ ਵੀ ਤੋੜਨੀ ਨੀ ਸੀ ਸਟੇਜ, ਜਿਹੜੀ ਸਟੇਜ ਤੋਂ ਕਹਿੰਦਾ ਖੱਟਰ ਨੇ ਸੰਬੋਧਨ ਕਰਨਾ ਸੀ ਉਹਨੂੰ ਬਿਨਾਂ ਤੋੜੇ ਉੱਥੋਂ ਸੰਬੋਧਨ ਕਰਨਾ ਸੀ ਆਗੂਆਂ ਨੇ। ਤਾਂ ਇੰਨੀ ਮਤਲਬ ਜਿਹੜੀ ਯੁਰਤ ਨਾਲ ਗੁਰਨਾਮ ਸਿੰਘ ਚਡੂਨੀ ਬੋਲ ਰਿਹਾ। ਔਰ ਜਿਹੜੀ ਇੱਥੇ ਮੈਨੂੰ ਆ ਕੇ ਪਤਾ ਲੱਗੀ ਉਹ ਨਵਦੀਪ ਮੁੰਡਾ ਜਿਹਦੇ ਨੇ ਵਾਟਰ ਕੈਨਨ ਬੰਦ ਕੀਤੀ ਸੀ, ਉਹ ਨਵਦੀਪ ਸਿੰਘ ਬੜਾ ਕਮਾਲ ਦਾ ਸੰਘਰਸ਼ ਦੇ ਵਿੱਚ ਉਭਰਿਆ, ਉਹਨੇ ਬੜੀ ਸੋਹਣੀ ਤਕਰੀਰ ਵੀ ਸਟੇਜ ਤੋਂ ਕੀਤੀ। ਔਰ ਗੁਰਨਾਮ ਸਿੰਘ ਚਡੂਨੀ ਨੇ ਬਕਾਇਦਾ ਤੌਰ ਤੇ ਤਾਂ ਕਹਿੰਦੇ ਅਸੀਂ ਤਾਂ 26 ਕਿਹੜੀ, ਅਸੀਂ ਤਾਂ 24 ਤਰੀਕ ਨੂੰ ਚਾਲੇ ਪਾਵਾਂਗੇ, 26 ਨੂੰ ਕਹਿੰਦੇ ਅਸੀਂ ਜਾ ਕੇ ਥੋੜ੍ਹੀ ਨਾ ਬਰੋਬਰ ਵਿੱਚ ਖੜ ਜਾਂਗੇ, ਜੇ 24 ਨੂੰ ਇੱਥੋਂ ਤੁਰਾਂਗੇ 30 ਕਿਲੋਮੀਟਰ ਦਾ ਵਕਫਾ ਹੈਗਾ, ਰਾਹ 'ਚ ਬੈਰੀਗੇਟ ਹੋਣਗੇ, ਫਿਰ 25-26 ਤੱਕ ਜਾ ਕੇ ਪਹੁੰਚਾਂਗੇ। ਤਾਂ ਇਹ ਤਾਂ ਮਤਲਬ ਪੂਰੀ ਤਿਆਰੀ ਦੇ ਵਿੱਚ ਹਰਿਆਣਾ ਗਾ ਜਿਹੜਾ ਨਜ਼ਰ ਆ ਰਿਹਾ, ਉਧਰ ਪੰਜਾਬ ਦੀ ਵੀ ਤਿਆਰੀ ਆ। ਸੋ ਦੇਖਦੇ ਹਾਂ, ਜਿਹੜਾ ਰਾਤ ਨੂੰ ਸਰਕਾਰ ਗਈ ਆ ਸੁਪਰੀਮ ਕੋਰਟ, ਇਹਦੇ ਤੋਂ ਲੱਗਦਾ ਵੀ ਸਰਕਾਰ ਵੀ ਤਿਆਰੀ 'ਚ ਹੈ ਜੀ। ਇਹਦੇ ਨਾਲ ਹੀ ਜਿਹੜਾ ਰਾਜੇਵਾਲ ਨੇ ਮੁੰਡੇ ਬਰਾੜ 'ਤੇ ਕੇਸ ਦੀ ਗੱਲ ਕੀਤੀ, ਜਿਹਦੇ ਧੱਕੇ ਨਾਲ ਆਪਣੇ ਪਟਿਆਲਾ ਪੁਲਿਸ ਨੇ ਉਹਨੂੰ ਦੱਬਿਆ, ਹਾਲਾਂਕਿ ਗੱਲੇ ਕੋਈ ਨਹੀਂ ਸੀ। ਰਾਜੇਵਾਲ ਨੇ ਜਿਹੜਾ ਕੈਪਟਨ ਉਹਨਾਂ ਨੂੰ ਕਿਹਾ ਵੀ ਵੇਖ ਲਾ ਦਿਹਾੜੀ ਇੱਕ ਨਹੀਂ ਤਾਂ ਕੱਟਣੀ, ਸਵਾਦ ਆਉਂਦਾ ਜਿੱਦਣ ਅਕਾਊਂਟੇਬਿਲਟੀ ਲੋਕ ਕਰਨ ਲੱਗਣ। ਜਿਹੜੇ ਹਿਸਾਬ ਨਾਲ ਟਰੈਕਟਰਾਂ ਨੇ ਦਿੱਲੀ ਦੇ ਵਿੱਚ ਗੇੜਾ ਦਿੱਤਾ, ਜੇ ਪੰਜਾਬ ਦੇ ਵਿੱਚ ਕਿਸੇ ਪੋਲੀਟੀਕਲ ਪਾਰਟੀ ਦੇ ਕੀਤੇ ਧੱਕੇ ਦੇ ਖਿਲਾਫ ਇਸ ਤਰ੍ਹਾਂ ਲਾਮਬੰਦ ਪੰਜਾਬ ਹੋ ਜਾਏ, ਚਾਹੇ ਕੋਈ ਵੀ ਬੈਠਾ ਹੋਵੇ ਚੰਡੀਗੜ੍ਹ, ਇਹ ਤਾਂ ਦਿਹਾੜੀਆਂ ਦੋ ਨਹੀਂ ਸਰਕਾਰ ਨੇ ਕੱਟਣੀਆਂ ਜਦੇ ਗੋਡਿਆਂ ਭਾਰ ਹੋਊ। ਪੰਜਾਬ ਦੇ ਪਿੰਡਾਂ ਦੇ ਵਿੱਚ ਪੋਲੀਟੀਕਲ ਆਪਣੇ ਲੋਕ ਨਾ ਰਾਜਨੀਤੀ ਵਾਲੇ ਪਾਸਿਓਂ ਬਹੁਤ ਜ਼ਿਆਦਾ ਸਾਖਰ ਨੇ। ਹੁਣ ਕੀ ਗੱਲ ਹੋਈ ਇਹ ਬਈ ਪਿੰਡਾਂ ਦੇ ਵਿੱਚ ਮਤੇ ਪਾ ਤੇ ਕਿ ਕੋਈ ਵੀ ਪੋਲੀਟੀਕਲ ਪਾਰਟੀ ਆ ਨਹੀਂ ਸਕਦਾ, ਕੋਈ ਬੰਦਾ ਨਹੀਂ ਬਣ ਸਕਦਾ ਕਿ? ਜੀ ਗੱਲ ਸਾਹਿਬ, ਮਤੇ ਪੈਣੇ ਸ਼ੁਰੂ ਹੋ ਗਏ। ਦੇਖੋ ਇਹਦੇ 2-3 ਕਾਰਨ ਹੋਏ। ਇੱਕ ਤਾਂ ਇਹ ਕਿ ਕਿਸਾਨ ਆਗੂਆਂ ਦੀਆਂ ਤਕਰੀਰਾਂ ਸੁਣ ਸੁਣ ਲੋਕਾਂ ਦਾ ਚੇਤਨਾ ਪੱਧਰ ਵੱਧ ਗਿਆ, ਦੂਸਰਾ ਇਹ ਕਿ ਲੋਕਾਂ ਦੇ ਵਿੱਚ ਗੁੱਸਾ ਵੱਧ ਗਿਆ। ਗੱਲ ਸਾਹਿਬ ਆਪਣੇ ਪੰਜਾਬੀਆਂ ਬਾਰੇ ਇੱਕ ਗੱਲ ਬੜੀ ਫੇਮਸ ਹੈ ਵੀ ਜਦੋਂ ਇਹ ਕਿਸੇ ਨੂੰ ਚੜਾਉਂਦੇ ਨੇ ਫਿਰ ਬਹੁਤ ਛੇਤੀ ਚੜਾਉਂਦੇ ਨੇ, ਤੇ ਜਦੋਂ ਫਿਰ ਤਾਰਦੇ ਨੇ ਫਿਰ ਵੀ ਬਾਂਹ ਫੜ ਕੇ ਤਾਰ ਲੈਂਦੇ ਨੇ। ਉਹ ਪਹਿਲਾਂ ਲੱਡੂਆਂ ਨਾਲ ਤੋਲਦੇ ਹੁੰਦੇ, ਹਾਰ ਫੜ ਕੇ ਸਾਰਾ ਪਿੰਡ ਖੜਾ ਹੁੰਦਾ ਵੀ ਨੇਤਾ ਜੀ ਆਉਣਗੇ, 2 ਵਜੇ ਦਾ ਟਾਈਮ ਦਿੰਦੇ, 6 ਵਜੇ ਆਉਂਦੇ, 4 ਘੰਟੇ ਇੱਕੋ ਲੱਤ ਖੜੇ ਰਹਿੰਦੇ ਵੀ ਨੇਤਾ ਜੀ ਆਉਣਗੇ। ਔਰ ਜਦੋਂ ਪ੍ਰਧਾਨ ਜੀ ਆਉਂਦੇ ਹਾਰ ਪਾਉਂਦੇ, ਮੂਹਰੇ ਕਹਿੰਦੇ ਹੋ ਹੋ ਹਾਰ ਪਾਉਂਦੇ, ਔਰ ਡਰਾਇੰਗ ਰੂਮਾਂ 'ਚ ਫੋਟੋਆਂ ਸਜਾਉਂਦੇ। ਅੱਜ ਕੱਲ੍ਹ ਗੱਲ ਸਾਹਿਬ ਕੀ ਆ, ਅੱਜ ਕੱਲ੍ਹ ਪੰਜਾਬ ਦੇ ਜਿਹੜੇ ਨੌਜਵਾਨ ਨੇ ਮੁਸ਼ਫੁੱਟ ਗੱਭਰੂ ਨੇ, ਉਹ ਜਦੋਂ ਬਰਾਤਾਂ ਚੜ੍ਹਦੇ ਨੇ ਨਾ ਤਾਂ ਉਦੋਂ ਵੀ ਝੰਡਿਆਂ ਨਾਲ ਚੜ੍ਹਦੇ ਨੇ। ਇੱਥੋਂ ਠੀਕਰੀਵਾਲ ਪਿੰਡ ਦਾ JEE ਆ ਮੁੰਡਾ ਲੱਗਿਆ ਹੋਇਆ ਪਾਵਰਕੌਮ ਦੇ ਵਿੱਚ, ਬਰਾਤ ਚੜ੍ਹਿਆ
और फुलां दी थां दे उत्ते भी झंडे ला ले उन्हें ला के झंडे नारे मारदा कहिंदा ना फिर जाऊं बरात लैके फिर ढुकू सौरी पहलां किसान धरने सारी बरात किसान धरने चल जाके नारेबाजी की अगले दिन रैसर का मुंडा बरात चढ़िया सेम थिंग उन्हें की बरात झंडे ला के हरेक गड्डी ते कहिंदा झंडा होवे जिहड़ी नाल जाऊ और पहलां किसान धरने च पहुंचे ये है पिंडां दी तैयारी और गिल साहब पिंडां दे बाहर बोर्ड लाए जा रहे हैं बकायदा तौर उत्ते मैं कही पिंडां च गेड़ा कढ़ के आया बकायदा मैं तस्वीर खिंचियां गलबात की और उन्हां बोर्डां दे उत्ते गिल साहब लिखा होया चिट्टे बंगले नीले मोर वोटां वाले सारे चोर उन्हां दे उत्ते लिखा होया वोट बटोरू टोले मुर्दाबाद और बकायदा तौर दे उत्ते खास करके नाई वाला पिंड दे लोकां ने इकट्ठे होकर होर बड़े पिंडां दे विच कहानी वापरी है उन्होंने बोर्ड लाए ने और उत्ते लिखा भी कोई भी राजनीतिक पार्टी का आगू साडे पिंड च ना बड़े सानू पता है जिहड़ी भाजपा ने की वह की पर अंबानिया अडानिया दे नाल सारयां दीयां यारियां ने सब जग जाहरा पंजाब दे विचों जिहड़ी इह चेतना उठी पंजाब दे विचों जिहड़ा इह लोकां दा मानसिक पद्धर जिहड़ा पहलां दे मुकाबले बहुत मजबूत होया गा और जिहड़े हार लैके खड़दे हुंदे सी उह अज गिल साहब उन्हां ही आगूआं दे लई इह कह रहे ने वी साडे पिंड आ के बड़े होना जे बड़े तां फिर उस तों बाद जाणदे रहो तां इह मतलब जिहड़ी इक चेंज देखण नूं मिल रही आ बड़ी बा कमाल है। दूसरा जिहड़ा उह गायक नूं गिरफ्तार कीता देखो उहदे च इह हैगा गिल साहब के उह गीत वी जिहड़ा उह पुराणा गा ਹੁਣ ਦਾ ਗੀਤ ਨਹੀਂ ਹੈ ਉਹ ਪੁਰਾਣਾ ਗੀਤ ਹੈ ਤੇ ਦੂਸਰੀ ਗੱਲ ਇਹ ਵੀ ਸਰਕਾਰ ਨਾ ਜਦੋਂ ਗਿੱਲ ਸਾਹਿਬ ਕਈਆਂ ਦੇ ਤਾਂ ਜਿਹੜੀਆਂ ਅਸਲੀ ਰਫਲਾਂ ਨੇ ਉਹ ਨਕਲੀ ਬਣਾਈਆਂ ਇਹਨਾਂ ਨੇ ਆ ਜਿਹੜੇ ਮਤਲਬ ਪਿਛਲੇ ਦਿਨਾਂ ਦੇ ਵਿੱਚ ਬੜੇ ਗੀਤ ਆ ਜਿਹੜੇ ਗਾਏ ਸੀ ਪੁਲਿਸ ਵਾਲਿਆਂ ਦੇ ਸਾਹਮਣੇ ਜਾ ਕੇ ਇਹਨਾਂ ਦੀਆਂ ਪੁਲਿਸ ਦੀਆਂ ਜਿਹੜੀਆਂ ਅੰਦਰਲੇ ਦਫ਼ਤਰਾਂ ਦੇ ਵਿੱਚ ਜਾ ਜਾ ਵੀਡੀਓ ਬਣਾਈਆਂ ਉਹਨਾਂ ਦੇ ਤਾਂ ਅਸਲੀ ਵੀ ਨਕਲੀ ਬਣਾਤੇ ਔਰ ਜਿਹੜੇ ਮਤਲਬ ਇਹਨਾਂ ਨੂੰ ਚੁਭਦੇ ਲੱਗੇ ਉਹਨਾਂ ਦੇ ਉੱਤੇ ਚੱਕ ਕੇ ਜਿਹੜੇ ਕੇਸ ਪਾਤੇ ਸੋ ਗਲਤ ਗੱਲ ਹੈਗੀ ਔਰ ਆਹ ਦਿਨਾਂ ਦੇ ਵਿੱਚ ਕੇਸ ਪਾਉਣ ਦਾ ਮਤਲਬ ਨਹੀਂ ਸੀ ਬਣਦਾ ਸੋ ਇਹ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਜਿਹੜਾ ਮੰਨਣਾ ਚਾਹੀਦਾ। ਦੂਸਰਾ ਇਹ ਕਿ ਜਿਵੇਂ ਕਿਸਾਨਾਂ ਦਾ ਧਰਨਾ ਲੱਗਿਆ ਹੋਇਆ ਉਵੇਂ ਧਰਨਾ ਕੈਪਟਨ ਅਮਰਿੰਦਰ ਸਿੰਘ ਦੇ ਵਾਰ 'ਚ ਵੀ ਲੱਗ ਗਿਆ ਸੰਗਰੂਰ ਵੀ ਲੱਗ ਗਿਆ ਸਿੱਖਿਆ ਮੰਤਰੀ ਦੇ ਵਾਰ 'ਚ ਬੇਰੁਜ਼ਗਾਰਾਂ ਨੇ ਵੀ ਪੱਕਾ ਮੋਰਚਾ ਸ਼ੁਰੂ ਕਰ ਲਿਆ ਔਰ ਬੇਰੁਜ਼ਗਾਰ ਕਹਿੰਦੇ ਵੀ ਸਾਡੇ ਨਾਲ ਵੀ ਤੁਸੀਂ ਘਰ ਘਰ ਨੌਕਰੀ ਦਾ ਵਾਅਦਾ ਕੀਤਾ ਸੀ ਸਾਡੀਆਂ ਨੌਕਰੀਆਂ ਕਿੱਥੇ ਨੇ ਤਾਂ ਉੱਧਰ ਵੀ ਹੁਣ ਮਾਹੌਲ ਭਖਣਾ ਸ਼ੁਰੂ ਹੋ ਚੁੱਕਿਆ ਜੀ। ਅੱਛਾ ਮੈਨੂੰ ਇਹ ਦੱਸੋ ਕਿ ਇਸ ਸੰਘਰਸ਼ ਦੇ ਵਿੱਚ ਜਾਨਾਂ ਵਾਰਨ ਵਾਲਿਆਂ ਦੀ ਕਿੰਨੀ ਗਿਣਤੀ ਹੋ ਗਈ? ਆਹ ਗੱਲ ਮੈਨੂੰ ਬਹੁਤ ਦੁੱਖ ਦਿੰਦੀ ਹੈ ਕਿ ਜਦ ਆ ਕੇ ਕੋਈ ਖੁਦਕਸ਼ੀ ਦੇ ਰਾਹ ਪੈਂਦਾ, ਕਦੇ ਕੋਈ ਵਕੀਲ ਆਇਆ, ਇੱਕ ਇਹ ਮੁੰਡਾ ਆਇਆ, ਕੋਈ ਨੌਜਵਾਨ ਸੌਰੀ ਕਿਸਾਨ ਜਿਹੜਾ ਘਰ ਆ ਕੇ ਖੁਦਕਸ਼ੀ ਕਰ ਗਿਆ, ਇਹ ਵੀ ਦੱਸੋ ਜੀ। ਜੀ ਗੱਲ ਸਾਹਿਬ ਦੇਖੋ ਬੜਾ ਮੰਦਭਾਗੀ ਗੱਲ ਹੈ ਕਿ 6 ਦਰਜਨ ਤੋਂ ਵੱਧ ਮੌਤਾਂ 72 ਤੋਂ ਵੱਧ ਮੌਤਾਂ ਹੁਣ ਹੋ ਚੁੱਕੀਆਂ ਨੇ ਔਰ ਇਹ ਨੌਜਵਾਨ ਆ ਜਿਹੜਾ ਧੌਲੇ ਪਿੰਡ ਦਾ ਨੌਜਵਾਨ ਹੈਗਾ ਕਿਸਾਨ ਔਰ ਇਹ ਇੱਥੋਂ ਇੱਥੇ ਗੱਲ ਸਾਹਿਬ ਇਹ 10 ਗੇੜੇ ਲਾ ਗਿਆ ਸੀ ਘੱਟੋ ਘੱਟ। ਇਹ ਉੱਥੋਂ ਰਾਸ਼ਨ ਲਿਆਉਣ ਦਾ ਕੰਮ ਕਰਦਾ ਸੀ, ਪਿੰਡੋਂ ਰਾਸ਼ਨ ਇੱਥੇ ਛੱਡ ਜਾਂਦਾ ਸੀ, ਕਰਜ਼ੇ ਦੇ ਬੋਝ ਥੱਲੇ ਸੀ। 8-8 ਸਾਲ ਦਾ 1-8 ਸਾਲ ਦੀ ਕੁੜੀ ਹੈ, 1-8 ਸਾਲ ਦਾ ਮੁੰਡਾ ਹੈਗਾ ਔਰ ਬੜੀ ਛੋਟੀ ਉਮਰ ਸੀਗੀ। ਘਰ ਗਿਆ, ਘਰ ਇੱਥੋਂ ਸਿੰਘੂ ਬਾਰਡਰ ਤੋਂ ਗਿਆ ਸੀ, ਘਰ ਜਾ ਕੇ ਫਾਹਾ ਲੈ ਕੇ ਖੁਦਕੁਸ਼ੀ ਕਰ ਗਿਆ। ਸੋ ਬੜੀ ਮੰਦਭਾਗੀ ਘਟਨਾ ਜਿਹੜੀ ਉਹ ਵਾਪਰੀ ਹੈ। ਸੋ ਇਹ ਖੁਦਕੁਸ਼ੀਆਂ ਸਾਡੇ ਸਮਾਜ ਦਾ ਹਿੱਸਾ ਨਹੀਂ ਹੈ, ਸਾਡੀ ਕੌਮ ਖੁਦਕੁਸ਼ੀਆਂ ਨਹੀਂ ਕਰਦੀ ਆਈ, ਸਾਡੀ ਕੌਮ ਸੰਘਰਸ਼ ਕਰਦੀ ਆਈ ਆ ਔਰ ਅੱਜ ਲੋੜ ਹੈਗੀ ਕਿ ਖੁਦਕੁਸ਼ੀਆਂ ਵਾਲੇ ਪਾਸੋਂ ਜਿਹੜਾ ਉਹ ਵਾਪਸ ਮੁੜਨ ਦੀ ਜੀ। ਅੱਛਾ ਇੱਕ ਇਹ ਜਾਂਦੇ ਜਾਂਦੇ ਇੱਕ ਦੋ ਗੱਲਾਂ ਹੋਰ ਕਰੀਏ। ਯੂਪੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਿਸੇ ਵਿਧਾਇਕ ਨੂੰ ਘੇਰ ਲਿਆ, ਕਿਹਨੇ ਘੇਰਿਆ ਜੀ ਉਹ, ਸਿਆਹੀ ਕਿਹਨੇ ਸੁੱਟੀ? ਜੀ ਗਿੱਲ ਸਾਹਿਬ ਦੇਖੋ ਯੂਪੀ ਦੇ ਵਿੱਚ ਆਮ ਆਦਮੀ ਪਾਰਟੀ ਦੇ MLA ਸੋਮਨਾਥ ਭਾਰਤੀ ਦੇ ਉੱਤੇ ਜਿਹੜਾ ਉਹ ਕਾਲੀ ਸਿਆਹੀ ਛੁੱਟੀ ਗਈ। ਦਰਅਸਲ ਹੋਇਆ ਇਹ ਕਿ ਇਹ ਆਮ ਆਦਮੀ ਪਾਰਟੀ ਦਾ MLA ਦਿੱਲੀ ਤੋਂ ਗਿਆ ਸੀਗਾ ਯੂਪੀ ਦੇ ਵਿੱਚ ਔਰ ਉੱਥੇ ਜਾ ਕੇ ਕਹਿੰਦਾ ਮੈਂ ਸਕੂਲਾਂ ਦੀ ਹਾਲਤ ਦੇਖਣੀ ਆ ਔਰ ਇਹਨੇ ਯੋਗੀ ਆਦਿੱਤਿਆਨਾਥ ਹੋਰਾਂ ਦੇ ਉੱਤੇ ਬਹੁਤ ਸਾਰੇ ਸਵਾਲ ਉਠਾਏ ਔਰ ਯੋਗੀ ਆਦਿੱਤਿਆਨਾਥ ਹੋਰਾਂ ਦੇ ਖਿਲਾਫ ਇਹ ਬੋਲਿਆ। ਆਪਾਂ ਨੂੰ ਪਤਾ ਹੈ ਕਿ ਯੂਪੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਯੋਗੀ ਰਾਜ ਚੱਲ ਰਿਹਾ ਹੈਗਾ, ਵਿਰੋਧੀਆਂ ਦੀ ਆਵਾਜ਼ ਕਿਵੇਂ ਕੁਚਲੀ ਜਾ ਰਹੀ ਆ। ਉੱਥੇ ਕੀ ਹੋਇਆ ਗਿੱਲ ਸਾਹਿਬ, ਇਹਨੂੰ ਪੁਲਿਸ ਨੇ ਆ ਕੇ ਘੇਰ ਲਿਆ। ਪੁਲਿਸ ਇਹਦੇ ਆਸੇ ਪਾਸੇ ਚਾਰੇ ਪਾਸੇ ਪੁਲਿਸ ਹੀ ਪੁਲਿਸ, ਪੁਲਿਸ ਦੀ ਹਾਜ਼ਰੀ ਦੇ ਵਿੱਚ ਇੱਕ ਵਿਅਕਤੀ ਆਇਆ, ਇਹਦੇ ਮੂੰਹ ਦੇ ਉੱਤੇ ਕਾਲੀ ਸਿਆਹੀ ਛੁੱਟੀ ਔਰ ਚੁੱਪ ਕਰਕੇ ਉੱਥੋਂ ਨਿਕਲ ਗਿਆ ਔਰ ਉਦੋਂ ਬਾਅਦ ਉਹ ਵਿਅਕਤੀ ਕਹਿੰਦਾ ਰਿਹਾ ਇਹ MLA ਆਮ ਆਦਮੀ ਪਾਰਟੀ ਦਾ ਵੀ ਆ ਮੇਰੇ ਤੇ ਕਾਲੀ ਸਿਆਹੀ ਛੁੱਟ ਕੇ ਗਿਆ ਹੈਗਾ, ਇਹਨੂੰ ਫੜੋ। ਪੁਲਿਸ ਨੇ ਉਹਨੂੰ ਫੜਿਆ ਨਹੀਂ, ਗਿੱਲ ਸਾਹਿਬ ਉਹ ਚੁੱਪ ਕਰਕੇ ਨਿਕਲ ਗਿਆ ਔਰ ਉਸ ਤੋਂ ਬਾਅਦ ਗੁੱਸੇ ਦੇ ਵਿੱਚ ਆ ਗਿਆ MLA ਔਰ ਇਹਨੇ ਉੱਥੇ ਯੋਗੀ ਆਦਿੱਤਿਆਨਾਥ ਹੋਰਾਂ ਦੇ ਖਿਲਾਫ਼ ਕੁਛ ਭੱਦੇ ਸ਼ਬਦ ਬੋਲ ਦੇ ਉੱਤੇ, ਜਦੋਂ ਪੁਲਿਸ ਦੀ ਹਾਜ਼ਰੀ ਦੇ ਵਿੱਚ ਇਹਦੇ ਉੱਤੇ ਸਿਆਹੀ ਛੁੱਟੀ ਗਈ, ਇਹਨੇ ਸ਼ਬਦ ਬੋਲਤੇ। ਉਦੋਂ ਬਾਅਦ ਇਹਨੂੰ ਗ੍ਰਿਫਤਾਰ ਕਰ ਲਿਆ ਵੀ ਤੂੰ ਯੋਗੀ ਆਦਿੱਤਿਆਨਾਥ ਖਿਲਾਫ਼ ਬੋਲ ਰਿਹਾ, ਤੂੰ ਸਾਡੀ ਸਰਕਾਰ ਖਿਲਾਫ਼ ਬੋਲ ਰਿਹਾ, ਤੂੰ ਇੱਥੇ ਭੰਡੀ ਪ੍ਰਚਾਰ ਕਰ ਰਿਹਾ, ਇਹਨੂੰ ਫੜ ਕੇ ਥਾਣੇ ਲੈ ਗਏ। ਸੋ ਇਹ ਹੈ ਗਿੱਲ ਸਾਹਿਬ ਯੂਪੀ ਦਾ ਯੋਗੀ ਰਾਜ, ਜਿੱਥੇ ਇਸ ਤਰ੍ਹਾਂ ਦੀ ਹਾਲਤ ਆ ਜਿਹੜੀ ਉਹ ਬਣੀ ਹੋਈ ਹੈ ਜੀ। ਅਖੀਰ ਦੇ ਵਿੱਚ ਕੋਈ
ਹੋਰ ਖਬਰ ਜਿਹਦੇ 'ਤੇ ਮੇਰਾ ਧਿਆਨ ਨਾ ਹੋਵੇ, ਤੁਹਾਡੇ ਦਿਮਾਗ ਦੇ ਵਿੱਚ ਹੋਵੇ ਇਹ ਗੱਲ ਹੋਣੀ ਚਾਹੀਦੀ ਹੈ, ਉਹ ਵੀ ਦੱਸੋ। ਜੀ ਗੱਲ ਸਾਹਿਬ, ਇੱਕ ਤਾਂ ਪੰਜਾਬ ਦਾ ਜਿਹੜਾ ਮਾਹੌਲ ਹੈਗਾ ਕਾਫੀ ਜ਼ਿਆਦਾ ਚੇਂਜ ਹੋ ਰਿਹਾ, ਜਿਵੇਂ ਆਪਾਂ ਸ਼ੁਰੂ ਦੇ ਵਿੱਚ ਗੱਲ ਕੀਤੀ ਆ, 26 ਜਨਵਰੀ ਦੀ ਤਿਆਰੀ ਹੋ ਰਹੀ ਆ, ਔਰ ਪੰਜਾਬ ਦੇ ਵਿੱਚ ਵੀ ਹੁਣ ਜਿਹੜਾ ਅੱਜ ਸੱਦਾ ਦਿੱਤਾ ਕਿਸਾਨ ਆਗੂਆਂ ਨੇ, 2 ਵਿਅਕਤੀਆਂ ਦੇ ਸਮਾਜਿਕ ਬਾਈਕਾਟ ਦਾ ਸੱਦਾ ਬਕਾਇਦਾ ਤੌਰ ਦੇ ਉੱਤੇ ਦਿੱਤਾ ਹੈਗਾ, ਔਰ ਕਿਸਾਨ ਆਗੂਆਂ ਨੇ ਸਪੈਸ਼ਲੀ ਕਿਹਾ ਕਿ ਇਹਨਾਂ ਨੂੰ ਪੰਜਾਬ ਨਾ ਵੜਨ ਦਿੱਤਾ ਜਾਵੇ, ਇੱਕ ਹਰਜੀਤ ਗਰੇਵਾਲ ਤੇ ਦੂਜਾ ਸੁਰਜੀਤ ਕੁਮਾਰ ਜਿਆਣੀ, ਔਰ ਇਹਨਾਂ ਦੋਨਾਂ ਨੇ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਬਿਆਨ ਦਿੱਤੇ, ਜਿਸ ਤਰੀਕੇ ਦਾ ਇਹਨਾਂ ਨੇ ਕਿਸਾਨ ਅੰਦੋਲਨ ਦੇ ਪ੍ਰਤੀ ਕਿਸਾਨਾਂ ਪ੍ਰਤੀ ਬੋਲਬਾਣੀ ਕੀਤੀ, ਉਹਦੇ ਕਰਕੇ ਦੇ ਬਾਈਕਾਟ ਦਾ ਸੱਦਾ ਦਿੱਤਾ ਗਿਆ। ਦੂਸਰਾ, ਕਿਸਾਨਾਂ ਦੇ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਅਸ਼ਵਨੀ ਸ਼ਰਮਾ ਦਾ ਤਿੱਖਾ ਵਿਰੋਧ ਕੀਤਾ ਗਿਆ ਜਲੰਧਰ ਦੇ ਵਿੱਚ। ਕਿਸਾਨ ਇਕੱਠੇ ਹੋਏ, ਕਿਸਾਨਾਂ ਨੇ ਜ਼ਬਰਦਸਤ ਤਰੀਕੇ ਦੇ ਨਾਲ ਉਹਦਾ ਵਿਰੋਧ ਕੀਤਾ, ਹਾਲਾਂਕਿ ਪੁਲਿਸ ਨੇ 2-3 ਥਾਂ ਰੋਕਿਆ, ਨੌਜਵਾਨ ਕਿਸਾਨ ਬੈਰੀਗੇਟਿੰਗ ਤੋੜ ਕੇ ਚਲੇ ਗਏ, ਪਰ ਫਿਰ ਵੀ ਰੋਕਿਆ, ਪਰ ਉਹਦੀ ਜਿਹੜੀ ਮੀਟਿੰਗ ਤਾਂ ਕਰਵਾ ਦਿੱਤੀ ਗਈ ਅਸ਼ਵਨੀ ਸ਼ਰਮਾ ਦੀ ਭਾਰਤੀ ਜਨਤਾ ਪਾਰਟੀ ਦੀ, ਲੇਕਿਨ ਕਿਸਾਨਾਂ ਨੇ ਵਿਰੋਧ ਕਰਕੇ ਆਪਣਾ ਜਿਹੜਾ ਉਹ ਆਵਾਜ਼ ਜ਼ਰੂਰ ਬੁਲੰਦ ਕੀਤੀ। ਇਸ ਤੋਂ ਇਲਾਵਾ ਗਿੱਲ ਸਾਹਿਬ, ਦਿੱਲੀ ਦੇ ਵਿੱਚ ਵੀ ਬਰਡ ਫਲੂ ਦੀ ਦਸਤਕ ਦੇਣ ਦੀ ਖਬਰ ਸਾਹਮਣੇ ਆ ਰਹੀ ਆ। ਬਰਡ ਫਲੂ ਜਿਹੜਾ ਪੰਛੀਆਂ ਦੇ ਵਿੱਚ ਕਾਫੀ ਜ਼ਿਆਦਾ ਫੈਲ ਰਿਹਾ ਹੈਗਾ, ਇਹ ਚਰਚਾ ਚੱਲ ਰਹੀ ਆ। ਦੂਜੇ ਬੰਨੇ ਜਿਹੜੀ ਸਿਆਸਤ ਆ, ਉਹ ਕੋਰੋਨਾ ਵਾਇਰਸ ਦੀ ਵੈਕਸੀਨ ਦੇ ਉੱਤੇ ਵੀ ਸ਼ੁਰੂ ਹੋ ਚੁੱਕੀ ਆ, ਜਿੱਥੇ ਬਹੁਤ ਸਾਰੇ ਰਾਜਨੀਤਿਕ ਆਗੂ ਨਰਿੰਦਰ ਮੋਦੀ ਦੇ ਉੱਤੇ ਸਵਾਲ ਉਠਾ ਰਹੇ ਨੇ ਕਿ ਪਹਿਲਾਂ ਤੁਸੀਂ ਵੈਕਸੀਨ ਲਵਾਓ, ਫਿਰ ਉਸ ਤੋਂ ਬਾਅਦ ਲੋਕਾਂ ਨੂੰ ਕਹੋ, ਔਰ ਵੈਕਸੀਨ ਦੇ ਉੱਤੇ ਸਵਾਲ ਉਠਾ ਰਹੇ ਨੇ। ਉੱਥੇ ਨਰਿੰਦਰ ਮੋਦੀ ਨੇ ਅੱਜ ਕਿਹਾ ਕਿ 3 ਕਰੋੜ ਭਾਰਤੀਆਂ ਨੂੰ ਅਸੀਂ ਵੈਕਸੀਨ ਆ ਜਿਹੜੀ ਉਹ ਫ੍ਰੀ ਲਾਵਾਂਗੇ। ਸੋ ਕਿਤੇ ਨਾ ਕਿਤੇ ਕਿਸਾਨ ਅੰਦੋਲਨ ਦੇ ਚੱਲਦੇ ਵੈਕਸੀਨ ਦਾ ਜਿਹੜਾ ਹੁਣ ਹੋਊਗਾ ਉਹ ਖੜਾ ਕੀਤਾ ਜਾ ਰਿਹਾ, ਔਰ ਵੈਕਸੀਨ ਦੀ ਚਰਚਾ ਜਿਹੜੀ ਚਲਾਈ ਜਾ ਰਹੀ ਆ। ਵੈਕਸੀਨ ਦੇ ਉੱਤੇ ਸਿਆਸਤ ਅਸਲ ਦੇ ਵਿੱਚ ਕਿਸਾਨ ਅੰਦੋਲਨ ਤੋਂ ਜਿਹੜਾ ਲੋਕਾਂ ਦਾ ਧਿਆਨ ਉਹ ਪਾਸੇ ਕਰਨ ਦੀ ਸਿਆਸਤ ਲੱਗਦੀ ਆ। ਅੱਛਾ ਜੀ, ਇੱਕ ਗੱਲ ਜਾਂਦੇ ਜਾਂਦੇ ਇਹ ਵੀ ਦੱਸਿਓ, ਪਰ ਉਦੋਂ ਪਹਿਲਾਂ ਦੱਸਿਆ ਕਿ ਇਸ ਸੈਗਮੈਂਟ ਦਾ ਦੇਸ਼ ਪੰਜਾਬ ਦੇ ਝਰੋਖੇ ਚੋਂ ਨਵਕਿਰਨ ਸਿੰਘ ਪੱਤੀ ਨਾਲ। ਇਸ ਸੈਗਮੈਂਟ ਦੇ ਸਪੋਂਸਰ ਹਨ ਇਨਵੈਸਟਾ ਪ੍ਰਾਈਮ ਰਿਐਲਟੀ ਦੇ ਸਤਿੰਦਰਪਾਲ ਸਿੰਘ ਬਰਾੜ, 604-906-7413 ਲੋਅਰ ਮੇਨਲੈਂਡ ਅਤੇ ਫਰੇਜ਼ਰ ਵੈਲੀ ਦੇ ਵਿੱਚ। ਕਿਤੇ ਵੀ ਤੁਸੀਂ ਜਾਇਦਾਦ ਖਰੀਦਣੀ ਆ, ਪ੍ਰੋਪਰਟੀ, ਕੋਈ ਟਾਊਨ ਹਾਊਸ, ਕੌਂਡੋ, ਲੋਟ ਲੈਣੀ ਆ ਜਾਂ ਵੇਚਣੀ ਆ, ਲੈਂਡ ਅਸੈਂਬਲੀ ਕਰਨੀ ਆ, ਤਾਂ 604-906-7413। 50 ਦੇ ਕਰੀਬ ਰੀਅਲਟਰ ਹੋ ਗਏ ਦੋਨੇ ਦਫ਼ਤਰਾਂ 'ਚ, ਇੱਕ ਦਫ਼ਤਰ ਐਬਸਪੋਰਟ ਅਤੇ ਦੂਸਰਾ ਦਫ਼ਤਰ ਜਿਹੜਾ ਹੈਗਾ ਹੈ ਉਹ ਸਰੀ ਦੇ ਵਿੱਚ। 6049067413 ਸਰਾਰ ਸਤਿੰਦਰਪਾਲ ਸਿੰਘ ਬਰਾੜ, ਦੇਸ਼ ਪੰਜਾਬ ਦੇ ਝਰੋਖੇ ਜੋ ਸੈਗਮੈਂਟ ਦੇ ਸਪੋਂਸਰ ਨੇ। ਅਖੀਰ 'ਚ ਦੱਸ ਕੇ ਜਾਇਓ ਜੀ, ਚਰਨਜੀਤ ਭੁੱਲਰ ਦੀ ਇੱਕ ਇਨਵੈਸਟੀਗੇਟਿਵ ਜਿਹੜੀ ਉਸਨੇ ਡੀਟੇਲ ਦਿੱਤੀ ਹੈ, ਵਾਇਆ ਪੰਜਾਬ ਮੁੰਡਾ ਬਹੁਤ ਵਧੀਆ ਲਿਖਦਾ ਬਠਿੰਡੇ ਦਾ, ਉਹਨੇ ਦੱਸਿਆ ਕਿ ਭਾਗੂ ਪਿੰਡ ਜਦ ਉਜਾੜ ਆ ਜਿਸ ਤਾਂ 1987 ਦੇ ਵਿੱਚ, ਮੈਂ ਉੱਥੇ ਸਾਂ ਜਦ ਪੁੱਛੋਂ ਵਾਲੀ ਛਾਉਣੀ ਵੱਡੀ ਕੀਤੀ, ਮਿਲਟਰੀ ਇੰਜੀਨੀਅਰਿੰਗ ਸਰਵਿਸਿਜ਼ ਦੇ ਵਿੱਚ ਮੈਂ ਕੰਮ ਕਰਦਾ ਸੀ ਜਦ ਉੱਥੇ, ਅਤੇ ਮੈਂ ਉਹ ਪਿੰਡ ਉੱਜੜਦਾ ਵੇਖਿਆ, ਉਹਦੇ ਨੇੜੇ ਹੀ ਕਿਤੇ ਵਾਲਮਾਰਟ ਨੇ ਜਿਹੜਾ ਬਣਾਇਆ ਆਪਣਾ ਸ਼ੋਰੂਮ ਅਤੇ ਸਟੋਰ, ਅਤੇ ਵਾਲਮਾਰਟ ਦੀ ਉਸ ਜਗ੍ਹਾ ਦਾ ਮਾਲਕ ਹੈ ਜਿਹੜਾ ਉਹ ਤਾਜ ਰਿਜ਼ੋਰਟਸ ਵਾਲੇ ਨੇ। ਤਾਜ ਰਿਜ਼ੋਰਟਸ ਉਹਨਾਂ ਦੀ ਉਹ ਕੰਪਨੀ ਜਿਹੜੀ ਔਰਬਿਟ ਦੇ ਨੇ, ਔਰਬਿਟ ਐਵੀਏਸ਼ਨ, ਔਰਬਿਟ ਬੱਸ ਅਤੇ ਔਰਬਿਟ ਰਿਜ਼ੋਰਟਸ। ਉਹ ਮੁੰਡੇ ਦੀ ਰਿਪੋਰਟ ਸਰਾਬ ਭੁੱਲਰ ਦੀ ਦੱਸੋ, ਅਤੇ ਵੀ ਕਿੰਨਾ ਕਿਰਾਇਆ ਦਿਹਾੜੀ ਦਾ ਆਉਂਦਾ ਹੈ ਮਾਲਕਾਂ ਨੂੰ। ਜੀ ਗੱਲ ਸਾਹਿਬ, ਦੇਖੋ ਇਹ ਬੜੀ ਕਮਾਲ ਦੀ ਗੱਲ ਹੈਗੀ ਵੀ ਇੱਕ ਬੰਨੇ ਕਹਿ ਰਹੇ ਨੇ, ਹੁਣ ਵਿਰੋਧ ਕਰ ਰਹੇ ਨੇ ਗੱਲ ਸਾਹਿਬ ਇਹ ਪ੍ਰਕਾਸ਼ ਸਿੰਘ ਬਾਦਲ ਹੋਰੀ, ਕਿ ਜਿਹੜੀਆਂ ਮਲਟੀਨੈਸ਼ਨਲ ਕੰਪਨੀਆਂ ਆ ਰਹੀਆਂ ਨੇ ਅੰਬਾਨੀਆਂ ਅਡਾਨੀਆਂ ਦੇ, ਹੁਣ ਫੋਕੇ ਵਿਰੋਧ ਦੇ ਸੱਦੇ ਦੇ ਰਹੇ ਨੇ, ਪਰ ਦੂਜੇ ਬੰਨੇ ਹਕੀਕਤ ਇਹ ਹੈ ਕਿ ਇਹਨਾਂ ਨੇ ਬਹੁਤ ਸਾਰੇ ਪੈਟਰੋਲ ਪੰਪਾਂ ਦੇ ਵਿੱਚ ਅੰਬਾਨੀਆਂ ਅਡਾਨੀਆਂ ਦੇ ਨਾਲ ਜਿਹੜੀ ਉਹ ਗੱਲਬਾਤ ਕੀਤੀ। ਦੂਸਰੀ, ਇਹਨਾਂ ਨੇ ਜਿਹੜੀ ਗੱਲਬਾਤ ਆ ਉਹ ਇਹਨਾਂ ਨੇ ਉਹਨਾਂ ਦੇ ਬਹੁਤ ਸਾਰੇ ਸਟੋਰ ਜਿਹੜੇ ਨੇ ਉਹ ਖੁਲਵਾਏ, ਤੇ ਵਾਲਮਾਰਟ ਕੰਪਨੀ ਆ ਜਿਹੜੀ ਅਮਰੀਕਾ ਦੀ, ਉਹਨਾਂ ਨੇ ਭੁੱਚੋ ਮੰਡੀ ਦੇ ਵਿੱਚ ਬਠਿੰਡਾ ਡਿਸਟ੍ਰਿਕਟ ਦੇ ਵਿੱਚ 7 ਕਨਾਲ 7 ਮਰਲੇ ਜਗ੍ਹਾ ਦੇ ਵਿੱਚ ਇੱਕ ਗੱਲ ਸਾਹਿਬ ਸਟੋਰ ਖੋਲਿਆ। ਆਪਣੇ ਬਹੁਤ ਸਾਰੇ ਲੋਕ ਉਹ ਜਾਣਦੇ ਹੋਣਗੇ ਕਿ ਉਹ ਸਟੋਰ ਜਿਹੜਾ ਇਹਨਾਂ ਵਾਲਮਾਰਟ ਕੰਪਨੀ ਦਾ ਉੱਥੇ ਖੋਲਿਆ ਹੋਇਆ ਹੈਗਾ, ਔਰ ਉਹ ਅਮਰੀਕੀ ਕੰਪਨੀ ਦੇ ਖੁੱਲੇ ਗੱਫੇ ਪੰਜਾਬ ਦੇ ਇਸ ਬਾਦਲਾਂ ਦੇ ਜਿਹੜਾ ਪਰਿਵਾਰ ਆ ਉਹਨੂੰ ਆ ਰਹੇ ਨੇ। ਔਰ ਵਾਲਮਾਰਟ ਕੰਪਨੀ ਆ ਗੱਲ ਸਾਹਿਬ ਉਹ 7 ਕਨਾਲ 7 ਮਰਲੇ ਜਗ੍ਹਾ, ਸਿਰਫ 1 ਕਿੱਲੇ ਤੋਂ ਘੱਟ ਹੈ 7 ਕਨਾਲ 7 ਮਰਲੇ, ਔਰ ਲਗਭਗ 40,000 ਵਰਗ ਫੁੱਟ ਦਾ ਉਹ ਪਲਾਟ ਆ ਜਿਹੜਾ ਕੰਪਲੈਕਸ ਆ ਉਹ ਬਣਦਾ, ਉਹਦਾ 7 ਕਰੋੜ 77 ਲੱਖ ਰੁਪਇਆ 1 ਸਾਲ ਦਾ ਇਸ ਪਰਿਵਾਰ ਨੂੰ ਕਿਰਾਇਆ ਦੇ ਰਹੇ ਨੇ, ਔਰ ਜੇ ਰੋਜ਼ਾਨਾ ਦਾ ਕੱਢਣਾ ਹੋਵੇ 2,12,000 ਰੁਪਇਆ ਬਣਦਾ ਗੱਲ ਸਾਹਿਬ, 2,12,000 ਰੁਪਇਆ 1 ਕਿੱਲੇ ਦਾ ਕਿਹੜਾ ਦਿੰਦਾ ਗਾ, ਔਰ ਕੋਈ ਐਡਾ ਪੌਸ਼ ਏਰੀਆ ਨੀ, ਉਹ ਕਿਹੜਾ ਚੰਡੀਗੜ੍ਹ ਦੀ ਜਗ੍ਹਾ ਹੈਗੀ, ਉੱਚੋ ਮੰਡੀ ਦੇ ਵਿੱਚ ਉਹ ਸਟੋਰ ਆ ਜਿਹੜਾ ਉਹ ਇਹਨਾਂ ਨੇ ਖੁਲਵਾਇਆ ਹੋਇਆ ਗਾ, ਔਰ ਉਹਦਾ ਸਿੱਧਾ ਜਿਹੜਾ ਕਿਰਾਇਆ ਹੈਗਾ ਉਹ ਤਾਜ ਟਰੈਵਲਸ ਪ੍ਰਾਈਵੇਟ ਲਿਮਿਟਡ ਨੂੰ ਜਾ ਰਿਹਾ, ਔਰ ਤਾਜ ਟਰੈਵਲਸ ਪ੍ਰਾਈਵੇਟ ਲਿਮਿਟਡ ਆ ਜਿਹੜੀ ਉਹ ਉਹਨਾਂ ਦੀ ਵੀ ਆ ਜਿਹਨਾਂ ਦੀਆਂ ਔਰਬਿਟ ਬੱਸਾਂ ਨੇ।
ਤਾਂ ਆਪਾਂ ਜਾਣਦੇ ਹਾਂ ਕਿ ਉਹ ਇੱਕੋ ਹੀ ਪਰਿਵਾਰ ਹੈਗਾ ਬਾਦਲ ਪਰਿਵਾਰ। ਔਰ 30 ਵਰਿਆਂ ਦੇ ਵਿੱਚ ਇਸ ਕੰਪਲੈਕਸ ਦਾ 30 ਸਾਲ ਦੀ ਲੀਜ਼ ਕੀਤੀ ਹੈ ਗਿੱਲ ਸਾਹਿਬ, ਵੀ ਸਾਲ ਦੋ ਸਾਲ ਬਾਅਦ ਤੁਸੀਂ ਛੱਡ ਕੇ ਨਹੀਂ ਭੱਜ ਸਕਦੇ। ਔਰ 30 ਵਰਿਆਂ ਦੇ ਵਿੱਚ ਇਸ ਕੰਪਲੈਕਸ ਦੇ ਕਿਰਾਏ ਵਜੋਂ ਇਸ ਪਰਿਵਾਰ ਨੂੰ 233.10 ਕਰੋੜ ਰੁਪਇਆ ਕਿਰਾਇਆ ਹੈਗਾ ਜਿਹੜਾ ਉਹ ਮਿਲੂਗਾ। ਔਰ 14 ਕੰਪਨੀਆਂ ਨੇ ਇਹਨਾਂ ਦੀਆਂ, ਤਾਂ ਇਹ ਮਤਲਬ ਆਪਾਂ ਦੇਖ ਸਕਦੇ ਹਾਂ ਕਿ ਜਿਹੜਾ 2017 ਦੇ ਵਿੱਚ ਵਾਲਮਾਰਟ ਨੇ ਜਿਹੜਾ ਪੰਜਾਬ ਦੇ ਵਿੱਚ 10 ਹੋਰ ਬੈਸਟ ਪ੍ਰਾਈਸ ਖੋਲਣ ਦੇ MOU ਸਾਈਨ ਕੀਤੇ ਸੀਗੇ, ਤੇ ਇਹ ਬਾਦਲ ਪਰਿਵਾਰ ਨੇ ਮਤਲਬ ਸਿੱਧੇ ਤੌਰ ਦੇ ਉੱਤੇ ਹੈ ਕਿ ਉਹਨਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਜਿਹੜਾ ਸਮਝੌਤਾ ਗਾ ਉਹ ਕੀਤਾ ਹੋਇਆ। ਸੋ ਗਿੱਲ ਸਾਹਿਬ ਜੀ ਦੇ ਘਰੇ 2,12,000 ਰੁਪਇਆ ਸਵੇਰੇ ਉੱਠਦਿਆਂ ਦੇ ਆ ਜੇ, ਔਰ ਉਹ ਵੀ ਇੱਕ 7x7 ਮਰਲੇ ਜਗ੍ਹਾ ਦਾ, ਤੇ ਆਪਾਂ ਆਪ ਹੀ ਸਮਝ ਸਕਦੇ ਹਾਂ ਕਿ ਉਸ ਪਰਿਵਾਰ ਕੋਲੇ ਕਿਸ ਤਰੀਕੇ ਦੇ ਨਾਲ ਪੈਸਾ ਗਾ ਜਿਹੜਾ ਇਕੱਠਾ ਹੋ ਰਿਹਾ ਜੀ। ਜਿਹੜੇ 7 ਨੇ ਇਹਨਾਂ ਦਾ ਵੀ ਜਦ ਹੁਣ ਤੁਸੀਂ ਪਾਉਣੀ ਹੈ ਇਨਫੋਰਮੇਸ਼ਨ ਲਈ, 7 ਦੇ ਮਾਲਕ ਵੀ ਹੁਣ ਵਾਲੀ ਸਰਕਾਰ 'ਚੋਂ ਲੱਭਣੇ ਨੇ, ਤੁਹਾਡੇ ਸਾਹਮਣੇ ਹੀ ਹੈ। ਧੰਨਵਾਦ ਬਹੁਤ ਬਹੁਤ ਅਤੇ ਸ਼ੁਭ ਸ਼ਾਮਾਂ, ਕਰੜੀ ਨਿਗਾਹ ਰੱਖਿਓ। ਹੁਣ ਤੁਸੀਂ ਲੋਹੜੀ ਤੱਕ 3-4 ਦਿਨ ਉੱਥੇ ਰਹਿਣਾ, ਉਹਦੇ ਬਾਅਦ 26 ਜਨਵਰੀ ਦਾ ਜਿਹੜਾ ਕੰਮ ਕੱਸਿਆ ਜਾਣਾ, ਅਤੇ ਬਹੁਤ ਕਸ਼ੀਦਗੀ ਹੈ। ਅਤੇ ਮੈਨੂੰ ਇਉਂ ਲੱਗਦਾ ਕਿ ਜਿੱਤ ਨੇੜੇ ਆ, 26 ਜਨਵਰੀ ਤੋਂ ਪਹਿਲਾਂ ਇਹ ਜਿੱਤ ਹੋ ਜਾਣੀ ਆ, ਅਤੇ ਸੁੱਖ ਸਵੀਲੀ ਭਾਈਚਾਰਾ ਘਰੇ ਮੁੜੇ, ਇਹਦੋਂ ਬਾਅਦ ਫਿਰ ਪੰਜਾਬ ਦੇ ਵਿੱਚ ਅਗਲਾ ਜਿਹੜਾ ਪੈਂਤੜਾ 2022 ਨੂੰ ਦੇ ਮੱਦੇਨਜ਼ਰ ਇੱਕ ਉਹ, ਅਤੇ ਇੱਕ ਮੈਨੂੰ ਸਭ ਤੋਂ ਵੱਡਾ ਜਿਹੜਾ ਹੈ ਉਹ ਇਹ ਆ ਵੀ ਜਿਹੜੀਆਂ ਗੰਨਾ ਮਿੱਲਾਂ ਨੇ ਪੈਸਾ ਨਹੀਂ ਜੱਟਾਂ ਦਾ ਮੋੜਿਆ, 4-4 ਸਾਲ ਹੋ ਗਏ ਗੰਨਾ ਸਟਾਲਿਆ ਦਿੱਤਾ ਨਹੀਂ, ਅਤੇ ਉਹਦੀ ਮੁਹਿੰਮ ਜਿਹੜੀ ਪੰਜਾਬ 'ਚ ਸ਼ੁਰੂ ਹੋਣੀ ਚਾਹੀਦੀ ਆ। ਆ ਜਾਣ ਪਹਿਲਾਂ ਮਹੀਨਾ ਖੰਡ ਜਾਂਦੀ ਜਾਂਦੀ ਠੰਡ ਦੀਆਂ ਪੰਜੀਰੀਆਂ ਪੰਜੂਰੀਆਂ ਖਾ ਲੈਣ, ਪਰ ਹੁਣ ਵੀ ਸ਼ੱਕ ਰਹੇ ਨੇ, ਮਾੜਾ ਤਾਂ ਉੱਥੇ ਕੋਈ ਨਹੀਂ ਹੋ ਰਿਹਾ, ਸਭ ਕਾਇਮ ਨੇ। ਪਰ ਫਿਰ ਵੀ ਘਰ ਛੱਡ ਕੇ ਰੜੇ ਮੈਦਾਨ ਸੌਣਾ ਬਹੁਤ ਵੱਡੀ ਗੱਲ ਆ, ਪਰ ਇੱਕ ਦੂਜੇ ਨੂੰ ਵੇਖ ਕੇ ਬੰਦਾ ਸਾਹ ਭਰਦਾ, ਅਤੇ ਕਿਸਾਨ ਏਕਤਾ ਜ਼ਿੰਦਾਬਾਦ ਦਾ ਇੱਕ ਨਾਰਾ ਜਿਹੜਾ ਬਹੁਤ ਵਧੀਆ ਲੱਗਦਾ। ਇਉਂ ਹੀ ਬਣਿਆ ਰਹੇ, ਸਿਰੇ 'ਤੇ ਗੱਲ ਆ, ਦੰਦਾਂ 'ਚ ਜੀਭ ਆ। ਧੰਨਵਾਦ, ਆਪਣਾ ਖਿਆਲ ਰੱਖਿਓ, ਅਤੇ ਚੜ੍ਹਦੀ ਕਲਾ, ਬਹੁਤ ਬਹੁਤ ਧੰਨਵਾਦ ਫਿਰ। ਸ਼ੁਕਰੀਆ ਗਿੱਲ ਸਾਹਿਬ ਤੁਹਾਡਾ ਅਤੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਕੋਸ਼ਿਸ਼ ਕਰਾਂਗੇ ਲਾਈਵ ਵੀ ਕੱਲੋਂ ਕਰੀਏ, ਕੋਈ ਵੀ ਅਪਡੇਟ ਆ ਜਿਹੜੀ ਨਵੀਂ ਆਉਂਦੀ ਆਪਾਂ ਸਭ ਤੋਂ ਪਹਿਲਾਂ ਦੇਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਸਰਾਜ ਨਵਕਿਰਨ ਸਿੰਘ ਪੱਤੀ ਕੁੰਡਲੀ ਸਿੰਘੂ ਬਾਰਡਰ ਤੋਂ, ਧੰਨਵਾਦ ਜੀ ਸਾਰਿਆਂ ਦਾ। ਅਤੇ ਗੱਲਬਾਤ ਤੁਹਾਡੇ ਨਾਲ ਕਰਦਾ, ਮਾਫ਼ੀ ਪਹਿਲੇ ਮੇਰੇ ਖਿਆਲ ਸ਼ਾਇਦ ਮੈਂ ਇਹ ਗੱਲ ਕਹਿ ਗਿਆ ਕਿ ਮੇਵਤ ਸਿੰਘ ਲੋਪੋ, ਕਿ ਉਹਨਾਂ ਦਾ 15 ਜਨਵਰੀ ਨਹੀਂ, ਅੱਜ ਉਹਨਾਂ ਦਾ ਸ਼ਹੀਦੀ ਦਿਨ ਹੈ। 1915 ਸਾਲ ਸੀ, ਅਤੇ ਅੱਜ ਦੇ ਦਿਨ ਸਰਦਾਰ ਸਾਹਿਬ ਨੂੰ 11 ਜਨਵਰੀ 1915 ਨੂੰ ਫਾਂਸੀ ਦਿੱਤੀ ਗਈ। ਸਾਡੇ ਸਤਿਕਾਰ ਦੇ ਲਈ ਉਹਨਾਂ ਨੇ ਇੱਥੇ ਜਿਹੜਾ ਉਹ ਆਪਣਾ ਆਪ ਵਾਰਿਆ। ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ 5-6 ਮਿੰਟ ਨੇ, ਅਤੇ ਖਬਰਾਂ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ, ਥੋੜ੍ਹੀ ਜਿਹੀ ਸੰਖੇਪ ਗੱਲ ਕਰਿਓ ਸਾਰੀ। ਰਾਜਸਥਾਨੀ ਸਾਹਿਬ, ਹਾਂਜੀ ਸਤਿ ਸ਼੍ਰੀ ਅਕਾਲ ਗੱਲ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਜੀ ਆਪਣੇ ਮੇਵਾ ਸਿੰਘ ਨੂੰ ਸ਼ਰਧਾਂਜਲੀ ਆ ਜੀ, ਤੇ ਗੁਰੂ ਗੋਬਿੰਦ ਸਿੰਘ ਦੇ ਜਿਹੜਾ ਪੰਥ ਹੈਗਾ ਉਹ ਵਿਸ਼ਵ ਦੇ ਵਿੱਚ ਜਿੱਦਾਂ ਵੀ ਉਭਰੂਗਾ ਇੱਕ ਦਿਨ, ਤੇ ਇਹ ਇੱਕ ਸਾਡੀ ਜਿਹੜੀ ਮੇਵਾ ਸਿੰਘ ਦੀ ਸ਼ਹੀਦੀ ਹੈਗੀ ਆ ਉਹਦਾ ਆਸਰਾ ਕਰਕੇ ਅਸੀਂ ਇੱਥੇ ਅੱਜ ਆਨੰਦ ਮਾਣਦੇ ਹੈਗੇ ਆ, ਤੇ ਇੰਨੇ ਕਹਿਣਾ ਸੀ ਇਹਤੇ ਤਾਂ ਮੈਂ ਜੀ। ਤੇ ਦੂਜਾ ਸੀਗਾ ਵੀ ਦੋ ਅਫੈਂਸ ਤੇ ਡਿਫੈਂਸ, ਅੱਜ ਤੱਕ ਜਿਹੜੀ ਸਰਕਾਰ ਸੀਗੀ ਬੀਜੇਪੀ ਦੀ ਜਾਂ ਮੋਦੀ, ਉਹ ਡਿਫੈਂਸ ਦਾ ਮਜ਼ਬੂਤ ਕਰਨਾ ਚਾਹੁੰਦੀ ਸੀ ਵੀ ਇਸ ਅੰਦੋਲਨ ਨੂੰ ਫੇਰ ਕੀਤਾ ਜਾਵੇ, ਉਹਦੇ ਵਿੱਚ ਵਿਚੋਲੀਏ ਜਵਾਨੀ ਗਰੇਵਾਲ ਤੇ ਲੱਖਾ ਸਿੰਘ ਤੇ ਆਪਣਾ ਅਕਾਲ ਤਖ਼ਤ ਦਾ ਜਥੇਦਾਰ ਏਦਾਂ ਦੇ ਖੇਡਾਂ ਮਤਲਬ ਸਾਰਾ ਜ਼ੋਰ ਲੱਗ ਰਿਹਾ ਸੀਗਾ ਜੀ, ਵੀ ਡਿਫੈਂਸ ਵੀ ਇਹ ਸਾਡਾ ਸਰਕਾਰ ਮਜ਼ਬੂਤ ਹੋਵੇ ਫੇਰ ਕੀਤਾ ਜਾਵੇ ਇਸ ਮੂਵਮੈਂਟ ਨੂੰ ਜੀ, ਖੜੀ ਨਾ ਹੋਵੇ, ਇਹ ਸਾਰਾ ਜ਼ੋਰ ਲੱਗ ਰਿਹਾ ਇਸ ਗੱਲ ਤੇ। ਤਣਾ ਦੀ ਜਿੱਦਾਂ ਲਾ ਦੇਣੇ ਵੀ ਤਣੀ ਆ ਜ਼ੋਰ ਲਾ ਦੇ ਸਾਰਾ ਜੀ, ਜੀ ਸ਼ਾਮ ਦਾ ਬੇਦੰਡ ਹਜੇ ਵੀ ਜਿੱਦਾਂ ਇੱਕ ਦੋ ਦਾਰ ਰਹਿੰਦੇ ਹੈਗੇ ਆ ਉਹ ਲੱਗਣੇ ਹੈਗੇ ਆ। ਅੱਛਾ ਉਹ ਜਿਹੜਾ ਫੈਂਸ ਦੇ ਵਿੱਚ ਸੀ ਕਿਸਾਨ, ਉਹ ਹੁਣ ਫੈਂਸ ਦੇ ਵਿੱਚ ਕੀ ਹੋਇਆ ਵੀ ਉਹ ਮਜ਼ਬੂਤ ਹੁੰਦੇ ਗਏ, ਚੰਡੂਨੀ ਵਗੈਰਾ ਜਾਂ ਟਕੈਤ ਜਾਂ ਜਗਿੰਦਰ ਯਾਦਵ ਜੁੜਦੇ ਗਏ ਮਹਾਰਥੀ ਨਾਲ ਕਿਸਾਨਾਂ ਦੇ, ਤੇ ਉਹ ਅਰਥ ਸ਼ਾਸਤਰੀ ਤੇ ਉਹਨਾਂ ਨੇ ਟਰਾਲੀ ਅਖਬਾਰ ਕੱਢ ਕੇ ਇਹਦੀ ਫੂ ਕੱਢ ਦਿੱਤੀ ਵੀ ਇਹ ਕਿਸਾਨਾਂ ਦੇ ਖਿਲਾਫ ਆ, ਤਿੰਨੇ ਬਿੱਲ ਕਿਸਾਨੀ ਖਤਮ ਹੋ ਜੂਗੀ ਜੇ ਬਿੱਲ ਲਾਗੂ ਹੁੰਦੇ ਆ ਤਾਂ ਜੀ। ਰਾਜਸਥਾਨੀ ਸਾਹਿਬ, ਦੂਜਿਆਂ ਕਾਲਰਸ ਨਾਲ ਗੱਲ ਕਰ ਲਵਾਂ ਮੈਂ, ਤੁਸੀਂ ਖਬਰਾਂ ਤੋਂ ਬਾਅਦ ਫੇਰ ਸ਼ਾਮਿਲ ਹੋਇਓ, ਤੁਸੀਂ ਡਿਟੇਲ ਚ ਗੱਲ ਕਰੋਗੇ। ਸੰਧੂ ਸਾਹਿਬ ਲਾਈਨ ਨੰਬਰ 3। ਹਾਂਜੀ ਸਰਦਾਰ ਹਰਜੀਤ ਸਿੰਘ ਜੀ, ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ ਜੀ। ਮੈਂ ਤੇ ਕਵਾਂਗਾ ਵੀ ਦੇਖੋ
कुछ लोगों सिर्फ यही गल भी जेडे इन्होंने अडानी होना ने इन्होंने बादलों ना समझौते किए ਇਹ ਗੱਲਾਂ ਤਾਂ ਸਿਰਫ ਇੱਕ ਛੋਟੇ ਛੋਟੇ ਟ੍ਰਾਇਲ ਨੇ ਤੁਹਾਨੂੰ ਯਾਦ ਹੋਏਗਾ ਪਿੱਛੇ ਇਹਨਾਂ ਦੇ ਟਾਈਮ ਦਾ ਛੋਟ ਗੱਲ ਹੀ ਕਵਾਂਗਾ ਕਿ ਇਹਨਾਂ ਨੇ ਲੋਕਾਂ ਦੇ ਨਾਲ ਜਿਹੜੇ ਲੋਕ ਗੈਸ ਪੰਪ ਸਨ ਹੋਟਲ ਸਨ ਹੋਰ ਚੀਜ਼ਾਂ ਸਨ ਉਹਨਾਂ ਵਿੱਚ ਕਿੱਦਾਂ ਜ਼ੋਰ ਪਾ ਕੇ ਲਈਆਂ ਤੇ ਪਤਾ ਨੀ ਕਿੰਨਾ ਕੁ ਇਹ ਅਥਰੂ ਜਿਹੜੇ ਨੇ ਇਹ ਜਿਹੜੇ ਪੂੰਝ ਰਹੇ ਨੇ ਆਪਣੇ ਇਹ ਬਹਾਦੇ ਨੇ ਬਿਲਕੁਲ ਝੂਠੇ ਨੇ ਇਹਨਾਂ ਦੇ ਸੋ ਭਾਰਤੀ ਸੁਪਰੀਮ ਕੋਰਟ ਦਾ ਫੈਸਲਾ ਆਇਆ ਉਹਦੇ ਵਿੱਚ ਇੱਕ ਉਹਨਾਂ ਦਾ ਗੱਲ ਵਿਚਾਰਨ ਵਾਲੀ ਆ ਵੀ ਜਿਹੜੀ ਉਹਨੇ ਕਿਹਾ ਵੀ ਭਾਰਤੀ ਸਰਕਾਰ ਨੂੰ ਇਹਨੂੰ ਬਿੱਲਾਂ ਨੂੰ ਹੋਲਡ ਤੇ ਪਾ ਦੇਣਾ ਚਾਹੀਦਾ ਜਦਕਿ ਉਹਨਾਂ ਨੇ ਇਹ ਬਿਲਕੁਲ ਨੀ ਦੱਸਿਆ ਭਈ ਇਹ ਕਾਨੂੰਨ ਜਿਹੜੇ ਆ ਖੇਤੀ ਕਾਨੂੰਨ ਬਣਾਉਣੇ ਇਹ ਗੈਰ ਸੰਵਿਧਾਨਕ ਆ ਇਹ ਸਰਕਾਰ ਦੇ ਅਧਿਕਾਰ ਖੇਤਰ ਵਿੱਚ ਆਉਂਦੇ ਆ ਜਾਂ ਨਹੀਂ ਆਉਂਦੇ ਜਦਕਿ ਉਹਨਾਂ ਨੂੰ ਇਸ ਨੁਕਤੇ ਤੇ ਦੱਸਣਾ ਚਾਹੀਦਾ ਸੀਗਾ ਮੇਰਾ ਕਹਿਣ ਤੋਂ ਬਾਬਾ ਕਿਸਾਨ ਜਥੇਬੰਦੀਆਂ ਨੇ ਬਹੁਤ ਵਧੀਆ ਫੈਸਲਾ ਲਿਆ ਜਿਹੜਾ ਉਹਨੇ ਕਿਹਾ ਵੀ ਅਸੀਂ ਸੁਪਰੀਮ ਕੋਰਟ ਵਿੱਚ ਨਹੀਂ ਜਾਣਾ ਕਿਉਂਕਿ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਸਮੱਸਿਆ ਮੋਦੀ ਸਰਕਾਰ ਦੇ ਦੀ ਘੱਟ ਆ ਇਹ ਸੰਵਿਧਾਨਕ ਸਮੱਸਿਆ ਵੱਧ ਆ ਕਿਉਂਕਿ ਭਾਰਤੀ ਸੰਵਿਧਾਨ ਉਹ ਕੈਨੇਡਾ ਜਾਂ ਆਪਣੇ ਵਰਗਾ ਫੈਡਰਲਿਜ਼ਮ ਸੰਵਿਧਾਨ ਨਹੀਂ ਉਹ ਕੇਂਦਰੀਕਰਨ ਆ ਸੈਂਟਰਲਾਈਜ਼ ਆ ਉਹ ਬੇਸ਼ੱਕ ਇੰਦਰਾ ਗਾਂਧੀ ਐਮਰਜੈਂਸੀ ਲਾਉਂਦੀ ਆ ਬੇਸ਼ੱਕ ਇੰਦਰਾ ਗਾਂਧੀ ਅਕਾਲ ਤਖ਼ਤ ਸਾਹਿਬ ਤੇ ਹਮਲਾ ਕਰਦੀ ਬੇਸ਼ੱਕ ਮੋਦੀ ਸਰਕਾਰ ਬਾਬਰੀ ਮਸਜਿਦ ਦਾ ਫੈਸਲਾ ਉਹ ਸਾਰੇ ਰਾਜਾਂ ਦੇ ਅਧਿਕਾਰ ਖੋਹਣ ਦਾ ਹੱਕ ਸੰਵਿਧਾਨ ਦਿੰਦਾ ਆ ਕੇਂਦਰੀ ਸਰਕਾਰਾਂ ਨੂੰ ਤੇ ਜੇ ਇਹ ਗੱਲ ਆਪਾਂ ਨੁਕਤੇ ਤੋਂ ਸਮਝਾਂਗੇ ਤਾਂ ਫਿਰ ਆਪਾਂ ਨੂੰ ਸਮਝ ਆਉਣੀ ਆ ਵੀ ਇਹ ਇੱਕ ਨੁਕਤੇ ਤੇ ਲੜੀ ਵਧੀਆ ਚੀਜ਼ ਆ ਪਰ ਸਮੱਸਿਆ ਅਸਲ ਦੇ ਵਿੱਚ ਭਾਰਤੀ ਅਦਾਲਤਾਂ ਦੇ ਨਾਲੋਂ ਸੰਵਿਧਾਨ ਦੀ ਅੱਧਾ ਅਦਾਲਤਾਂ ਵਿੱਚ ਐਡੀ ਜ਼ਰੂਰਤ ਨਹੀਂ ਹੈਗੀ ਜਿਹਨਾਂ ਲੋਕਾਂ ਨੂੰ ਪਤਾ ਉਹ ਵੀ ਨੀ ਦੱਸਣਾ ਚਾਹੁੰਦੇ ਦੇਸ਼ ਭਗਤੀ ਤੇ ਰਾਸ਼ਟਰਵਾਦ ਦੇ ਡਰਾਮੇ ਦੇ ਵਿੱਚ ਉਹ ਬੰਦੇ ਗਲਤਾਨ ਹੋ ਕੇ ਬਈ ਸਮੱਸਿਆ ਮੇਰੇ ਕਹਿਣ ਤੋਂ ਭਾਵ ਵੀ ਇੱਕ ਕਿਸਾਨੀ ਨੁਕਤੇ ਦੀ ਇੱਥੇ ਸਮਝ ਆਉਣੀ ਹੈ ਵੀ ਭਾਰਤ ਦਾ ਸੰਵਿਧਾਨ ਇਹ ਕੇਂਦਰ ਸਰਕਾਰਾਂ ਨੂੰ ਅਲਾਓ ਕਰਦਾ ਜਾਂ ਨਹੀਂ ਉਹ ਮੈਂ ਸਪਸ਼ਟ ਰੂਪ ਵਿੱਚ ਦੱਸ ਦਵਾਂ ਉਹ ਅਲਾਓ ਕਰਦਾ ਅਧਿਕਾਰ ਰਾਜਾਂ ਦੇ ਖੋਣ ਦੇ ਉਹ ਮਰਜ਼ੀ ਉਹਨਾਂ ਦੀ ਆ ਬਈ ਉਹ ਖੋਣਾ ਚਾਹੁੰਦੇ ਆ ਜਾਂ ਨਹੀਂ ਹੁਣ ਡਰ ਕਰਕੇ ਬੇਸ਼ੱਕ ਉਹ ਪਿੱਛੇ ਹਟ ਜੂਗੇ ਪਰ ਉਹਨਾਂ ਆਉਣ ਵਾਲੇ ਸਮੇਂ 'ਚ ਕੰਟੀਨਿਊਟੀ 'ਚ ਇਹ ਕੰਮ ਕਰਨਾ ਹੀ ਕਰਨਾ ਜਿਹੜਾ ਜਿਹਨੀਆਂ ਜਿਹੜਾ ਬੰਦੇ ਰਾਸ਼ਟਰਵਾਦੀ ਪਾਰਟੀਆਂ ਉਹਨਾਂ ਨੇ ਇਹ ਕੰਮ ਕਰਨਾ ਹੀ ਕਰਨਾ ਧੰਨਵਾਦ ਜੀ ਧਾਲੀਵਾਲ ਸਾਹਿਬ ਲਾਈਨ ਨੰਬਰ 4 ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਮਹਾਨ ਸ਼ਹੀਦ ਮੇਵਾ ਸਿੰਘ ਜੀ ਜੇ ਮੈਂ ਨਾ ਗਲਤ ਹੋਵਾਂ 11/1914 1915 ਚ ਹੋਇਆ ਜੀ ਮੇਰਾ ਖਿਆਲ ਨਹੀਂ 14 ਹਰਜੀਤ ਸਿੰਘ ਮੈਂ ਥੋੜਾ ਚਾਨਣਾ ਪਾਉਣਾ ਚਾਹੁੰਦਾ ਹੁਣ ਧਾਲੀਵਾਲ ਸਾਹਿਬ ਖਬਰਾਂ ਦਾ ਸਮਾਂ ਜੀ ਜਾਂ ਤਾਂ ਹੋਲਡ ਕਰ ਲਓ ਫਿਰ ਪੰਜ ਹਾਂ ਹੋਲਡ ਕਰੋ ਬਾਅਦ ਮੁੜ ਕੇ ਫੋਨ ਨੰਬਰ ਤੇ ਕਰ ਲਿਓ ਓਕੇ ਜੀ ਠੀਕ ਹੈ ਮੈਂ ਥੋੜਾ ਚਾਨਣਾ ਪਾਉਣਾ ਚਾਹੁੰਦਾ ਮੇਰਾ ਬਾਪ ਇੱਥੇ ਸੀਗਾ ਉਸ ਵੇਲੇ ਮੇਰਾ ਬਾਪ 1908 ਚ ਆਇਆ ਹੈਲੋ ਧਾਲੀਵਾਲ ਸਾਹਿਬ ਤੁਹਾਨੂੰ ਤੁਸੀਂ ਹੋਲਡ ਕਰਿਓ ਆਪਾਂ ਖਬਰਾਂ ਤੋਂ ਬਾਅਦ ਤੁਹਾਡੀ ਕਾਲ ਮੈਂ ਲੈਣਾ ਜੀ ਹੋਲਡ ਕਰਿਓ ਪਲੀਜ਼ ਮੇਰੇ ਨਾਲ ਸ੍ਰੀ ਹਰਚੰਦ ਸਿੰਘ ਧਾਲੀਵਾਲ ਨੇ ਗੱਲਬਾਤ ਕਰ ਰਹੇ ਸੀ ਜੀ ਧਾਲੀਵਾਲ ਸਾਹਿਬ ਸਰਜੀਤ ਸਿੰਘ ਜੀ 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 ਮੇਰਾ ਬਾਪ 1908 ਚ ਆਇਆ ਸੀਗਾ ਜਿਸ ਵੇਲੇ ਗੋਲੀਆਂ ਚੱਲੀਆਂ ਉਸ ਵੇਲੇ ਉੱਥੇ ਗੁਰਦੁਆਰੇ ਵਿੱਚ ਸੀਗਾ ਜੀ ਤੇ ਦੇਖੋ ਨਾ ਜਦੋਂ ਜਿਹੜਾ ਆਪ ਕਿਸ਼ਨ ਸੀਗਾ ਨਾ ਜਿਹੜੀਆਂ ਗੋਲੀਆਂ ਚੱਲੀਆਂ ਭਾਈ ਬਦਨ ਸਿੰਘ ਹੋਣਾ ਤੇ ਭਾਈ ਭਾਗ ਸਿੰਘ ਹੋਣਾ ਤੇ ਉਹ 1914 ਚ ਹੋਏ ਤੇ ਮੇਵਾ ਸਿੰਘ ਲੋਪੋਂ ਕੇ 1915 ਦੇ ਵਿੱਚ ਅੱਜ ਦੇ ਦਿਨ ਉਹਨਾਂ ਨੂੰ ਫਾਂਸੀ ਦਿੱਤੀ ਗਈ ਜੀ ਅੱਛਾ ਜੀ ਫਾਂਸੀ ਅੱਜ ਦੇ ਦਿਨ ਦਿੱਤੀ ਹਾਂਜੀ ਹਾਂਜੀ ਚਲੋ ਠੀਕ ਆ ਹਾਂਜੀ ਤੇ ਮੈਂ ਗਲਤ ਹੋਊਂਗਾ ਤੇ ਇਹ ਜੀ ਜਿੱਦਾਂ ਜਿਹੜਾ ਆਪ ਕਿਸ਼ਨ ਸੀਗਾ ਜੀ ਉਹਦੇ ਬਾਪ ਨੇ ਆਪਣੀ ਇੰਡੀਆ ਦੀ ਕੁੜੀ ਨਾਲ ਵਿਆਹ ਕਰਾਇਆ ਸੀਗਾ ਤੇ ਇਹ ਉਹਦਾ ਪੁੱਤ ਸੀਗਾ ਪੰਜਾਬੀ ਵੀ ਜਾਣਦਾ ਸੀਗਾ ਕਿ ਜਦੋਂ ਇੱਥੇ ਕੈਨੇਡਾ ਦੇ ਲੋਕ ਮਾਝੇ ਦੇ ਲੋਕ ਪਹਿਲਾਂ ਹਾਂਗਕਾਂਗ ਸੀਗੇ ਜਿਹੜੇ ਇੱਧਰ ਨੂੰ ਆਉਣ ਲੱਗਾ ਅੱਛਾ ਜੀ ਫਿਰ ਜੀ ਇਹ ਇਹਨੇ ਗੁਪਤ ਰੱਖਿਆ ਦੱਸਿਆ ਨੀ ਕਿਸੇ ਨੂੰ ਕਿ ਇਹ ਪੁੱਛਦਾ ਸੀਗਾ ਵੀ ਪੇਛੇ ਬੁਲਾਉਣਾ ਤੇ ਕਿਹੜੇ ਤੁਸੀਂ ਅਨਲੀਗਲ ਹੋ ਕਿਹੜੇ ਨਹੀਂ ਹੈ ਨਾ ਤੇ ਮੈਂ ਤੁਹਾਨੂੰ ਪੱਕੇ ਕਰਾ ਦਊਂਗਾ ਅੱਛਾ ਜੀ ਤੇ ਕਹਿੰਦੇ ਸਰ ਲਓ ਗੋਰਾ ਪੰਜਾਬੀ ਜਾਣਦਾ ਤੇ ਲਓ ਜੀ ਇਹ ਕਰਦੇ ਕਰਦੇ ਫਿਰ ਲੋਕਾਂ ਨੂੰ ਪਤਾ ਲੱਗ ਗਿਆ ਜਦੋਂ ਕਹਿਣ ਲੱਗਾ ਕਿ ਚਲੋ ਤੁਹਾਨੂੰ
ਹੁਣ ਚਿੱਤ ਚ ਕਹਿੰਦਾ ਜਿੱਦਾਂ ਸੁਣ ਚ ਆਇਆ ਤੇ ਇਹ ਗੁਲਾਮ ਲੋਕ ਆ, ਇਹਨਾਂ ਤਾਂ ਇੱਥੇ ਆ ਕੇ ਤਾਂ ਭਰਥੂ ਪਾ ਦੇਣਾ, ਇੰਡੀਆ ਆਜ਼ਾਦ ਕਰਾ ਦੇਣੀ, ਇਹਨੇ ਕਰਨਾ ਉਹ ਕਰਨਾ ਜੀ, ਤੇ ਚੱਲ ਤੇ ਤੁਹਾਨੂੰ ਬੀ ਸੀ ਦੇ ਵਿੱਚੋਂ ਬਾਹਰ ਤੁਹਾਨੂੰ ਥਹਿ ਦੇ ਦਿੰਦੇ ਆ ਜਿਹੜਾ ਕਿਸੇ ਕੰਮ ਦਾ ਨਹੀਂ ਹੈਗਾ। ਉਹਦੇ ਨੂੰ ਲੈ ਕੇ ਗਏ, ਪੰਜ ਬੰਦੇ ਨਾਲ ਗਏ, ਜਿਹਦੇ ਭਾਈ ਮੇਵਾ ਸਿੰਘ ਵੀ ਨਾਲ ਸੀਗਾ। ਉਹਦੇ ਆ ਕੇ ਦੱਸਿਆ ਤੇ ਮਰ ਮਿਟੋ ਆ ਕਨੇਡਾ ਨੰਬਰ 1 ਬੀ ਸੀ ਦਾ ਥਾਂ, ਅਸੀਂ ਨੀ ਇੱਥੋਂ ਜਾਣਾ, ਜੋ ਮਰਜ਼ੀ ਕਵੇ। ਉਹ ਥੋੜਾ ਖਿੱਚ ਗਿਆ ਹੋਰ ਲੋ ਜੀ। ਫਿਰ ਗਵਰਨਮੈਂਟ ਨੇ ਕਿਹਾ ਸੀਗਾ ਬਈ ਕਨੇਡਾ ਗਵਰਨਮੈਂਟ ਨੇ, ਜਿਹੜਾ ਆਪਣੇ ਦੇਸ਼ ਤੋਂ ਸਿੱਧਾ ਵੋਟ ਲੈ ਕੇ ਆਵੇ ਪਾਣੀ ਵਾਲਾ ਸਿੱਧਾ ਕਨੇਡਾ, ਉਹਨਾਂ ਨੂੰ ਪੱਕੇ ਕਰ ਦਿਆਂਗੇ ਜੀ। ਤੇ ਭਾਈ ਆਪਾਂ ਜਿਹੜਾ ਮੈਨੂੰ ਨਾ ਭੁੱਲ ਗਿਆ ਲੈ ਕੇ ਆਇਆ ਵੋਟ ਉਹ ਜਪਾਨ ਤੋਂ ਲੈ ਕੇ ਜਾਂ ਕਿੱਦਾਂ ਲੈ ਕੇ ਆਇਆ ਵੋਟ ਜੀ, ਤੇ ਬਾਬਾ ਗੁਰਦਿੱਤ ਸਿੰਘ 376 ਗਏ ਜੀ, ਜਿਹਦੇ ਵਿੱਚ ਸਿੱਖ ਜ਼ਿਆਦਾ ਸੀ, ਹਿੰਦੂ ਵੀ ਸੀ, ਮੁਸਲਮਾਨ ਵੀ ਸੀਗੇ, ਬੀਬੀਆਂ ਵੀ ਸੀਗੀਆਂ, ਬੱਚੇ ਵੀ ਸੀਗੇ। ਹਾਂਜੀ ਜੀ। ਤੇ ਉਦੋਂ ਬਾਅਦ ਫਿਰ ਦੇਖ ਲਾ ਇਹ ਇਹਨਾਂ ਜਦੋਂ ਨਹੀਂ ਇਹਨਾਂ ਮੰਨਿਆ ਫਿਰ ਬਾਹਰ ਜਾਣਾ ਖਿੱਚ ਗਿਆ, ਫਿਰ ਇਹਨੇ ਪਾਰਟੀ ਬਣ ਲਈ, ਬੇਲਾ ਸਿੰਘ ਲੀਡਰ ਬਣ ਗਿਆ ਨਾਲ ਬਾਬੂ। ਤੇ ਜਦੋਂ ਜੀ ਇਹ ਆਪਣੇ ਮੋੜਿਆ ਕਾਮਾ ਘਾਟਾ ਮਾਰੂ ਮੋੜ ਦਿੱਤਾ ਜੀ, ਇਹ ਤਾਂ ਗੁੱਸਾ ਮੇਵਾ ਸਿੰਘ ਦਾ। ਮੇਵਾ ਸਿੰਘ ਨੇ ਜਿਹੜਾ ਸੈਕੰਡ ਐਵਨਿਊ ਗੁਰਦੁਆਰਾ ਬੈਸਟ ਸੈਕੰਡ 1866 ਜੀ, ਸਵਾ ਸਵਾ ਡਾਲਾ ਇਕੱਠਾ ਕਰ ਕਰਕੇ ਮੇਵਾ ਸਿੰਘ ਬਹੁਤ ਭੂਮਿਕਾ ਨਿਭਾਈ ਸੀਗੀ ਜਿਹੜਾ ਗੁਰਦੁਆਰਾ ਬਣਾਇਆ ਸੀਗਾ। ਗੁਰਦੁਆਰੇ ਉਦੋਂ ਘਰਾਂ ਤਾਂ ਹੁੰਦੇ ਨੀ, ਕੁੱਕਾਂ ਸੀਗੇ, ਫਰੇਜ਼ਰ ਮਿਲ ਅਸਲ ਮੈਂ 950 ਬੰਦਾ ਫਰੇਜ਼ਰ ਮਿਲ ਚ ਕੰਮ ਕਰਦਾ ਸੀ, ਜਿਹਦੇ ਵਿੱਚ 450 ਅੱਧੇ ਸਾਡੇ ਸੀਗੇ, ਬਾਕੀ ਗੋਰੇ ਚੀਨੇ ਅੱਧੇ ਸੀਗੇ। ਤੇ ਇਹ ਕੰਪਨੀ ਨੇ ਉਹਨਾਂ ਨੂੰ ਥਹਿ ਨਹੀਂ ਦਿੱਤਾ ਸੀਗਾ ਤੇ ਘਰ ਵੀ ਪਾ ਕੇ ਦਿੱਤੇ ਸੀਗੇ, ਬਿੱਲ ਵੀ ਕੰਪਨੀ ਦਿੰਦੀ ਸੀਗੀ। ਲਓ ਜੀ ਇਹ ਫਿਰ ਜਦੋਂ ਉਹ ਗੁੱਸਾ ਤਾਂ ਇਹੀ ਸੀਗਾ, ਇਹ ਪਹਿਲਾ ਗ੍ਰੰਥੀ ਉਸ ਗੁਰਦੁਆਰੇ ਦੇ ਵਿੱਚ ਭਾਈ ਮਿਤ ਸਿੰਘ ਪੰਡੋਰੀ ਸਾਧੂ ਸਿੰਘ ਦਾ ਸਹੁਰਾ ਜਿਹੜਾ ਗ੍ਰੰਥੀ ਹੋਇਆ ਉਹੀ ਮਿਲਣ ਜਾ ਸਕਦਾ ਸੀਗਾ ਮੇਵਾ ਸਿੰਘ ਨੂੰ। ਲਓ ਜੀ ਜਦੋਂ ਇਹ ਫਿਰ ਗੁਰਦੁਆਰੇ ਦੇ ਵਿੱਚ ਗੋਲੀਆਂ ਚੱਲੀਆਂ ਜੀ, ਤੇ ਹਾਵ ਕਿਸ਼ਨ ਨਾਲ ਉਹ ਬੇਲਾ ਸਿੰਘ ਤੇ ਨਾਲ ਬਾਬੂ ਉਹਦੇ ਪਾਰਟੀ, ਤੇ ਇੱਕ ਬੀ ਸੀ ਥਾਂ ਸੀਗਾ ਕੌਲ ਤੇ ਤਾਂ ਹੇਸਟਿੰਗ ਤੇ ਜੀ, ਉੱਥੇ ਬਹਿੰਦੇ ਸੀ ਆਪਣੇ ਲੋਕ। ਅੱਛਾ ਜੀ। ਜਾ ਕੇ ਉਹ ਬਹਿਣ ਨੂੰ ਥਾਂ ਸੀਗਾ। ਅੱਛਾ ਜੀ। ਉੱਥੇ ਬੈਠੇ ਤੇ ਬਾਬੂ ਕਹਿੰਦਾ ਉਹ ਮੇਰਾ ਸਿਆ ਤੂੰ ਉੱਥੇ ਸੀ ਜਾਂ ਲੜਾਈ ਹੋਈ ਆ, ਉਹ ਹੋਇਆ ਵੀ ਤੂੰ ਅਗਵਾਹੀ ਦੇ ਦੇ ਬੇਲਾ ਸਾਹਿਬ ਹੱਕ ਚ। ਇਹ ਕਹਿੰਦਾ ਨਹੀਂ ਮੇਵਾ ਸਿੰਘ, ਕਹਿੰਦਾ ਜਦੋਂ ਮੈਂ ਦੇਖਿਆ ਜੋ ਮੈਂ ਸੱਚ ਸੱਚ ਮੈਂ ਤਾਂ ਬੋਲੂੰਗਾ, ਮੈਂ ਝੂਠ ਨਹੀਂ ਬੋਲਣਾ। ਉਹਨੂੰ ਧਮਕੀ ਦਿੱਤੀ ਕਿ ਚੰਗਾ ਉਹਨਾਂ ਨੂੰ ਗੱਡੀ ਚੜਾਇਆ, ਤਿੰਨ ਵੀ ਚੜਾਵਾਂਗੇ। ਫੇਰ ਹੁਣ ਇਹ ਸੋਚਦਾ ਸੀਗਾ ਵੀ ਹੁਣ ਮੈਂ ਕੀ ਕਰਾਂ, ਛੱਡਾਂ ਤਾਂ ਇਹਨਾਂ ਨਾਲ ਰਲਾ ਜਾਂ ਕਿੱਦਾਂ ਕਰਾਂ। ਮਨ ਬਹੁਤ ਸੋਚਿਆ, ਪਰੇਸ਼ਾਨ ਹੋਇਆ ਭਾਈ ਨੇ ਜੀ। ਇਸ ਕਰਕੇ ਇਹ ਭਾਈ ਸਾਹਿਬ ਨੇ ਕੁਰਬਾਨੀ ਕੀਤੀ ਸਾਡੀ, ਕਦੇ ਇਹਦੇ ਖਾਤਰ ਅਸੀਂ ਉਹਦੇ ਕਰਕੇ ਅਸੀਂ ਇੱਥੇ ਬੈਠੇ ਹਾਂ। ਬਿਲਕੁਲ ਧਾਲੀਵਾਲ ਸਾਹਿਬ ਧੰਨਵਾਦ। ਤੁਸੀਂ ਜਿਹੜੀ ਉਸ ਸਮੇਂ ਦਾ ਇਤਿਹਾਸ ਜਿਹੜਾ ਉਹ ਲੋਕਾਂ ਦੇ ਸਨਮੁੱਖ ਕੀਤਾ ਸੁਣਨ ਵਾਲਿਆਂ ਦੇ, ਅਤੇ ਉਸ ਯੋਧੇ ਨੂੰ ਆਪਾਂ ਯਾਦ ਕਰਦੇ ਹਾਂ 1915 'ਚ 11 ਜਨਵਰੀ ਨੂੰ ਵੈਸਟਮਿਨਿਸਟਰ ਦੇ ਵਿੱਚ ਉਹਨਾਂ ਨੂੰ ਉਹ ਸ਼ਹੀਦ ਹੋਏ, ਫਾਂਸੀ ਲਾਈ ਗਈ। ਉਹ ਵੀ ਸਾਡੇ ਵਾਂਗੂ ਪੈਸਾ ਧੇਲਾ ਕਮਾਉਣ ਆਏ ਸੀ। ਇਸੇ ਤਰ੍ਹਾਂ ਹੀ ਹੁਣ ਮੈਂ ਅਗਲੇ ਹਿੱਸੇ 'ਚ ਗੱਲਬਾਤ ਕਰਨੀ ਹਾਂ ਸਰਦਾਰ ਬਹਾਦਰ ਸਿੰਘ ਰੰਧਾਵਾ ਹੋਣਾ ਨਾਲ, ਜਿਹੜੇ ਸਨੇਹਬਾਲ ਸਿੰਘ ਰੰਧਾਵਾ, ਜਿਹੜਾ ਜਿਹਦਾ ਮੀਮ ਸਾਹਿਬ ਪਿੰਡ ਬਿਲਕੁਲ ਅਮਰਗੜ੍ਹ ਦੇ ਕੋਲ, ਧੂਰੀ ਵਾਲੇ ਪਾਸਿਓਂ ਵੀ ਸੰਨ ਦੇ ਵਿੱਚ ਪੈ ਜਾਂਦਾ ਪਿੰਡ, ਜਿਹੜੇ ਨਾਲ ਨਾਲ ਕੌਲਸੇੜੀ ਸਕਰੌਦੀ ਉਹ ਪਿੰਡ ਨੇ, ਅਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਨੇਹਪਾਲ ਵੀ ਇੱਥੇ ਜ਼ਿੰਦਗੀ ਬਸਰ ਕਰਨ ਆਇਆ ਸੀ, ਅਤੇ ਮਾਪਿਆਂ ਨੇ ਆਉਣਾ ਸੀ, ਘਰ ਖਰੀਦਿਆ ਹੋਇਆ ਸੀ, 18 ਜਨਵਰੀ ਨੂੰ ਕੰਪਲੀਸ਼ਨ ਸੀ, ਅਤੇ ਇੱਕ ਸ਼ਰਾਬੀ ਬੰਦੇ ਨੇ ਗੱਡੀ ਮਾਰੀ ਯੈਲੋ ਕੈਬ ਦਾ ਆਖਰੀ ਟ੍ਰਿਪ ਉਹਨੇ 3 ਵਜੇ ਚੱਕਿਆ,
तो उसकी मौत हो गई। तो दुख की कहानी यह है कि वह आयरलैंड का रहने वाला बंदा पुलिस उन्हें प्रस्यू कर रही थी। वैनकूवर पुलिस डिपार्टमेंट घेसल बट्टी बैठी है इस केस के बारे। व्यापारक संदेशों बाद सरदार बहादुर सिंह जी रंधावा साहब जिहड़े स्नेहपाल सिंह दे सत्कारयोग पिता जी ने मीमसे पिंड तो वह गलबात करनगे। हुणे आउने आ व्यापारक संदेशों तों बाद। फिर उन्हां तों बाद स्नेहपाल दे ब्रदर दे नाल ब्रिस्बन तों गलबात करांगे जिहड़े केस दे बारे दस्सणगे। स्नेहपाल सिंह रंधावा पंजाब तों साडे वांगू ही सुपने लै के आया, पर जिहड़ा कुछ स्नेहपाल नाल होया वह इस धरत ते जिहनूं डिवैलप नेशन कहने आ, कानून दा राज कहने आ, ਬਈ ਇੱਥੇ ਕੋਈ ਕਿਸੇ ਵੱਲ ਉਂਗਲ ਨਹੀਂ ਕਰ ਸਕਦਾ, ਜਿਹੜਾ ਕੁਛ ਪਰਿਵਾਰ ਰੰਧਾਵੇ ਪਰਿਵਾਰ ਨਾਲ ਹੋਇਆ ਉਹ ਬਹੁਤ ਦੁੱਖਾਂ ਦੀ ਵੱਡੀ ਦਾਸਤਾਨ। ਸਨੇਹਪਾਲ ਸਿੰਘ ਰੰਧਾਵਾ ਯੈਲੋ ਕੈਬ ਜਿਹੜੀ ਆਪਣੀ ਵੈਨਕੂਵਰ ਦੀ ਉਹਦਾ ਡਰਾਈਵਰ, 3 ਵਜੇ ਉਹਨੇ ਸਵੇਰੇ 29 ਦਸੰਬਰ ਨੂੰ ਜਿਹੜਾ ਇੱਕ ਟ੍ਰਿਪ ਚੱਕਿਆ ਅਤੇ ਰੈਨਫਰਿਊ ਅਤੇ ਈਸਟ ਫਸਟ 'ਤੇ ਜਦੋਂ ਉਹ ਕਰੋਸ ਕਰ ਰਿਹਾ ਸੀ ਉਹਨੂੰ ਗ੍ਰੀਨ ਲਾਈਟ ਸੀ। ਇੱਕ ਸ਼ਰਾਬੀ ਅਤੇ ਡਰੱਗੀ ਡਰਾਈਵਰ ਨੇ ਕਾਰ ਟੂ ਗੋ ਜਿਹੜੀ ਰੈਂਟੇ ਕਾਰ ਲੋਕ ਚਲਾਉਂਦੇ ਆ ਦਿਹਾੜੀ ਦੀ, ਉਹ ਵਿੱਚ ਆ ਕੇ ਮਾਰੀ। ਉਹ 125-150 ਕਿਲੋਮੀਟਰ ਦੀ ਸਪੀਡ 'ਤੇ ਸੀ। ਵੈਨਕੂਵਰ ਪੁਲਿਸ ਡਿਪਾਰਟਮੈਂਟ ਉਹਦਾ ਪਿੱਛਾ ਕਰ ਰਹੇ ਸੀ, ਰੋਡ ਬਲੋਕ ਤੋਂ ਬੰਦਾ ਭੱਜ ਕੇ ਆਇਆ ਸੀ। ਪਰ ਦੁੱਖ ਦੀ ਕਹਾਣੀ ਇਹ ਹੈ ਕਿ ਇਹਦੇ ਬਾਰੇ ਸਾਲ ਹੋ ਗਿਆ, ਭਾਈਚਾਰਾ ਵੀ ਇੱਥੇ ਚੁੱਪ ਬੈਠਾ, ਭੁੱਲ ਜਾਂਦੇ ਨੇ ਲੋਕ ਆਪਣੇ ਕੰਮਾਂ 'ਚ। ਇੱਕ ਦਿਹਾੜੀ ਹੈ ਤਾਂ ਫਿਊਨਰਲ ਹਾਲ ਦੇ ਵਿੱਚ ਮੱਥਾ ਟੇਕਿਆ ਅਤੇ ਬਾਹਰ ਨਿਕਲੇ ਅਤੇ ਕੌਣ ਤੂੰ ਅਤੇ ਮੈਂ ਕੌਣ ਅਤੇ ਕਹਾਣੀ ਬਸ। ਅਤੇ ਜਿਹੜੇ ਰਾਜਨੀਤਿਕ ਸਾਡੇ ਬੰਦੇ ਨੇ ਉਹ ਹੁਣ ਕਹਿਣਗੇ ਸਾਨੂੰ ਕਿਹੜਾ ਕਿਸੇ ਨੇ ਦੱਸਿਆ। ਇਹਦੇ 'ਤੇ ਪਹਿਰਾ ਨਾ ਦਿੱਤਾ ਗਿਆ। ਵੈਨਕੂਵਰ ਪੁਲਿਸ ਡਿਪਾਰਟਮੈਂਟ ਨੇ ਘੇਸਲ ਵੱਟ ਲਈ। ਜਦ ਇਹ ਐਕਸੀਡੈਂਟ ਦੀ ਗੱਲ ਆਪਾਂ ਸਾਰਿਆਂ ਨਾਲ ਤੁਹਾਡੇ ਨਾਲ ਕੀਤੀ ਸੀ ਤਾਂ ਇੱਕੋ ਹੀ ਡਰਾਈਵਰ ਦਾ ਉਹ 'ਚ ਨਾਂ ਦੱਸਿਆ, ਦੂਜੇ ਦਾ ਨਾਂ ਨਹੀਂ ਦੱਸਿਆ। ਆਇਰਲੈਂਡ ਦਾ ਉਹ ਰਹਿਣ ਵਾਲਾ ਬੰਦਾ ਉਹ ਇੱਥੋਂ ਫਲਾਈ ਕਰ ਗਿਆ, ਆਇਰਲੈਂਡ ਚਲੇ ਗਿਆ। ਤੁਸੀਂ ਜਾਓ ਤਾਂ ਅਮਰੀਕਾ 'ਚ ਐਕਸੀਡੈਂਟ ਕਰਕੇ ਕੋਈ ਬੰਦੇ ਦੇ ਵਿੱਚ ਗੱਡੀ ਤੁਹਾਡੀ ਲੱਗੇ, ਤੁਸੀਂ ਚੜ ਕੇ ਆਇਓ ਅਮਰੀਕਾ 'ਚੋਂ ਨਿਕਲ ਕੇ ਆਇਓ, ਜਾਂ ਤੁਸੀਂ ਜਾ ਕੇ 751 ਹੀ ਕਰਦੇ ਹੋ ਪੰਜਾਬ ਦੇ ਵਿੱਚ ਅਤੇ ਤੁਹਾਨੂੰ ਤੁਸੀਂ ਚੜ ਕੇ ਦਿਖਾਇਓ ਪੰਜਾਬ ਦੇ ਵਿੱਚ। ਅਤੇ ਇਹ ਦੇਸ਼ ਦੇ ਵਿੱਚੋਂ ਕਿਹਨੇ ਉਹਨੂੰ ਅਲਾਓ ਕੀਤਾ? ਵੈਨਕੂਵਰ ਪੁਲਿਸ ਡਿਪਾਰਟਮੈਂਟ ਇਹ 'ਤੇ ਚੁੱਪ ਕਿਉਂ ਬੈਠੀ ਹੈ? ਸਨੇਹਪਾਲ ਸਿੰਘ ਰੰਧਾਵਾ ਦੇ ਸਤਿਕਾਰਯੋਗ ਪਿਤਾ ਜੀ ਸਰਦਾਰ ਬਹਾਦਰ ਸਿੰਘ ਰੰਧਾਵਾ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰਦਾਰ ਰੰਧਾਵਾ ਜੀ, ਤੁਹਾਡਾ ਸਤਿਕਾਰ ਅਤੇ ਸਤਿ ਸ਼੍ਰੀ ਅਕਾਲ। ਹਾਂਜੀ ਗਿੱਲ ਸਾਹਿਬ, ਸ਼ੇਰੇ ਪੰਜਾਬ ਰੇਡੀਓ ਦੇ ਨਾਲ ਜੁੜੇ ਸਾਰੇ ਸਰੋਤਿਆਂ ਦਾ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਰੰਧਾਵਾ ਸਾਹਿਬ, ਪਹਿਲੀ ਤਾਂ ਗੱਲ, 1 ਸਾਲ ਹੋ ਗਿਆ ਜੀ ਇਸ ਸਨੇਹਪਾਲ ਦੇ ਦਾ ਵਿਛੜਨਾ, ਅਤੇ ਉਹਦੇ 'ਤੇ ਅਸੀਂ ਪਹਿਰਾ ਨਹੀਂ ਦੇ ਸਕੇ। ਜ਼ਿੰਦਗੀ ਇੱਥੇ ਹੋਰ ਤਰੀਕੇ ਦੀ ਆ, ਜੇ ਪਰਿਵਾਰ ਇਮੀਡੀਏਟ ਇੱਥੇ ਹੋਵੇ ਲੋਕ ਯਾਦ ਕਰਦੇ ਨੇ। ਤੁਸੀਂ ਇੱਥੇ ਨਹੀਂ ਸੋ ਅਤੇ ਤੁਹਾਡਾ ਬੇਟਾ ਦੂਜਾ ਆਸਟ੍ਰੇਲੀਆ, ਪਰ ਬਲਰਾਜ ਸੰਧੂ ਨੇ 5 ਦਿਨ ਪਹਿਲਾਂ 7 ਦਿਨ ਪਹਿਲਾਂ ਮੈਨੂੰ ਕੰਟੈਕਟ ਕੀਤਾ ਵਿਦ ਇਨ ਵੀਕ, ਅੱਜ ਆਪਾਂ ਗੱਲਬਾਤ ਕਰ ਰਹੇ ਹਾਂ। ਅੱਛਾ, ਹੁਣ ਉਹਨਾਂ ਦਿਨਾਂ 'ਚ ਤੁਸੀਂ ਇੱਥੇ ਆਉਣਾ ਸੀ, ਮੈਨੂੰ ਕੱਲ੍ਹ ਮੈਂ ਜੌਨੀ ਨਾਲ ਗੱਲ ਕਰ ਰਿਹਾ ਸੀ, ਤੁਸੀਂ ਆਸਟ੍ਰੇਲੀਆ ਵੀ ਗਏ, ਤੁਹਾਡਾ ਜੀ ਨਾਲ ਲੱਗਿਆ, ਤੁਸੀਂ ਇੱਥੇ ਆਉਣਾ ਚਾਹੁੰਦੇ ਸੀ। ਅਤੇ ਉਹਨਾਂ ਦਿਨਾਂ ਦੇ ਵਿੱਚ ਸਨੇਹਪਾਲ ਸਾਰਿਆਂ ਨੂੰ ਛੱਡ ਕੇ ਇਸ ਫਾਨੀ ਸੰਸਾਰ ਤੋਂ ਕੂਚ ਕਰ ਗਿਆ, ਕੀ ਉਹਦੇ ਬਾਰੇ ਤੁਸੀਂ ਗੱਲ ਕਰਨੀ ਚਾਹੁੰਦੇ ਹੋ? ਗਿੱਲ ਸਾਹਿਬ, ਸਭ ਤੋਂ ਪਹਿਲੀ ਗੱਲ ਤਾਂ ਇਹੀ ਹੈ ਵੀ ਮੈਂ ਇੱਥੇ 19/11/2019 ਨੂੰ ਵਾਪਸ ਗਿਆ ਸੀ ਘਰ ਖਰੀਦ ਕੇ, ਸਨੇਹਪਾਲ ਨੇ ਸਰੀ ਚ ਘਰ ਲਿਆ ਸੀ। ਉਦੋਂ ਬਾਅਦ ਤਕਰੀਬਨ 29 ਵਾਰਾਂ ਨੂੰ ਇਹ ਐਕਸੀਡੈਂਟ ਦੀ ਖਬਰ ਮਿਲ ਜਾਂਦੀ ਹੈ ਸਾਨੂੰ ਜੀ। ਇਹ ਸਾਨੂੰ ਕਿਸੇ ਅਥਾਰਟੀ ਵੱਲੋਂ ਨਹੀਂ ਮਿਲੀ, ਇਹ ਵੀ ਫਰੈਂਡ ਸਰਕਲ ਚੋਂ ਜਾਂ ਕਮਿਊਨਿਟੀ ਨੇ ਕਹੋ ਤੁਸੀਂ ਆਪਣੀ ਨੇ ਸਾਨੂੰ ਖਬਰ ਦਿੱਤੀ। ਅੱਛਾ ਜੀ। ਅਸੀਂ 1 ਜਨਵਰੀ 2020 ਨੂੰ ਇੱਥੇ ਪਹੁੰਚ ਗਏ, ਮੈਂ ਸੀ, ਉਹਦੇ ਮਾਤਾ ਜੀ ਸੀ ਸਨੇਹਪਾਲ ਦੇ ਜੀ, ਤੇ ਦੂਜਾ ਬੇਟਾ ਜਤਿੰਦਰ ਉਰਫ ਜੌਨੀ ਉਹ ਆਸਟ੍ਰੇਲੀਆ ਤੋਂ ਇੱਥੇ ਆ ਗਏ ਜੀ ਪਰ ਜੋ ਸਾਡੇ ਨਾਲ ਐਕਸੀਡੈਂਟ ਤੋਂ ਬਾਅਦ ਵਾਪਰ ਰਿਹਾ ਜਾਂ ਉਸ ਟਾਈਮ ਵਾਪਰਿਆ
ਉਹ ਕੈਨੇਡਾ ਦੀ ਬੜੀ ਡਰਾਉਣੀ ਤਸਵੀਰ ਪੇਸ਼ ਕਰ ਰਿਹਾ ਹੈ। ਅੱਛਾ ਜੀ, ਪਹਿਲੀ ਗੱਲ ਤਾਂ ਇਹ ਹੈ ਵੀ 8 ਨੂੰ ਫਨਲ ਸੀ, 29 ਨੂੰ ਡੈਥ ਹੁੰਦੀ ਹੈ। 8 ਤਰੀਕ ਨੂੰ ਜਦ ਮੀਡੀਆ ਨੇ ਤੇ ਕਮਿਊਨਿਟੀ ਨੇ ਆਵਾਜ਼ ਚੁੱਕੀ, ਉਦੋਂ ਬਾਅਦ ਪੁਲਿਸ ਨੇ ਸਾਡੇ ਨਾਲ ਕੰਟੈਕਟ ਕੀਤਾ। 8-10 ਦਿਨ ਸਾਨੂੰ ਕਿਸੇ ਨੇ ਇੱਥੇ ਪੁੱਛਿਆ ਨੀ। ਅੱਛਾ ਜੀ, ਉਸ ਤੋਂ ਬਾਅਦ ਅਸੀਂ 19 ਜਨਵਰੀ ਨੂੰ ਇੱਥੇ ਸਾਰੇ ਜੋ ਰਸਮਾਂ ਸੀ ਆਪਣੀਆਂ ਭੋਗ ਪਾਉਣ ਦੀਆਂ ਜਾਂ ਹੋਰ ਅਸਥੀਆਂ ਲੈ ਕੇ ਇੰਡੀਆ ਸੀ ਆ ਗਏ ਜੀ। ਉਸ ਤੋਂ ਲੈ ਕੇ ਅੱਜ ਤੱਕ ਵੀ ਉਹ ਡਰੱਗੀ ਕੌਣ ਸੀ, ਉਹਨੇ ਕਿਉਂ ਸਾਡੇ ਬੇਟੇ ਨੂੰ ਮਾਰਿਆ, ਇਹ ਸਾਰਾ ਕੁਛ ਜੋ ਕੁਝ ਵਾਪਰਿਆ ਹੈ ਇਹ ਕੈਨੇਡਾ ਦੇ ਸਿਸਟਮ ਦੇ ਅੱਖਾਂ ਦੇ ਸਾਹਮਣੇ ਵਾਪਰਿਆ। ਮੂੰਹ ਚੜਾਉਂਦਾ ਜੀ, ਬਿਲਕੁਲ ਠੀਕ ਹੈ ਤੁਹਾਡੀ ਗੱਲ। ਇਹਨਾਂ ਨੇ ਆਪ ਸਾਡੇ ਕੋਲ ਮੰਨਿਆ ਬੀਪੀਡੀ ਨੇ ਵੀ 145 ਦੀ ਸਪੀਡ ਤੇ ਸੀ ਉਹ। ਅੱਛਾ ਜੀ, ਤੇ ਤੁਹਾਡੇ ਮੀਡੀਆ ਨੇ ਸਾਰੇ ਸੀਸੀਟੀਵੀ ਕੈਮਰਿਆਂ ਦੇ ਵਿੱਚੋਂ ਇਹ ਲੋਕੇਸ਼ਨ ਕੱਢੀ ਹੈ ਵੀ ਕਿੱਥੋਂ ਆਇਆ ਉਹ, 23 ਬਲਾਕ ਟੱਪ ਕੇ ਆਇਆ ਜੀ, ਆਰਬੀਟੀ ਤੋੜ ਕੇ ਆਇਆ, ਰੈੱਡ ਲਾਈਟਾਂ ਨਾਲ ਉਹਨੇ ਪਰਵਾਹ ਨਹੀਂ ਕੀਤੀ। ਉਸ ਦੌਰਾਨ ਤੁਸੀਂ ਇਹ ਲਾ ਲਓ ਮੇਰੇ 28 ਸਾਲ ਦਾ ਬੇਟਾ ਸੀ ਉਹ, ਬੜਾ ਹੋਣਹਾਰ ਸੀ, ਜਿਹਨੂੰ ਤੁਸੀਂ ਕਮਿਊਨਿਟੀ ਦੇ ਵਿੱਚੋਂ ਜਾਂ ਕੈਨੇਡਾ ਦੀ ਕਿਸੇ ਵੀ ਮਰਜ਼ੀ ਸਟੇਟ ਦੇ ਵਿੱਚੋਂ ਜਾਂ USA ਦੇ ਵਿੱਚੋਂ ਪੁੱਛ ਸਕਦੇ ਹੋ। ਅੱਛਾ ਰੰਧਾਵਾ ਸਾਹਿਬ, ਵੈਨਕੂਵਰ ਪੁਲਿਸ ਡਿਪਾਰਟਮੈਂਟ ਨੂੰ ਜਾਂ ਤੁਸੀਂ ਜਾਂ ਜਤਿੰਦਰ ਨੇ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਮੈਂ ਕੱਲ੍ਹ ਡਿਟੇਲ 'ਚ ਜਤਿੰਦਰ ਨਾਲ ਗੱਲ ਕੀਤੀ ਬ੍ਰਿਸਬਨ ਦੇ ਵਿੱਚ, ਉਹ ਕਹਿੰਦਾ ਵੈਨਕੂਵਰ ਪੁਲਿਸ ਡਿਪਾਰਟਮੈਂਟ ਵਾਲੇ ਰਾਹ ਹੀ ਨਹੀਂ ਦਿੰਦੇ ਰਹੇ, ਪਹਿਲਾਂ ਹੀ ਗੱਲ ਤਾਂ ਸਨੇਹਪਾਲ ਦਾ ਇਕੱਲੇ ਦਾ ਹੀ ਨਾਂ ਲੈਂਦੇ ਰਹੇ, ਅਤੇ ਉਹਨਾਂ ਨੇ ਹੁਣ ਤੁਹਾਨੂੰ ਹੁਣ ਤੱਕ ਦੱਸਿਆ ਵੀ ਉਹ ਬੰਦਾ ਕਿੱਥੇ ਆ ਜਿਹਨੇ ਗੱਡੀ ਮਾਰੀ ਵਿੱਚ। ਨਹੀਂ ਸਰ, ਮੈਨੂੰ ਮੈਂ ਇੱਕ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਉਹਨਾਂ ਨੇ 29 ਦਸੰਬਰ ਤੋਂ ਅੱਜ 11 ਜਨਵਰੀ ਹੋ ਗਈ, ਕਮਾਲ ਹੋ ਗਈ, ਮੈਨੂੰ ਹਾਲੇ ਤੱਕ ਵੀ ਉਹਨਾਂ ਨੇ ਨਾ ਕੋਈ ਕਾਲ ਕੀਤੀ ਹੈ ਤੇ ਨਾ ਮੈਨੂੰ ਕੋਈ ਮੇਲ ਪਾਈ ਹੈ, ਕਿਸੇ ਕਿਸਮ ਦੀ ਵੀ ਕੋਆਪਰੇਸ਼ਨ ਮੈਨੂੰ ਨਹੀਂ ਮਿਲ ਰਹੀ। ਮੈਂ ਤੁਹਾਡੇ ਰਾਹੀਂ ਦੱਸ ਰਿਹਾ ਸਾਰੀ ਜਨਤਾ ਨੂੰ, ਸਾਰੀ ਕਮਿਊਨਿਟੀ ਨੂੰ ਦੱਸ ਰਿਹਾ ਵੀ ਮੈਂ ਪ੍ਰਾਈਮ ਮਿਨਿਸਟਰ ਕੈਨੇਡਾ ਨੂੰ ਵੀ ਮੇਲ ਕਰ ਚੁੱਕੇ ਹਾਂ, ਬਿਲਕੁਲ ਜੀ ਮੇਰੇ ਕੋਲ ਕਾਪੀ ਹੈ, ਫੋਰਨ ਮਿਨਿਸਟਰ ਕੈਨੇਡਾ ਨੂੰ ਵੀ ਆਪਦੀ ਮੇਲ, ਆਪਦੀ ਦੁੱਖ ਭਰੀ ਕਹਾਣੀ ਜੋ ਮੈਂ ਤੁਹਾਨੂੰ ਭੇਜੀ ਹੈ ਜੀ ਜੀ ਸਾਰੀ ਮੈਂ ਲਿਖ ਕੇ ਬਿਆਨ ਕਰ ਚੁੱਕਿਆ ਹਾਂ। ਜਿੰਨੇ ਵੀ ਸਿਸਟਮ ਦੇ ਵਿੱਚੋਂ ਮੈਨੂੰ ਏਦਾਂ ਹੈ ਵੀ ਮੈਨੂੰ ਆਸ ਇਨਸਾਫ਼ ਦੀ ਕਿਤੇ ਕਰਨ ਮੈਨੂੰ ਨਜ਼ਰ ਆ ਜੇ, ਉੱਥੇ ਮੈਂ ਅਪਰੋਚ ਕੀਤਾ ਜੀ, ਪਰ ਮੈਨੂੰ ਹਾਲੇ ਤੱਕ ਵੀ ਕੋਈ ਰਿਪਲਾਈ ਨਹੀਂ ਆਇਆ। ਅੱਛਾ ਰੰਧਾਵਾ ਸਾਹਿਬ, ਉਹ ਉਹਦੇ ਬਾਰੇ ਕੁਛ ਜਿਵੇਂ ਜਤਿੰਦਰ ਦੱਸਦਾ ਸੀ, ਕਹਿੰਦੇ ਉਹ ਬੰਦਾ ਆਇਰਲੈਂਡ ਦਾ ਸੀ ਤੇ ਉਹ ਵਾਪਸ ਚਲੇ ਗਿਆ, ਇਹਦੇ ਬਾਰੇ ਤੁਹਾਨੂੰ ਪਤਾ ਕੁਛ? ਨਹੀਂ ਜੀ, ਇਹੀ ਤਾਂ ਬੜਾ ਦੁਖਦਾਈ ਪੱਖ ਹੈ ਇਹ ਵੀ ਇਹ ਇੱਧਰ ਜਿਹੜਾ ਆਪਣੀ ਕਮਿਊਨਿਟੀ ਦੇ ਨੇ ਉਹਦਾ ਫਰੈਂਡ ਸਰਕਲ ਸੀ ਜਾਂ ਸਾਡੇ ਰਿਲੇਟਿਵ ਸੀ, 19 ਮਾਰਚ ਨੂੰ ਇਹਨਾਂ ਨੇ BPD ਫੇਸਬੁੱਕ ਤੇ ਜੋ ਇਹ ਸਟੇਟਮੈਂਟ ਪਾਉਂਦੀ ਹੈ ਜੀ, ਉਹ ਤੋਂ ਹੀ ਸਾਨੂੰ ਪਤਾ ਲੱਗਿਆ ਵੀ ਉਹਨੂੰ ਡਾਈਵੋਰਟ ਕਰ ਦਿੱਤਾ ਆਇਰਲੈਂਡ ਨੂੰ, ਨਾ ਕੰਸੈਂਟ ਮੇਰਾ ਲਿਆ, ਨਾ ਸਨੇਹਪਾਲ ਦੀ ਮਦਰ ਦਾ ਲਿਆ, ਨਾ ਬ੍ਰਦਰ ਦਾ ਜੋਨੀ ਰੰਧਾਵੇ ਦਾ ਲਿਆ। ਮੈਨੂੰ ਤਾਂ ਇਹੀ ਲੱਗ ਰਿਹਾ ਵੀ ਇੱਦਾਂ ਦਾ, ਮੈਂ ਇੱਦਾਂ ਦੀ ਟ੍ਰੈਜਡੀ ਹੋ ਗਈ, ਚਲੋ ਮੇਰੀ ਵੀ ਇੱਥੇ ਸੋਸ਼ਲ ਲਾਈਫ ਹੈ ਜੀ, ਵੀ ਪੰਜਾਬ ਦੇ ਵਿੱਚ ਵੀ ਮੈਂ ਇਦੋਂ ਵੱਧ ਕਿਤੇ ਹੁਣ ਨੂੰ ਟਰੇਸ ਆਊਟ ਕਰ ਲੈਂਦਾ, ਬਿਲਕੁਲ ਠੀਕ ਹੈ ਵੀ ਇਹ ਟੋਟਲ, ਇੱਕ ਤਾਂ ਮੇਰਾ ਇਨੋਸੈਂਟ ਨੌਜਵਾਨ ਬੇਟਾ ਚਲਾ ਗਿਆ ਜੀ, ਇੱਕ ਡੋਰਿੰਗ ਇੱਕ ਸਾਲ 10 ਮਹੀਨਿਆਂ ਦੇ ਦੌਰਾਨ
जो फ्रेंड ने यही इतने हथ पैर मार रहे ने इन्हों कहने भी तुम इंटरफेयर नहीं कर सकते इंटरफेयर नहीं कर सकते मेनु कुछ दस नहीं रहे फैमिली मैंबर कुछ दस नहीं रहे मेनु इंसाफ कितों मिलू बिल्कुल बिल्कुल बहुत दुख दी ए कहानी है रंधावा साहब जी जी दसो भी सर मैनू अपडेट हाल तक नहीं मिली भी बंदा कौन सी किथों दा सी ये आयरलैंड प्रेस दे विचों मीडिया दे विचों निकलिया भी बंदा आयरलैंड प्रेस दस रही है भी साडे बंदे ने उत्थे आ करा कीता है जी ये तो आड़ी वीपीडी है जी तो इतने सिस्टम है जुडिशरी सिस्टम है उन्होंने मेनू बिलकुल हनेरे च रखा अज तक बिलकुल ईमेल जी तुहाडी प्राइम मिनिस्टर नू फॉरन मिनिस्टर नू सारी मैं पढ़ी है रंधावा साहब हुण कम्यूनिटी दे नाल जिहड़ी है अज दुबारा फिर इस नू आपां लोकां दे सरमुख कीता जतिंदर भी मेरे नाल है दूसरे बन्ने ते मैं हुण तुहाडा रात दे 12 बजे ने तुसीं आराम करो मैं जतिंदर नाल गलबात करांगा ते कोशिश हुण असीं करांगे रल के मेरे वल्लों रिक्वेस्ट है एक मिनट जी मेरे वल्लों एक बेनती है भी मैं कम्यूनिटी दा ते मीडिया दा बहुत थैंक्स कर रहा हां नहीं रंधावा साहब हले कुछ नहीं हले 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 स्नेह पाल नूं कोई हले इंसाफ नहीं मिलिया जी हले तो असी रल के हुण इहदे ते प्रैशर ग्रुप क्रिएट करांगे साडे इत्थे बहुत कम करन वाले ने उत्साही बंदे ने उन्हां नूं इनवॉल्व करके नाल हुण स्नेह पाल दे लई इह लड़ाई शुरू होएगी जी ते इहदे ते शेरे पंजाब दे उपरों इस मंच तों निजी तौर ते मैं ते होर ग्रुप्स नाल ला के असी कोशिश करांगे जी के स्नेह पाल दा इंसाफ जिहड़ा उह मिले जी जरूर मेरी सब बेनती यही है जी भी मेरा स्नेह पाल चला गया बिल्कुल ठीक है कल इदा दे कोई ड्रगी किसी दे होर स्नेह पाल नूं ना मार के अडारी मार जाना इहनूं इत्थे पनिशमेंट मिलनी चाहीदी है ते केस चलना चाहीदा है बिल्कुल तुसी ठीक कहने बिल्कुल ठीक कहने ताकि आपां जिन्ने इक पीसफुल सिटीजन आ यही होप रखते हैं सारी सोसाइटी तो सारे मीडिया तो जिवें तुसी साडी हेल्प कर रहे हो इदां ही करदे रहो मैं आखरी दम तक जस्टिस वास्ते लड़दा रहांगा धन्नवाद जी तुसी आराम करो ते तुहाडे नाल कॉन्टैक्ट च मैं रहांगा तुसी फिक्र ना करो इस नूं हुण आपां लड़ाई नूं कठिआं अगे तोरांगे सत श्री अकाल बहुत बहुत धन्नवाद तुहाडा ओके सत श्री अकाल जी सत श्री अकाल ਸਾਹ ਬਹਾਦਰ ਸਿੰਘ ਰੰਧਾਵਾ ਮੀਮਸੇ ਪਿੰਡ ਤੋਂ ਗੱਲਬਾਤ ਕਰ ਰਹੇ ਸੀ ਮਾਰਟਿਨ ਲੂਥਰ ਕਿੰਗ ਕਹਿੰਦਾ ਕਿਤੇ ਵੀ ਜੇ ਬੇਇਨਸਾਫੀ ਹੋ ਰਹੀ ਹੈ ਉਹ ਇਨਸਾਫ ਨੂੰ ਖਤਰਾ ਹੈ ਕਿਤੇ ਵੀ ਤੁਹਾਡਾ ਪੁੱਤ ਵੀ ਨੈਕਸਟ ਹੋ ਸਕਦਾ ਜੇ ਕਮਿਊਨਿਟੀ ਸੁੱਤੀ ਪਈ ਹੈ ਵੀ ਚਲੋ ਹੋ ਗਿਆ ਕੌਣ ਸਨੇਹ ਪਾਲ ਸੀ ਕੌਣ ਆ ਜਵਾਕ ਨੇ ਜਿਹੜੇ ਲੜਾਈ ਦੇ ਵਿੱਚ ਹਰ ਦੂਸਰੇ ਤੀਸਰੇ ਚਾਹੇ ਉਹਨਾਂ ਨੂੰ ਡਰੱਗ ਵਾਰ ਗੈਂਗ ਵਾਰ ਕਹਿ ਕੇ ਮਾਰਿਆ ਜਾਂਦਾ ਪਰ ਉਹ ਜਵਾਕ ਸਾਡੇ ਨੇ मैं व्यापारक संदेशों तों बाद जतिंदर सिंह रंधावा नाल ब्रिस्बन स्नेहपाल सिंह रंधावा दे वड्डे भाई ने वह इस केस के बारे होर ज़्यादा दसणगे हुणे मुड़ के आए जतिंदर सिंह रंधावा नाल गल करन तों पहलां एक पंजाब तों बड़ी दुखदाई खबर कबड्डी दे बारे आई है माझे दे विचों अमृतसर तों महावीर सिंह अठवाल जिहड़ा रेडर सी पंजाब दा बहुत सिरे दा कबड्डी दा वह इस फानी संसार तों कूच कर गया पेट दी इनफैक्शन इन्नी हो गई ज़्यादा वो ठीक नहीं हो सकया कबड्डी दे फैडरेशन दे प्रेजिडेंट नीटू कंग होना ने कमलजीत सिंह कंग होना ने हुणे दस्या बहुत दुख की खबर है पंजाब दे विच ना कबड्डी दे प्लेयरां दा एक एक करके जिहड़ा उन्हां दी मौत कदे ना कदे हुंदी है वो बहुत दुखदाई है सो परिवार दे नाल दुख दा इजहार करदे आ ते इस ते आपां अगले प्रोग्राम दे विच मैं गलबात करांगा जतिंदर सिंह रंधावा ब्रिस्बन तो मेरे नाल ने जद परिवार दे जी तुर जांदे ने किते बापू बैठा है रात दी अद्धी रात मीम सिंह गल करदा है किते 3 बजे ब्रिस्बन च भाई उठा बैठा
ਇਹ ਅੱਖਾਂ ਇਹ ਉਡੀਕਾਂ ਪੰਜਾਬ ਨੇ ਬੜਾ ਚਿਰ ਦੇਖੀਆਂ ਜਾਂ ਤੁਰ ਗਏ ਜਿਹੜੇ ਉਹ ਮੁੜ ਕੇ ਨਹੀਂ ਆਏ। ਜਤਿੰਦਰ ਸਿੰਘ ਰੰਧਾਵਾ ਨਾਲ ਗੱਲਬਾਤ ਕਰਦੇ ਹਾਂ, ਕੇਸ ਬਾਰੇ ਦੱਸਣਗੇ ਅਸਲ ਕੇਸ ਕੀ ਸੀ। ਇਹ ਜਤਿੰਦਰ ਸਵਾਗਤ ਤੁਹਾਡਾ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਥੈਂਕਸ ਤੁਹਾਡਾ, ਤੁਸੀਂ ਸਾਨੂੰ ਇਹ ਗੱਲ ਰੱਖਣ ਦਾ ਉਹ ਦਿੱਤਾ ਹੈ। ਤੇ ਮੈਂ ਕੇਸ ਬਾਰੇ ਦੱਸਣਾ ਚਾਹੁੰਦਾ ਕਿ 29/12/2019 ਨੂੰ ਸਾਨੂੰ ਆਇਆ ਸੀਗਾ ਫੋਨ ਵੀ ਇਸ ਕਰ ਵੀ ਮੇਰੇ ਛੋਟੇ ਬ੍ਰਦਰ ਦੀ, ਮੈਂ ਤਾਂ 4 ਸਾਲ ਛੋਟਾ ਸੀਗਾ ਸਨੇਹਪਾਲ, ਵੀ ਉਹਦੀ ਡੈਥ ਹੋ ਗਈ ਹੈ ਇੱਕ ਐਕਸੀਡੈਂਟ ਦੇ ਵਿੱਚ ਜੀ। ਤੇ ਅਸੀਂ ਮੇਰੇ ਪੇਰੈਂਟਸ 2 ਤਰੀਕ ਨੂੰ ਪਹੁੰਚ ਗਏ ਸੀ ਕੈਨੇਡਾ, ਮੈਂ 3 ਤਰੀਕ ਨੂੰ ਪਹੁੰਚ ਗਿਆ ਸੀਗਾ। ਤੇ ਉਸ ਤੇ ਸਨੇਹਪਾਲ ਦਾ ਫਿਊਨਰਲ ਸੀਗਾ ਜਿਹੜਾ 8 ਤਰੀਕ ਨੂੰ ਰੱਖਿਆ ਸੀ ਅਸੀਂ ਡੈਲਟਾ ਦੇ ਵਿੱਚ। ਅੱਛਾ ਜੀ। ਤੇ ਹਾਂਜੀ, ਉਹ 8 ਤਰੀਕ ਤੱਕ ਸਾਨੂੰ ਇਹ ਲੱਗਿਆ, ਕਿਉਂਕਿ ਇੱਕ ਤਾਂ ਪਹਿਲੀ ਸੀ ਸਦਮੇ ਸੀਗੇ ਜਦੋਂ ਕੋਈ ਅੱਡਾ ਹੀ ਹੋ ਜਾਂਦੀ ਹੈਗੀ। ਤੇ 8 ਤਰੀਕ ਤੱਕ ਸਾਨੂੰ ਕਿਸੇ ਵੀ ਲਾ ਲਓ ਤੁਸੀਂ ਓਫੀਸ਼ੀਅਲੀ, ਕਿਉਂਕਿ ਮੈਨੂੰ ਹੁਣ ਆਸਟ੍ਰੇਲੀਆ ਦੇ ਵਿੱਚ ਵੀ ਸੇਮ ਪ੍ਰੋਸੀਜਰ ਹੀ ਆ ਜਿਹੜਾ ਕੈਨੇਡਾ ਦੇ ਵਿੱਚ ਹੈ, ਵੀ ਤੁਹਾਨੂੰ ਕੋਈ ਅਪਰੋਚ ਕਰਦਾ ਕਿ ਤੁਹਾਨੂੰ ਦੱਸਦਾ ਵੀ ਆਖਿਰ ਗੱਲ ਕੀ ਹੋਈ ਸੀ, ਕੀ ਹੋਇਆ ਸਾਰਾ, ਪਰ ਸਾਨੂੰ ਕੁਛ ਨੀ ਦੱਸਿਆ ਗਿਆ। ਜਦੋਂ 8 ਤਰੀਕ ਨੂੰ ਮੀਡੀਆ ਦੇ ਸਾਹਮਣੇ ਅਸੀਂ ਆਏ ਉੱਥੇ ਡੈਲਟਾ ਦੇ ਵਿੱਚ ਫਿਊਨਰਲ ਸੈਂਟਰ ਦੇ ਵਿੱਚ, ਤੇ ਉਦੋਂ ਜਦੋਂ ਵੀ ਮੇਰੀ ਮੀਡੀਆ ਨਾਲ ਗੱਲ ਹੋਈ ਤੇ ਉਦੋਂ 1.5 ਘੰਟੇ ਬਾਅਦ ਹੀ ਜਿਹੜੇ ਮੇਰੇ ਫਰੈਂਡ ਸੀਗੇ ਉੱਥੇ ਜਾਂ ਰਿਲੇਟਿਵ ਸੀਗੇ ਉਹਨਾਂ ਨੂੰ ਸਾਰਿਆਂ ਨੂੰ ਫੋਨ ਆਉਣ ਲੱਗ ਗਏ ਵੀ ਅਸੀਂ VPD ਕਹਿੰਦੇ ਵੀ ਹੁਣ ਅਸੀਂ ਤੁਹਾਨੂੰ ਕੇਸ ਬਾਰੇ ਦੱਸਣਾ ਚਾਹੁੰਦੇ ਹਾਂ। ਤੇ ਉਸ ਤੋਂ ਬਾਅਦ ਅਸੀਂ ਨੈਕਸਟ ਡੇ ਅਸੀਂ ਇਹਨਾਂ ਨੂੰ ਮਿਲੇ, VPD ਅਫੀਸ਼ੀਅਲ 2 ਆਫੀਸਰ ਆਏ। ਤੇ ਉਹਨਾਂ ਨੇ ਪਹਿਲੀ ਗੱਲ ਹੀ ਸਾਨੂੰ ਜਿਵੇਂ ਪਹਿਲਾਂ ਤਾਂ ਆਪਾਂ ਇੰਡੀਆ ਸੁਣਦੇ ਆ ਰਹੇ ਸੀਗੇ ਵੀ ਆਹ ਕੁਛ ਹੁੰਦਾ ਹੈ, ਤੇ ਕੈਨੇਡਾ ਦੇ ਵਿੱਚ ਜਿਵੇਂ ਹੁਣ ਆਸਟ੍ਰੇਲੀਆ ਦੇ ਵਿੱਚ ਵੀ ਜਿੰਨਾ ਟਾਈਮ ਆਪਣਾ ਵਾਹ ਨਹੀਂ ਪੈਂਦਾ ਇਹ ਚੀਜ਼ਾਂ ਨਾਲ, ਆਪਾਂ ਨੂੰ ਐਂ ਲੱਗਦਾ ਵੀ ਹਾਂਜੀ ਸਾਰਾ ਕੁਛ ਠੀਕ ਹੈ ਇੱਥੇ। ਜੇ ਪਹਿਲਾਂ ਆਸਟ੍ਰੇਲੀਆ ਦਾ ਸਾਡਾ ਪੈ ਕੇ ਹਟਿਆ 2016 ਦੇ ਵਿੱਚ, ਜਦੋਂ ਆਪਣਾ ਇੱਕ ਉਹ ਵੀ ਆਪਣੇ ਫੈਮਿਲੀ ਰਿਲੇਟਿਵ ਸੀਗੇ ਮਨਮੀਤ ਅਲੀ ਸ਼ੇਰ ਵਾਲੇ, ਸਾਰਿਆਂ ਨੇ ਸੁਣਿਆ ਹੀ ਹੋਣਾ। ਉਸ ਕੇਸ ਦੇ ਵਿੱਚ ਸਾਨੂੰ ਹੁਣ ਲੱਗਿਆ ਸੀਗਾ ਵੀ ਹਾਂਜੀ ਵੀ ਉਦੋਂ ਪਤਾ ਲੱਗਿਆ ਸੀ ਵੀ ਆਸਟ੍ਰੇਲੀਆ 'ਚ ਕਿਵੇਂ ਧੱਕਾ ਹੁੰਦਾ, ਪਰ ਉਦੋਂ ਸਾਨੂੰ ਇਹ ਸੀਗਾ ਵੀ ਹਾਂਜੀ ਵੀ ਆਸਟ੍ਰੇਲੀਆ ਦੇ ਵਿੱਚ ਤਾਂ ਚਲੋ ਆਪਣੀ ਕਮਿਊਨਿਟੀ ਨਹੀਂ ਹੈਗੀ, ਕੈਨੇਡਾ ਦੇ ਵਿੱਚ ਤਾਂ ਆਪਣੇ MLA MPs ਬੈਠੇ ਨੇਗੇ ਸਾਰਾ ਜੋ ਵੀ ਆਪਾਂ ਪੜ੍ਹਦੇ ਆਉਣੇ ਹਾਂ ਜਾਂ ਦੇਖਦੇ ਆਉਣੇ ਹਾਂ, ਪਰ ਕੈਨੇਡਾ ਦੇ ਵਿੱਚ ਵੀ ਸੇਮ ਉਹੀ ਧੱਕਾ ਹੋਇਆ। ਉਹੀ VPD ਕਹਿੰਦੇ ਵੀ ਇੱਥੇ ਤਾਂ ਲਾਅ ਬਹੁਤ ਸੋਫਟ ਨੇ, ਇੱਥੇ ਤਾਂ ਕੁਛ ਨਹੀਂ ਹੋ ਸਕਦਾ, ਜਦੋਂ ਤੁਹਾਨੂੰ ਖੁਦ ਅਥਾਰਟੀਜ਼ ਆ ਕੇ ਕਹਿ ਰਹੀਆਂ ਨੇ ਵੀ ਹਾਂਜੀ ਤੁਹਾਡੇ ਕੇਸ ਦੇ ਵਿੱਚ ਕੁਛ ਨਹੀਂ ਹੋ ਸਕਦਾ, ਤੇ ਫਿਰ ਤੁਹਾਡੀ ਹੈਲਪ ਕੌਣ ਕਰੂਗਾ। ਤੇ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਉਸ ਤੋਂ ਬਾਅਦ ਜਿਵੇਂ ਵੀ ਆਪਣਾ ਪ੍ਰੋਸੀਜਰ ਹੁੰਦਾ ਹਨਾ ਭੋਗ ਵਗੈਰਾ ਦਾ, ਉਦੋਂ ਬਾਅਦ ਇੰਡੀਆ ਚਲੇ ਗਏ ਸੀ ਤੇ ਇੰਡੀਆ 'ਚ ਆਪਣਾ ਉੱਥੇ ਸਾਰਾ ਉਹ ਕੀਤਾ। ਤੇ ਸਾਨੂੰ ਇਹ ਸੀਗਾ ਵੀ ਹਾਂਜੀ ਚਲੋ ਵੀ ਸਾਰਾ ਜਦੋਂ ਉੱਧਰੋਂ ਨਿਬੇੜ ਕੇ ਵੀ ਹੁਣ ਅਸੀਂ ਦੁਬਾਰਾ ਤੋਂ ਆ ਕੇ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਕੋਰਟ 'ਚ ਦੇਖਾਂਗੇ ਵੀ ਕੀ ਬਣਦਾ, ਵੀ ਕਿਉਂਕਿ ਹੁਣ ਕੇਸ ਤਾਂ ਕੋਈ ਵੀ ਕੇਸ ਹੈ ਕੋਰਟ 'ਤੇ ਕੋਰਟ 'ਚ ਤਾਂ ਜਾਣੀ ਜਾਣਾ ਹੁੰਦਾ ਜੀ ਜੀ, ਤੇ ਇਹ ਤਾਂ ਫਿਰ ਵੀ ਇੱਕ ਡੈਥ ਦਾ ਕੇਸ ਸੀਗਾ, ਸਾਨੂੰ ਇਹ ਉਮੀਦ ਨਹੀਂ ਸੀਗੀ। ਪਰ ਉਦੋਂ ਬਾਅਦ ਕਰੋਨੇ ਕਰਕੇ ਵੀ ਫਲਾਈਟਾਂ ਬੰਦ ਹੋ ਗਈਆਂ, ਤੇ ਮੈਂ ਆਸਟ੍ਰੇਲੀਆ ਦੇ ਵਿੱਚ ਸੀਗਾ, ਮਤਲਬ ਕਿ ਮੰਮੀ ਡੈਡੀ ਇੰਡੀਆ ਦੇ ਵਿੱਚ ਸੀਗੇ। ਤੇ 19 ਮਾਰਚ ਨੂੰ ਫੇਸਬੁੱਕ 'ਤੇ ਇਹਨਾਂ ਨੇ ਇੱਕ ਪੋਸਟ ਪਾਈ ਵੀਡੀਓ ਇਹਨਾਂ ਦੀ ਕਾਂਸਟੇਬਲ ਵੱਲੋਂ, ਸ਼ਾਇਦ ਨਾਮ ਭੁੱਲ ਗਿਆ ਮੈਂ, ਤਾਨੀਆ ਸੀਗਾ। ਤੇ ਉਹਨਾਂ ਨੇ ਦੱਸਿਆ ਵੀ ਅਸੀਂ ਇਹ ਕੇਸ ਦਾ ਕਲੋਜ਼ਰ ਕਰ ਰਹੇ ਹਾਂ, ਤੇ ਜਿਹੜਾ ਜਿਸ ਬੰਦੇ ਨੇ ਮਤਲਬ ਕਿ ਇਹ ਐਕਸੀਡੈਂਟ ਕੀਤਾ ਸੀ, ਪਹਿਲਾਂ ਤਾਂ ਉਹਨੂੰ ਐਕਸੀਡੈਂਟ ਦਾ ਉਹ ਦੇ ਰਹੇ ਨੇ ਇਹ, ਉਸ ਬੰਦੇ ਨੇ ਡਰਿੰਕ ਕੀਤੀ ਹੋਈ ਸੀਗੀ, ਡਰੱਗਸ ਸੀ ਉਹਦੇ ਸਿਸਟਮ ਦੇ ਵਿੱਚ, ਉਹ ਨਾਈਟ ਆਊਟ ਕਰਕੇ ਉੱਥੋਂ ਉਹਨੇ ਇੱਕ ਕਾਰ ਟੂ ਗੋ ਨਾਮ ਦੀ ਇੱਧਰ ਜਿਹੜੀ ਉਹ ਚੱਲਦੀ ਹੈ ਰਾਈਡ ਸ਼ੇਅਰ ਉਹ ਚੱਕੀ ਆ, ਤੇ ਸਪੀਡਿੰਗ ਕਰਦੇ ਉਹਦੀਆਂ ਲਾਈਟਾਂ ਵੀ ਬੰਦ ਸੀ, ਰੈੱਡ ਲਾਈਟ ਲੰਘਦੇ ਜਦੋਂ ਸਨੇਹਪਾਲ ਜੋਬ ਕਰ ਰਿਹਾ ਸੀਗਾ, 2 ਕਸਟਮਰ ਸੀਗੇ ਇਹਦੇ ਨਾਲ, ਉਦੋਂ ਇਹਦੇ ਵਿੱਚ ਗੱਡੀ ਮਾਰੀ ਆ ਉਹਨੇ। ਤੇ ਪਹਿਲੀ ਗੱਲ ਤਾਂ ਇਹ ਐਕਸੀਡੈਂਟ ਹੀ ਨਹੀਂ ਹੈਗਾ ਹੈ, ਜੇ ਹੁਣ ਮੈਂ ਹੁਣ ਸ਼ਰਾਬ ਪੀ ਕੇ ਕਿਤੇ ਵੀ 150 ਦੇ ਗੱਡੀ ਭਜਾਈ ਫਿਰਦਾ ਇੱਥੇ ਆਸਟ੍ਰੇਲੀਆ ਦੇ ਵਿੱਚ, ਮੈਂ ਕਿਸੇ ਨੂੰ ਮਾਰਦਾ ਉਹ ਐਕਸੀਡੈਂਟ ਥੋੜ੍ਹੀ ਹੈ, ਐਕਸੀਡੈਂਟ ਤਾਂ ਉਹ ਹੁੰਦਾ ਵੀ ਅਚਾਨਕ ਹੋ ਗਿਆ। ਤੇ ਉਸ ਟਾਈਮ ਮੀਡੀਆ ਦੇ ਅਨੁਸਾਰ ਜਾਂ ਵੀ ਜੋ ਵੀ, ਕਿਉਂਕਿ ਇਸਦੇ ਉੱਥੇ ਇਹ ਨਹੀਂ ਸੀਗੇ, ਜੋ ਵੀ ਅਸੀਂ ਵੀਡੀਓ ਦੇਖੀਆਂ ਉਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀਗਾ ਵੀ ਹਾਂਜੀ ਉਹ ਉਹਨੂੰ ਚੇਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ।
ਤੇ ਉਸ ਤੋਂ ਬਾਅਦ ਇਹਨਾਂ ਨੇ ਆਪਦੀ ਜਿਹੜੀ ਉਹ ਵੀਬੜੀ ਨੇ ਉਹ ਕਾਨਫਰੰਸ ਕੀਤੀ 19 ਤਰੀਕ ਨੂੰ 19 ਮਾਰਚ ਨੂੰ ਜੀ। ਉਹਦੇ ਵਿੱਚ ਇਹਨਾਂ ਨੇ ਕਿਹਾ ਵੀ ਸਾਡਾ ਉਹਦੇ ਵਿੱਚ ਆਪਦੀ ਇਨਵੈਸਟੀਗੇਸ਼ਨ ਆਪ ਹੀ ਕਰਕੇ ਕਹਿੰਦੇ ਸਾਡਾ ਇਹਦੇ ਵਿੱਚ ਕੋਈ ਰੋਲ ਨਹੀਂ ਸੀ। ਤੇ ਦੂਸਰੀ ਇਹਨਾਂ ਨੇ ਕਿਹਾ ਜਿਹੜਾ ਜਿਹੜੇ ਬੰਦੇ ਨੇ ਜਿਹੜਾ ਕ੍ਰਿਮੀਨਲ ਆ ਇਹ ਤਾਂ ਕ੍ਰਿਮੀਨਲ ਵੀ ਨੀ ਕਹਿੰਦੇ ਨੇ ਉਹਨੂੰ, ਇਹਦਾ ਸਸਪੈਕਟ ਕਹਿੰਦੇ ਨੇ ਕਿਉਂਕਿ ਹਜੇ ਤੱਕ ਕੋਰਟ ਦੀ ਪ੍ਰੋਸੀਜਰ ਚ ਉਹ ਬੰਦਾ ਉਹ ਗਿਆ ਨੀ ਹੈਗਾ ਵੀ ਜਿਹੜਾ ਕ੍ਰਿਮੀਨਲ ਹੈਗਾ ਉਹਨੂੰ ਇਹਨਾਂ ਨੇ ਵਾਪਸ ਆਪਦੇ ਕੰਟਰੀ ਭੇਜਤਾ। ਪਹਿਲੀ ਵਾਰ ਸੁਣੋਗੇ ਤੁਸੀਂ ਵੀ ਅੱਜ ਤੱਕ ਈਵਨ ਆਸਟ੍ਰੇਲੀਆ ਦੇ ਵਿੱਚ ਚਲੋ ਜੋ ਵੀ ਹੋ ਰਿਹਾ ਸੀਗਾ ਘੱਟੋ ਘੱਟ ਅਸੀਂ ਕੋਰਟ ਚ ਲੜਦਾ ਰਿਹਾ ਕੇਸ ਤਾਂ ਲੜ ਰਹੇ ਬਿਲਕੁਲ, ਇਹਨਾਂ ਨੇ ਤਾਂ ਉਦੋਂ ਵੀ ਜ਼ਿਆਦਾ ਧੱਕਾ ਕੀਤਾ ਗਾ ਵੀ ਜੇ ਹੁਣ ਬੰਦਾ ਹੀ ਰਹੂਗਾ ਤਾਂ ਕੇਸ ਕਿਹਦੇ ਕਰਾਂਗੇ। ਜਤਿੰਦਰ ਉਹਦੇ ਬਾਰੇ ਕੀ ਇਹਨਾਂ ਨੇ ਦੱਸਿਆ, ਉਹ ਇਮੀਗ੍ਰੈਂਟ ਸੀ ਇੱਥੇ ਦਾ, ਉਹ ਵਿਜ਼ਿਟ ਤੇ ਆਇਆ ਸੀ, ਉਹ ਕੌਣ ਸੀ? ਇਹ ਕੁਐਸਚਨ ਤਾਂ ਮੈਂ 100 ਵਾਰ ਕਰ ਚੁੱਕਿਆ ਜੀ, ਜੇ ਮੈਂ ਇਹ ਕੁਐਸਚਨ ਕਰਦਾਂਗਾ ਤੇ ਉਹ ਮੂਹਰੋਂ ਐਂ ਟ੍ਰੀਟ ਕਰਦੇ ਨੇ ਜਿਵੇਂ ਮੈਂ ਡੋਨਲਡ ਟਰੰਪ ਬਾਰੇ ਪੁੱਛ ਰਿਹਾ ਹੁੰਦਾ। ਉਹ ਕਹਿੰਦੇ ਨੇ ਉਹਦੀ ਪ੍ਰਾਈਵੇਸੀ ਆ ਉਹਦੀ, ਆਹ ਵੀ ਹੁਣ ਤੁਸੀਂ ਦੱਸੋ ਜਿੰਨਾ ਵੀ ਮੈਂ ਪਤਾ ਕੀਤਾ ਗਾ ਮੈਂ ਆਪਦੇ ਤਰੀਕੇ ਨਾਲ ਪਤਾ ਕੀਤਾ, ਪਹਿਲਾਂ ਤਾਂ ਉਹਦਾ ਨਾਂ ਪਤਾ ਕੀਤਾ ਜਿਹੜਾ ਮੈਂ ਉਹ ਆਇਰਲੈਂਡ ਦੇ ਨਿਊਜ਼ ਪੇਪਰ ਚੋਂ ਲੱਭਿਆ ਸੀਗਾ, ਉਹ ਵੀ ਮੀਡੀਆ ਨੂੰ ਦਿੱਤਾ ਸੀਗਾ ਵੀ ਆਹ ਨਾਂ ਦਾ ਬੰਦਾ, ਇਹਨਾਂ ਨੇ ਉਹ ਵੀ ਨੀ ਦੱਸਿਆ ਜੀ ਹਜੇ ਤੱਕ, ਨਾ ਤਾਂ ਹਜੇ ਤੱਕ 1 ਸਾਲ ਤੋਂ ਉੱਪਰ ਹੋ ਗਿਆ ਉਹ ਬੰਦੇ ਦਾ ਨਾਂ ਨੀ, ਨਾਂ ਲੈਣ ਨੂੰ ਤਿਆਰ ਨੀ ਹੈਗੇ ਜੀ ਵੀ ਉਹ ਆਹ ਨਾਮ ਦਾ ਬੰਦਾ ਸੀ ਜਿਹੜਾ ਅਸੀਂ ਵਾਪਸ ਤੋਰਿਆ। ਫਿਰ ਇਹਨਾਂ ਨੇ ਰੀਜ਼ਨ ਦਿੱਤਾ ਸੀ ਜਿਹੜਾ ਉਹ ਫੇਸਬੁੱਕ ਦੇ ਉੱਪਰ ਵੀ ਉਹਦਾ ਵਾਪਸ ਭੇਜਣ ਦਾ ਰੀਜ਼ਨ ਆ ਉਹਦੀ ਮੈਡੀਕਲ ਕੰਡੀਸ਼ਨ ਆ। ਅੱਛਾ, ਤੁਹਾਨੂੰ ਵੀ ਪਤਾ ਹੈ ਆਪਾਂ ਸਾਰੇ ਟਰੈਵਲ ਕਰਦੇ ਹਾਂ ਵੀ ਉਸ ਬੰਦੇ ਦੀ ਮੈਡੀਕਲ ਕੰਡੀਸ਼ਨ ਕਿਹੋ ਜਿਹੀ ਹੋਊਗੀ ਜਿਹੜਾ ਉਹ ਟਰੈਵਲ ਕਰ ਸਕਦਾ ਪਰ ਉਹ ਕੋਰਟ ਦੇ ਪ੍ਰੋਸੀਜਰ ਚ ਨਹੀਂ ਜਾ ਸਕਦਾ। ਤੇ ਇੰਨੀ ਵੀ ਕਿਹੜੀ ਗਾਲੀ ਸੀ ਇਹਨਾਂ ਨੂੰ ਵੀ 29 ਦਸੰਬਰ ਨੂੰ ਐਕਸੀਡੈਂਟ ਹੋਇਆ ਤੇ 19 ਮਾਰਚ ਨੂੰ ਇਹਨਾਂ ਨੇ ਉਹਨੂੰ ਡਿਪੋਰਟ ਕਰਨਾ ਜੇ ਉਹਦੀ ਮੈਡੀਕਲ ਕੰਡੀਸ਼ਨ ਨਹੀਂ ਸਹੀ ਸੀਗੀ, 3 ਮਹੀਨੇ ਹੋਰ ਰੱਖਦੇ, 4 ਮਹੀਨੇ ਹੋਰ ਰੱਖਦੇ, ਜਦੋਂ ਕੋਰਟ ਚ ਜਾਂਦਾ ਅਸੀਂ ਆਪੇ ਉਹਨੂੰ ਚੈਲੰਜ ਕਰਦੇ। ਸੋ ਇਹਦੇ ਵਿੱਚ ਜਤਿੰਦਰ ਇਹਦਾ ਮਤਲਬ ਵੈਨਕੂਵਰ ਪੁਲਿਸ ਡਿਪਾਰਟਮੈਂਟ ਇਹਨੂੰ ਦੱਬਣਾ ਚਾਹੁੰਦੀ ਆ ਬਈ ਉਹ ਉਸ ਸਮੇਂ ਉਹਦਾ ਪਿੱਛਾ ਕਰ ਰਹੇ ਸੀ ਬਈ ਇਹ ਚੱਕਰ 'ਚ ਨਾ ਆ ਜਾਣ, ਇਹ ਕਹਾਣੀ ਲੱਗਦੀ ਆ ਤੁਹਾਨੂੰ? ਇਕੱਲੀ ਇਹੀ ਨਹੀਂ ਜੀ, ਇੱਕ ਤਾਂ ਇਹ ਨੇ ਗੇ ਦੇਖੋ ਪਹਿਲੇ ਸਟੈਪ 1 ਤੋਂ ਪਹਿਲਾਂ ਤਾਂ ਗਲਤੀ ਉਹਨਾਂ ਦੀ ਆ ਜਿਹਨਾਂ ਨੇ ਜਿਵੇਂ ਹੁਣ ਆਪਾਂ ਡਰਿੰਕ ਕਰਦੇ ਹਾਂ ਕੋਈ ਵੀ ਕਰਦੇ ਹਾਂ ਮੈਂ ਵੀ ਕਰਦਾ ਕੋਈ ਵੀ ਆ, ਜੇ ਹੁਣ ਆਪਣੀ ਡਰਿੰਕ ਕੀਤੀ ਵੀ ਆਪਾਂ ਕਿਸੇ ਦੇ ਮੂਹਰੇ ਲੋਡਡ ਵੈਪਨ ਧਰ ਦਈਏ ਤੇ ਆਪਾਂ ਐਕਸਪੈਕਟ ਕਰੀਏ ਵੀ ਇਹ ਬੰਦਾ ਚਲਾਊਗਾ ਨੀ, ਪਹਿਲਾਂ ਤਾਂ ਤੁਸੀਂ ਸ਼ਰਾਬੀਆਂ ਦੇ ਮੂਹਰੇ ਉਹ ਗੱਡੀਆਂ ਖੜਾਈਆਂ ਨੇ ਰਾਈਡ ਸ਼ੇਅਰ, ਜਦੋਂ ਤੁਹਾਡੇ ਕੋਲ ਸਾਰੀ ਇੱਥੇ ਟੈਕਸੀਜ਼ ਹੈਗੀਆਂ ਨੇ ਉਬਰ ਆ ਗਈ ਸਭ ਕੁਛ ਆ, ਤੁਸੀਂ ਉਹ ਪਹਿਲਾਂ ਤਾਂ ਉਹ ਬੰਦੇ ਪ੍ਰੈਸ਼ਰ ਪਾ ਰਹੇ ਨੇ ਜਿਹੜੀ ਵੱਡੀ ਗੱਲ ਆ, ਕਾਰ ਟੂ ਗੋ ਤੇ ਦੂਸਰੀ ਕਾਰ ਟੂ ਗੋ ਤੇ ਦੂਸਰੀ ਵੀਪੀਡੀ ਆਪਦਾ ਸਾਰਾ ਕਲੀਅਰ ਕਰਨਾ ਚਾਹੁੰਦੀ ਆ, ਉਹ ਨੀ ਚਾਹੁੰਦੇ ਉਹਨਾਂ ਦਾ ਨਾਂ ਕਿਤੇ ਵੀ ਆਵੇ, ਉਹਨਾਂ ਨੇ ਆਪਦੀ ਇਨਵੈਸਟੀਗੇਸ਼ਨ ਆਪ ਹੀ ਕਰਕੇ ਆਪ ਹੀ ਕਲੀਅਰੈਂਸ ਲਈ ਬੈਠੇ ਨੇ, ਉਹ ਸਰਟੀਫਿਕੇਟ ਵੀ ਲੈ ਲਿਆ ਉਹਨਾਂ ਨੇ ਵੀ ਹਾਂਜੀ ਇਸਦਾ, ਜੇ ਉਹ ਕਹਿੰਦੇ ਨੇ ਵੀ ਅਸੀਂ ਚੇਂਜ ਨਹੀਂ ਕਰ ਰਹੇ ਸੀਗੇ ਤਾਂ ਉਹ ਬੰਦਾ ਜਿੱਥੇ ਤੱਕ ਮੈਨੂੰ ਜਿਵੇਂ ਮੈਂ ਕੈਨੇਡਾ ਦੇ ਵਿੱਚ ਜਿੰਨਾ ਨਾਲ ਵੀ ਉਹਦੇ ਫਰੈਂਡ ਨਾਲ ਗੱਲ ਕੀਤੀ ਆ ਉਹ ਕਹਿੰਦੇ ਵੀ 40 ਬਲੋਕ ਪਤਾ ਨੀ ਉਹਨੇ ਡਰਾਈਵ ਐਂ ਕੀਤਾ ਤੇ ਫਿਰ ਤੁਸੀਂ ਇਹਨਾਂ ਨੂੰ ਟੈਕਸ ਕਾਹਦਾ ਭਰਦੇ ਹੋਏ ਸੁੱਤੇ ਪਏ ਸੀਗੇ, ਜਦੋਂ ਜੋਬ ਇਹਨਾਂ ਦੀ ਹੈ ਇਹ ਤਾਂ ਕਹਿੰਦੇ ਅਸੀਂ ਤਾਂ ਉੱਥੇ ਹੈ ਹੀ ਨੀ ਸੀ, ਜਿਵੇਂ ਹੁਣ ਇਹ ਕਲੀਅਰੈਂਸ ਆ ਰਿਹਾ ਵੀ ਇਸ ਤਾਂ ਹੈ ਹੀ ਨੀ ਸੀਗੇ ਇੱਥੇ, ਉੱਥੇ ਸਾਨੂੰ ਤਾਂ ਪਤਾ ਹੀ ਕੁਛ ਨੀ, ਫਿਰ ਵੀ ਇਹਨਾਂ ਦੀ ਗਲਤੀ ਆ, ਜੇ ਚੇਜ਼ ਕਰਦੇ ਜੀ ਫਿਰ ਵੀ ਇਹਨਾਂ ਦੀ ਗਲਤੀ ਆ, ਇਹ ਨੀ ਚਾਹੁੰਦੇ ਵੀ ਇਹ ਕੇਸ ਅੱਗੇ ਵਧੇ ਜੀ, ਨਾ ਇਹ ਚਾਹੁੰਦੇ ਨੇ ਨਾ ਕਾਰ ਟੂ ਗੋ ਚਾਹੁੰਦੀ ਆ, ਤੇ ਸਾਰੇ ਜਿਹੜੇ ਅਫੀਸ਼ਲ ਨੇ ਇਹ ਕੋਈ ਕੇਸ ਅੱਗੇ ਨੀ ਵਧਣਾ ਚਾਹੁੰਦੇ, ਪਰ ਪ੍ਰੋਬਲਮ ਇਹ ਆ ਹੁਣ ਸਨੇਹਪਾਲ ਦਾ ਉੱਥੇ ਦਾ ਕੋਈ ਜਿਵੇਂ ਹੁਣ ਉਹਦੇ ਫਰੈਂਡਸ ਹੈਲਪ ਕਰ ਰਹੇ ਨੇ ਸਾਡੀ ਜਾਂ ਸਾਡੇ ਰਿਲੇਟਿਵ ਹੈਲਪ ਕਰ ਰਹੇ ਨੇ, ਹੁਣ ਫੈਮਿਲੀ ਸਾਡੀ ਜਿਵੇਂ ਮੈਂ ਆਸਟ੍ਰੇਲੀਆ ਬੈਠਾ ਉਹ ਇੰਡੀਆ ਬੈਠੇ, ਬਿਲਕੁਲ ਇਹ ਸਭ ਤੋਂ ਵੱਡਾ ਕਾਰਨ ਜਤਿੰਦਰ ਹੋਇਆ ਜਦ ਪੁਲਿਸ ਨੂੰ ਇਹ ਪਤਾ ਲੱਗਿਆ ਹੋਵੇ ਨੈਕਸਟ ਟੂ ਕੈਨ ਇੱਥੇ ਕੋਈ ਵੀ ਨਹੀਂ, ਵਾਈਫ ਹੈ ਨਹੀਂ, ਭਾਈ ਹੈ ਨਹੀਂ, ਪੇਰੈਂਟਸ ਹੈ ਨਹੀਂ, ਇਕੱਲਾ ਹੈਗਾ, ਇਹਦੇ 'ਤੇ ਮੈਨੂੰ ਲੱਗਦਾ ਉਹਨਾਂ ਨੇ ਫਿਰ ਇਸ ਨੂੰ ਐਸਟੀਮੇਟ ਕਰਕੇ ਉਹਨਾਂ ਦੇ ਮਨ 'ਚ ਇਹ ਹੋਊ ਵੀ ਇਹਨੂੰ ਨਿਬੇੜੀਏ। ਅੱਛਾ, ਕਾਰ ਟੂ ਗੋ ਨੂੰ ਤੁਸੀਂ ਸੂ ਵਗੈਰਾ ਕੀਤਾ ਕੁਛ ਸ਼ੁਰੂ ਕੀਤਾ, ਕਿਉਂਕਿ ਵੱਡਾ ਜਿਹੜਾ ਉਹਨਾਂ ਦਾ ਇਸ ਚੀਜ਼ ਦਾ ਫਾਲਟ ਹੈ, ਉਹਨਾਂ ਦੀਆਂ ਗੱਡੀਆਂ ਜਿਹਦੇ ਨਾਲ ਮਰਿਆ ਉਹ ਵੀ ਅਕਾਊਂਟੇਬਲ ਨੇ? ਹਾਂਜੀ, ਉਹ ਤਾਂ ਸਾਰਾ ਕੁਛ ਤਾਂ ਹੋਊਗਾ, ਮੈਂ ਜਦੋਂ ਹੁਣ ਜਦੋਂ ਇਹ ਕੇਸ ਹੋਇਆ ਅਨਫੋਰਚੁਨੇਟਲੀ 1.5 ਮਹੀਨੇ ਬਾਅਦ ਹੀ ਫਲਾਈਟਾਂ ਬੰਦ ਹੋ ਗਈਆਂ, ਬਿਲਕੁਲ ਠੀਕ ਹੈ, ਹੁਣ ਜੇ ਹੁਣ ਅਸੀਂ ਆਵਾਂਗੇ ਇੱਥੇ ਜਾਂ ਕੋਈ ਹੋਊਗਾ ਜਾਂ ਜਿਵੇਂ ਹੁਣ ਫਲਾਈਟਾਂ ਚੱਲਣਗੀਆਂ ਮੈਂ ਵੀ ਆ ਸਕਦਾ ਜਾਂ ਪੇਰੈਂਟਸ ਆ ਸਕਦੇ ਨੇ, ਹਾਂਜੀ ਜ਼ਰੂਰ ਕਰਾਂਗੇ, ਸਾਰਾ ਪ੍ਰੋਸੀਜਰ ਪੂਰਾ ਫੋਲੋ ਕਰਾਂਗੇ, ਅਸੀਂ ਪਹਿਲੀ ਮੈਂ ਬੀਪੀਡੀ ਨੂੰ ਵੀ ਅਸੀਂ ਉਹਨਾਂ ਨੂੰ ਮੈਂ ਜਦੋਂ ਪਹਿਲੀ ਵੀ ਰਿਕੁਐਸਟ ਕੀਤੀ 8 ਤਰੀਕ ਨੂੰ ਮੇਰੀ ਸ਼ਾਇਦ ਹਜੇ ਵੀ ਗੂਗਲ ਤੇ ਪਈ ਆ, ਮੈਂ ਉਦੋਂ ਵੀ ਇਹਨਾਂ ਨੂੰ ਕੋਈ ਇਹੋ ਜਿਹੀ ਮੰਗ ਨੀ ਰੱਖੀ ਹੈਗੀ ਵੀ ਅਸੀਂ ਕਹੀਏ ਵੀ ਹਾਂਜੀ ਸਾਨੂੰ ਵੀ ਅਸੀਂ ਕਿਹੜਾ ਆਪਾਂ ਕਿਹੜਾ ਦੁਬਈ ਚ ਰਹਿੰਦੇ ਹਾਂ ਵੀ ਹਾਂਜੀ ਸਿਰ ਵੱਢ ਕੇ ਲਿਆ ਕੇ ਦੋ, ਮੈਂ ਉਦੋਂ ਵੀ ਇਹਨਾਂ ਨੂੰ ਇਹ ਕਿਹਾ ਸੀਗਾ ਵੀ ਹਾਂਜੀ ਵੀ ਸਿਰਫ ਕੋਰਟ ਚ ਲੈ ਕੇ ਜਾਓ
जो भी कनेडियन कोर्ट फैसला लूगी जो भी थोड़ा जस्टिस सिस्टम फैसला लू भावे ये बारी बारी सानू एक गल है ना साडे दिमाग च बिठाई जांदे सी साडा जस्टिस सिस्टम ढिला जी साडा जस्टिस सिस्टम ढिला जी जो भी आउंदा सीगा जो भी अथॉरिटी का बंदा भेजा सी भावे महीने की सजा करे छे महीने की करे साल की करे पांच साल की करे दस साल की वो उन्हां दे आए जो सारा केस देखणगे साडे कोल ने बिलकुल हाँ सारा सारा कुछ साडे कोल फिर जदों सारा इन्हां नूं पता क्लीयर केस आए जदों कोर्ट च जाऊगा मैं कहना घंटे च फैसला हो जाना है कोई ओह नहीं है पर ये बंदे नहीं चाहते कोर्ट च जावे। अच्छा जतेंद्र अखीर दे विच मेरे कोल दो मिनट रहिंदे आ कम्यूनिटी नूं की चाहुंदे हो तुसीं कम्यूनिटी किहड़े पास्यों इहदे नाल तुहाडा जे तुसीं जिन्ना चिर इत्थे है नहीं जां तुसीं आ भी गए होर महीने नूं फ्लाइटां खुल जाणियां दो नूं की चाहुंदे हो तुसीं जैलो कैब स्नेहपाल दे दोस्त ने मुंडे काम करदे असीं आ होर साडे ग्रुप सुणदे ने की चाहुंदे हो वी असीं कित्थों इस नूं शुरुआत करिए। मैं थोड़ा सारे का थैंक्स करदा है पहला जिन्नी भी अपनी कम्यूनिटी आ जां येलो कैब ने साडी पूरी हैल्प कीती आ जां उहदे फ्रेंड ने सिर्फ इन्ना करके मतलब कि मैं असीं लड़ाई लड़ रहे हांगे क्योंकि जो जे असीं मैं तो यही चाहना है भी हाँ जी जिनी भी छेती हो सके असीं नहीं चाहते भी ये केस नूं होर लंबा खिंचा जाए असीं चाहते भी वह बंदा लिया जाए क्योंकि उन्हें क्राइम कनेडा दे विच कीता है ते उहदी कोर्ट भी कनेडा दे विच ही बनती है भी कोर्ट दे विच उहनूं लिआंदा जाए ते केस की इनवैसटीगेशन की जाए जो भी जिम्मेवार इहदे पिछे क्योंकि वीपीडी अनुसार वह तो जी वीडियो के कहते हैं भी है ना वी आर सॉरी फॉर बोथ अफेक्टेड फैमिलीज बिल्कुल अफेक्ट होया ही नहीं वह की अफेक्ट होया वह तो शराब पी के रात को एक पुत मारता ते मुड़ के जहाज चढ़ के मार्च का बैठा अपने आयरलैंड च जाके विक्टम है वह तो विक्टम ही नहीं हाँ वह तो आपके परिवार को बैठा खोया था सी साडा जे हुण जे असी तो यही चाहते हैं भी उन्होंने कोर्ट लिया जाए दुध का दुध पानी का पानी हो जिसे पिछे जो भी क्योंकि इन्हों भी पता गा भी उन्होंने जो ये जाऊगा कोर्ट के जे अपनी सारी मतलब कि कम्यूनिटी इस चीज से अप्रोच करती है जी सिर्फ कम्यूनिटी के मीडिया के करके जो भी कदों भी इन्होंने मैं मीडिया ने गल करदा जां कम्यूनिटी के प्रैशर हों ते सानूं कोई ना कोई जवाब देंदे ने बिल्कुल इस्ते जतिंदर इस्ते काम करांगे शुरू अपां साल लंघ गया कई बार कोई चीज़ नहीं पता लगती हुण पता लग गया सानू ते इहदे ते काम अपां शुरू करांगे ते नाल ही क्योंकि क्राउन ने सरकारी वकील ने केस ये लड़ना है वैनकूवर पुलिस नू केस उन्हां नू देना चाहिए सी ते सरकारी वकील ने इहनू परस्यू करना चाहिए सी ਇਹ ਕਹਿ ਕੇ ਕਿ ਦੋਨੇ ਪਰਿਵਾਰ ਵਿਕਟਮ ਨੇ ਵੀ ਸਨੇਹਪਾਲ ਦਾ ਇੱਥੇ ਨੈਕਸਟ ਟੂ ਕੈਨ ਕੋਈ ਹੈ ਨਹੀਂ ਚੱਲ ਆਉਂ ਗਾਉਂ ਕਰ ਲਓ ਕਿਉਂਕਿ ਬਜ਼ੁਰਗ ਵੀ ਮੇਰਾ ਖਿਆਲ ਵਿਜ਼ਿਟ 'ਤੇ ਹੋਣੇ ਨੇ ਸ਼ਾਇਦ ਉਹਨਾਂ ਕੋਲ ਵੀ ਲੀਗਲ ਹਲੇ ਉਹ ਪੀ ਆਰ ਨਹੀਂ ਹੋਣੇ ਤੁਸੀਂ ਇੱਥੇ ਨਹੀਂ ਪਰ ਇਹ ਤੁਹਾਨੂੰ ਮੈਂ ਵਾਅਦਾ ਕਰਦਾ ਤੁਹਾਡੇ ਨਾਲ ਆਪਾਂ ਇਸ 'ਤੇ ਕੰਮ ਕਰਾਂਗੇ ਰਲ ਕੇ ਅਤੇ ਸਨੇਹਪਾਲ ਦਾ ਜਿਹੜਾ ਇਨਸਾਫ ਪਰਿਵਾਰ ਨੂੰ ਜ਼ਰੂਰ ਮਿਲੂਗਾ ਅਤੇ ਤੁਸੀਂ ਇਨ ਟੱਚ ਰਹਿਣਾ ਤੁਹਾਡੇ ਕੋਲ ਫੋਨ ਹੈ ਮੇਰਾ ਬਲਰਾਜ ਇੱਥੇ ਹੈ ਤੁਹਾਡਾ ਮਿੱਤਰ ਮੁੰਡਾ ਸੰਧੂ ਅਤੇ ਬਜ਼ੁਰਗਾਂ ਦਾ ਵੀ ਨੰਬਰ ਮੇਰੇ ਕੋਲ ਹੈ ਤੁਸੀਂ ਕਦੇ ਵੀ ਕੋਈ ਵੀ ਗੱਲਬਾਤ ਕਰਨੀ ਉਹ ਮੇਰੇ ਨਾਲ ਕਰਦੇ ਰਹਿਣਾ ਅਤੇ ਮੈਂ ਇੱਥੇ ਕਮਿਊਨਿਟੀ ਦੇ ਵਿੱਚ ਜਿਹੜੇ ਗਰੁੱਪ ਨੇ ਉਹਨਾਂ ਨਾਲ ਗੱਲਬਾਤ ਕਰਕੇ ਇਸ ਨੂੰ ਅੱਗੇ ਤੋਰਾਂਗੇ ਜੀ ਆਪਾਂ। ਓਕੇ ਥੈਂਕ ਯੂ ਬਹੁਤ ਬਹੁਤ ਧੰਨਵਾਦ ਇਹਦੇ ਵਿੱਚ ਸਾਥ ਦੇਣ ਦਾ ਧੰਨਵਾਦ ਜਤਿੰਦਰ ਚੜ੍ਹਦੀ ਕਲਾ 'ਚ ਰਹੋ ਇਨਸਾਫ ਇਸ ਤਰ੍ਹਾਂ ਹੀ ਮਿਲਦੇ ਨੇ ਇਹ ਬੜੇ ਔਖੇ ਮਿਲਦੇ ਨੇ ਇਹ ਦੁਨੀਆ ਦੇ ਵਿੱਚੋਂ ਇਹ ਸਿਰਫ ਇੱਕ ਜਗ੍ਹਾ ਮੁਸ਼ਕਲ ਨਹੀਂ ਹੈ ਦੁਨੀਆ ਦੇ ਹਰ ਖਿੱਤੇ 'ਚ ਮੁਸ਼ਕਲ ਹੈ ਜਿਹੜਾ ਰਹਿ ਗਿਆ ਜਿਹੜਾ ਚੜ੍ਹ ਗਿਆ ਗੱਡੀ ਉਹ ਚੜ੍ਹ ਗਿਆ ਇਹੀ ਗੱਲ ਹੁੰਦੀ ਹੈ ਖਿਆਲ ਰੱਖੋ ਆਪਣਾ ਬਜ਼ੁਰਗਾਂ ਦਾ ਖਿਆਲ ਰੱਖਣਾ ਆਪਾਂ ਫਿਰ ਗੱਲਬਾਤ ਕਰਦੇ ਰਹਾਂਗੇ ਧੰਨਵਾਦ ਸਰ ਜਤਿੰਦਰ ਸਿੰਘ ਰੰਧਾਵਾ ਜਿਹੜੇ ਸਨੇਹਪਾਲ ਰੰਧਾਵਾ ਦੇ ਹੁਣ ਤੁਸੀਂ ਕੇਸ ਸੁਣ ਲਿਆ ਸਾਰਾ ਅੱਜ ਮੇਰੇ ਕੋਲ ਇਹ ਤਾਂ ਸਮਾਂ ਘੱਟ ਹੈ ਮੈਂ ਕੱਲ੍ਹ ਨੂੰ ਇਸ 'ਤੇ ਤੁਹਾਡੇ ਵਿਊ ਲਵਾਂਗਾ ਕਿੱਥੇ ਖੜ੍ਹੇ ਹਾਂ ਅਸੀਂ ਇਹ ਅੱਜ ਇੱਕ ਸਨੇਹਪਾਲ ਦੀ ਗੱਲ ਹੈ ਕੱਲ੍ਹ ਨੂੰ ਕੋਈ ਹੋਰ ਸਨੇਹਪਾਲ ਹੋਏਗਾ ਜੇ ਕਮਿਊਨਿਟੀ ਕਲੈਕਟਿਵਲੀ ਕੰਮ ਨਹੀਂ ਕਰਦੀ ਪ੍ਰੈਸ਼ਰ ਗਰੁੱਪ ਬਣੇ ਹੋਏ ਨੇ ਬਹੁਤ ਕੁਝ ਆ ਕਮਿਊਨਿਟੀ ਦੇ ਵਿੱਚ ਸੰਸਥਾਵਾਂ ਬਣੀਆਂ ਨੇ ਜਿਨ੍ਹਾਂ ਨੂੰ ਮਿਲੀਅਨਸ ਆਫ ਡਾਲਰ ਗ੍ਰਾਂਟ ਆਉਂਦੀ ਆ ਪ੍ਰੋਵਿੰਸ਼ਲ ਅਤੇ ਫੈਡਰਲ ਸਰਕਾਰਾਂ ਤੋਂ ਕਈਆਂ ਨੂੰ ਲੁਕਵੀਂ ਆਉਂਦੀ ਆ ਕਈਆਂ ਨੂੰ ਜੱਗ ਜ਼ਹਿਰ ਆਉਂਦੀ ਆ ਪੰਜ ਚਾਰ ਮਿਲੀਅਨ ਲੈ ਲਿਆ ਅਤੇ ਆਪੇ 25-30-35 ਬੰਦੇ ਰਲ ਗਏ ਬਹਿ ਗਏ ਤੂੰ ਆਹ ਕਰ ਲਾ ਮੈਂ ਆਹ ਕਰ ਲੂੰ ਅਤੇ ਆਪਣੀਆਂ ਤਨਖਾਹਾਂ ਲੈ ਲਈਆਂ ਇਹ ਕੰਮ ਉਹਨਾਂ ਔਰਗੇਨਾਈਜੇਸ਼ਨ ਦੇ ਨੇ ਹੁਣ ਇਸ 'ਤੇ ਸਾਰਿਆਂ ਨੇ ਕਹਿਣਾ ਸਾਨੂੰ ਕਿਹੜਾ ਪਤਾ ਹੈ ਸਾਡੇ ਕਿਹੜਾ ਯਾਦ ਹੈ ਕੋਈ ਯੈਲੋ ਕੈਬ ਨੂੰ ਗੱਲ ਕਰਨੀ ਚਾਹੀਦੀ ਯੈਲੋ ਕੈਬ ਲੱਗੀ ਰਹੀ ਹੈ ਪਰ ਇਹਦੇ 'ਤੇ ਸਾਨੂੰ ਪ੍ਰੈਸ਼ਰ ਜਿਹੜਾ ਬਿਲਡ ਕਰਨਾ ਚਾਹੀਦਾ ਵੈਨਕੂਵਰ ਪੁਲਿਸ ਡਿਪਾਰਟਮੈਂਟ ਨੂੰ ਇਹ ਕੇਸ ਖੋਲ੍ਹਣਾ ਚਾਹੀਦਾ ਕਰਾਊਨ ਨੂੰ ਕੇਸ ਦੇਣਾ ਚਾਹੀਦਾ ਅਤੇ ਇਵੈਂਚੁਅਲੀ ਉਹ ਬੰਦਾ ਆਇਰਲੈਂਡ ਤੋਂ ਲਿਆਉਣਾ ਚਾਹੀਦਾ ਮਾਰਚ ਦੇ ਵਿੱਚ ਉਹ ਇੱਥੋਂ ਬੰਦਾ ਭੇਜਿਆ ਕਿਵੇਂ
ਇਹ ਬਹੁਤ ਵੱਡੀ ਗੱਲ ਹੈ। ਹੁਣ ਐਕਸਟਰਾ ਡੀਸ਼ਨ ਦੀ ਟ੍ਰੀਟੀ ਉਹਨਾਂ ਨਾਲ ਹੈ ਜਾਂ ਨਹੀਂ ਇਹ ਸਮਾਂ ਦੱਸੇਗਾ, ਪਰ ਇਸ ਦੀ ਸ਼ੁਰੂਆਤ ਹੋਣੀ ਚਾਹੀਦੀ ਹੈ। ਇਹ ਸੀ ਜੀ ਅੱਜ ਦਾ ਪ੍ਰੋਗਰਾਮ। ਬੇਨਤੀ ਹੈ ਕਮਿਊਨਿਟੀ ਨੂੰ, ਪਲੀਜ਼ ਇਕੱਠੇ ਰਿਹਾ ਕਰੋ। ਮੇਵਾ ਸਿੰਘ ਲੋਪੋਕੇ ਨੂੰ ਸੱਚੀ ਸ਼ਰਧਾਂਜਲੀ ਇਹੀ ਹੈ ਕਿ ਉਹਨਾਂ ਦੇ ਸ਼ਹੀਦੀ ਤੋਂ 106 ਸਾਲ ਬਰੇ ਜੇ ਕਮਿਊਨਿਟੀ ਹਲੇ ਵੀ ਜੁੜ ਕੇ ਨਹੀਂ ਬੈਠਦੀ, ਆਪਣੇ ਸਾਂਝੇ ਕੰਮਾਂ 'ਚ ਇਕੱਠਾ ਨਹੀਂ ਹੁੰਦੀ, ਨਿੱਜ ਨੂੰ ਤਿਆਗਦੀ ਨਹੀਂ, ਹਾਫਸਾ ਜਿਹੜੀ ਵਧੀ ਹੋਈ ਹੈ, ਪੈਸਾ ਹੀ ਪੈਸਾ ਹੁੰਦੀ ਫਿਰਦੀ ਹੈ। ਉਹਨਾਂ ਨੂੰ ਵੀ ਪੈਸਾ ਸੀ। ਰਾਮ ਸਿੰਘ ਧਲੇਤੇ ਵਰਗੇ ਯੋਧਿਆਂ ਦਾ ਅੱਧਾ ਵੈਨਕੂਵਰ ਖਰੀਦਿਆ ਸੀ ਜਿੱਦਣ ਉਹ ਛੱਡ ਕੇ ਗਏ ਨੇ। ਸੋ ਅਸੀਂ ਕੌਮ ਦੇ ਤੌਰ 'ਤੇ, ਭਾਈਚਾਰੇ ਦੇ ਤੌਰ 'ਤੇ ਇਕੱਠੇ ਹੋਈਏ, ਇਹ ਮੇਰੀ ਦਿਲੀ ਦੁਆ। ਕੱਲ੍ਹ ਨੂੰ 9 ਵਜੇ ਫੇਰ ਮੁੜਦਾ, ਰੱਬ ਰਾਖਾ।